If you're coming back, again, come back very quietly and back to your seats. Hopefully, everybody is going to find the lecture very interesting. गुरु प्यारे साहसन जीओ दसवें पातशाह की बख्शी हुई फतेह की सांझ पाई गए। वाहेगुरु जी का खालसा वाहेगुरु जी की फतेह। साड़ी खुशकिस्मती है कि श्री गुरु सिंह सभा गुरद्वारा हिचन विखे अज का जो विशेष प्रोग्राम है जिस दे विच डॉक्टर सुखप्रीत सिंह जी उदों के पहुँचे हैं जिहड़े कि आपां सिख चैनल राही दर्शन करते हैं। उन्होंने विचार सरवण करी दे ने अते जो अज दे मौजूदा समय दे विच सिख पंथ ते जो मसले हैं उन्हां ते बड़े ही सुचजे ढंग दे नाल संगतों नूं सुचेत कर रहे हैं। डॉक्टर साहब जी जिस तरह आपां उन्हां दी तखालस समझ लो उदों के है, उन्हां दा जो पिछे पिंड है वो उदों के है अते वो खास तौर ते पंजाब दे रहण वाले हैं। जो उन्हां दी रोज़गारी का जो काम कार है होम्योपैथिक मेडिसिन ते सर्जरी फिजियोथेरेपी ते हर्बलिज़म ते जो उन्हां दी स्पैशलिटी है इनफर्टिलिटी ये उन्हां दा रोज़गार का जो काम कार है जिस तरह महाराज ने दस्या है किरत करनी उन्हां दा काम कार है। पर जो कि विशेष तौर पर जो उन्होंने पंथ विच दुखदाई सांझ कीती है जां आपां नूं विचार राही वह दस रहे हैं जो पंथ ते औकड़ आउंदे हन जां जो मसले हन जिहड़ा कि पंथ नूं सुचेत होण दी बड़ी जरूरत है उन्हां बारे उन्हीं काफ़ी संगतां विच लैक्चर भी कीते हन। 6 किताबां उन्हीं ने आप लिखियां हन 1997 तों। सरकार तां कोई भी नहीं चाहुंदी वी साडे कोई विरोध विच कोई बोले। सरकार तां एक पक्षों गुरु घर के प्रबंधक भी नहीं चाहते भी साढ़े कोई खिलाफ़ कोई गल कर दे भी प्रबंधक कोई सुचज्जा नहीं जां आ नहीं हो रहा वो नहीं हो रहा। इस तरह डॉक्टर साहब ने जो कि सुचेत करन वास्ते 2004 दे विच जो कि साढ़े सिख पंथ के इतिहास में बड़ा ही तोड़ मरोड़ के दसिया जाता है उस समय में डॉक्टर साहब ने 2004 तबह रोस जागियो किताब अते उसकी DVD भी रिलीज़ हुई है जो कि यूट्यूब पर आप देख भी सकते हाँ जिहड़े विच खास गंभीर मसले जो कि साढ़े इतिहास में छोटे छोटे बच्चों नूं उत्थे पंजाब की धरती जो पढ़ाते हैं वह भी तोड़ मरोड़ के दसिया जाता है कि जे सिख कौम है इहदी जो विलखणता है उहनूं खत्म करन वास्ते वे सिख जो हैं एक हिंदू ही हैं जो सरकार की मिथी हुई साजिश है उहदे बारे इन्हीं बड़ा ही ध्यान दे नाल संगतां दे विच वह विचारां पेश कीतियां 2004 दे विच तबह रोस जागियो। सरकारां नूं इन्ना फिक्र है कि जो सच्चाई की गल नहीं आउण देनी मोहरे उस किताब ते बैन लग गया है। उस तो बाद जो कि रसाला डॉक्टर साहब हुणी मेहनत नाल प्रकाश किया शमशेरे कौम अते ललकार ये दोनों रसाले भी बंद कराते सरकार ने अते DVD जो कि संत जरनैल सिंह जी खालसा भिंडरांवाले की सोचते जो उन्हों का मिशन सी उहदे बारे संगतों नूं सुचेत करना जां जिनी महाराज जी ने सोझी बख्शी होए कि संगतों ताईं वह मैसेज पहुँचाना गगन दमामा बाजे वो DVD वह भी आप यूट्यूब पर देख सकते हैं जो कि विचार हैं खास करके जो 1984 ऑपरेशन ब्लू स्टार सिखां ते हमला होया की गिनी मिनी साजिश सी उस वेले सरकार की तो सिख कौम का की रिस्पोंस सी जां की रिस्पोंस होना चाहिए है। ऐतकां डॉक्टर साहब का प्रोग्राम खास तौर पर इत्थे सिंह सभा गुरद्वारा हिचन विखे मिलिया है आपां नूं। इन्हां दी इह दूसरी फेरी है तकरीबन 3 हफ्ते हो रहे थे हन। जो भी किसी ने प्रोग्राम बुक करना होवे जरूर डॉक्टर साहब दे नाल अते सिख चैनल नाल संपर्क कर सकते हैं। तो अज का जो विशेष विशा है जो इन्हां दी
ਖੂਬੀ ਹੈ ਜਿਸ ਲੈਕਚਰ 'ਤੇ ਜਿਸ ਟੌਪਿਕ 'ਤੇ ਇਹ ਵਿਚਾਰ ਸੰਗਤਾਂ ਨਾਲ ਸਾਂਝੇ ਕਰਦੇ ਹਨ ਜੋ ਕਿ ਬਾਹਰਲੇ ਗੈਰ ਸਿੱਖ ਸਾਡੇ ਧਰਮ ਨੂੰ ਮੋੜ ਤਰੋੜ ਕੇ ਸਾਨੂੰ ਦੱਸ ਰਹੇ ਹਨ ਜਾਂ ਉਹ ਕਹਿ ਰਹੇ ਨੇ ਵੀ ਜੋ ਅਸੀਂ ਕਹਿ ਰਹੇ ਹਾਂ ਉਹ ਠੀਕ ਹੈ ਪਰ ਜੋ ਆਪਾਂ ਸਾਲਾਂ ਬਦੀ ਸੁਣਦੇ ਹਾਂ ਇਤਿਹਾਸ ਸਿੱਖਾਂ ਦਾ ਉਹਨੂੰ ਕਹਿ ਲਲਕਾਰਦੇ ਹਨ ਵੀ ਉਹ ਜੋ ਇਤਿਹਾਸ ਹੈ ਠੀਕ ਨਹੀਂ ਹੈ ਜੋ ਅਸੀਂ ਕਹਿ ਰਹੇ ਹਾਂ ਜੋ ਜੋ ਅਸੀਂ ਨਵੀਂ ਖੋਜ ਕੱਢੀ ਹੈ ਭਾਵਾਂ ਉਹ ਅੱਜ ਦਾ ਪਗੜੀ ਧਾੜੀ ਸਿੱਖ ਹੋ ਕੇ ਬਣ ਕੇ ਇੱਕ ਰੂਪ ਉਹ ਕਿਤਾਬਾਂ ਲਿਖੀ ਜਾਂਦਾ ਹੈ ਸਾਡਾ ਇਤਿਹਾਸ ਮੋੜ ਤਰੋੜ ਕੇ ਜੋ ਪਿੱਛੇ ਆਪਾਂ ਸੁਣਿਆ ਹੈ ਬਚਪਨ ਤੋਂ ਸੁਣਦੇ ਆ ਰਹੇ ਹਾਂ ਅੱਜ ਉੱਥੇ ਉਸ ਇਤਿਹਾਸ ਨੂੰ ਵੀ ਉਹ ਵੀ ਦੱਸ ਰਹੇ ਨੇ ਵੀ ਉਹ ਗਲਤ ਹੈ ਇਤਿਹਾਸ ਕਿਉਂਕਿ ਅੱਜ ਆਪਾਂ ਬਚਨ ਵੀ ਸੁਣੇ ਹਨ ਜਦੋਂ ਸਵੇਰੇ ਪ੍ਰੋਗਰਾਮ ਸੀ ਸਿੱਖ ਧਰਮ ਦੇ ਵਿੱਚ ਵਿਸ਼ਵਾਸ ਹੋਣਾ ਜਾਂ ਗੁਰੂ ਮਹਾਰਾਜ ਦੀ ਬਾਣੀ 'ਤੇ ਵਿਸ਼ਵਾਸ ਕਰਨਾ ਪੈ ਲਿਆ ਸਾਡੇ ਲਈ ਉਸ ਤੋਂ ਬਾਅਦ ਦੀ ਗੱਲ ਹੈ ਜੇ ਕਿਸੇ ਦੀ ਲਿਖੀ ਹੋਈ ਕਿਤਾਬ ਆਪਾਂ ਪੜ੍ਹੀ ਗਏ ਪਰ ਉਹਦੇ ਵਿੱਚੋਂ ਜੋ ਗੁਰਮਤਿ ਸੇਧ ਵਾਲੀ ਗੱਲ ਹੈ ਜਾਂ ਗੁਰੂ ਦੀ ਗੱਲ ਹੈ ਉਸ ਨੂੰ ਪੱਲੇ ਬੰਨ ਕੇ ਨਾ ਕਿ ਆਪਾਂ ਜੋ ਕਿੰਤੂ ਪ੍ਰੰਤੂ ਵਾਲੀਆਂ ਗੱਲਾਂ ਕੋਈ ਲਿਖਾਰੀ ਲਿਖ ਜਾਂਦਾ ਹੈ ਜਾਂ ਕੋਈ ਲੈਕਚਰਾਰ ਬੋਲ ਜਾਂਦਾ ਹੈ ਉਹਨਾਂ 'ਤੇ ਧਿਆਨ ਆਪਾਂ ਨਾ ਦੇਈਏ ਗੁਰੂ ਦੀ ਮੱਤ ਵੱਲ ਚੱਲੀਏ ਸੋ ਜੋ ਕਿ ਗੈਰ ਸਿੱਖ ਜਾਂ ਸਿੱਖ ਹੋਣ ਦੇ ਨਾਤੇ ਸਾਡੇ ਪੰਥ 'ਤੇ ਭਾਰੀ ਆਈ ਹੈ ਜਾਂ ਆਉਂਦੀ ਹੈ ਜੋ ਇਤਿਹਾਸ ਭਰਿਆ ਜੋ ਸਿੱਖੀ ਇਤਿਹਾਸ ਹੈ ਉਹਨੂੰ ਇੱਕ ਹੋਰ ਰੂਪ ਦੇ ਵਿੱਚ ਪੇਸ਼ ਕਰਨ ਲੱਗੇ ਹਾਂ ਤਾਂ ਕਿ ਸਾਨੂੰ ਵੀ ਇੱਕ ਹਿੰਦੂ ਕੌਮ ਦੇ ਨਾਲ ਮਿਲਾਉਣਾ ਜਾਂ ਸਾਨੂੰ ਕਹਿਣਾ ਵੀ ਤੁਸੀਂ ਸਿੱਖ ਇੱਕ ਜੁਦੀ ਕੌਮ ਨਹੀਂ ਹੈ ਜੋ ਕਿ ਪਛਾਣ ਇੱਥੇ ਵੀ ਇਸ ਸਰਕਾਰ ਨੇ ਕੀਤੀ ਹੈ ਰੇਸ ਰਿਲੇਸ਼ਨ ਦੇ ਵਿੱਚ ਹਿੰਦੁਸਤਾਨ ਦੀ ਸਰਕਾਰ ਨੇ ਵੀ ਇਸ ਨੂੰ ਸਵੀਕਾਰ ਤਾਂ ਕੀਤਾ ਹੀ ਹੈ ਪਰ ਸਾਡੇ 'ਤੇ ਜੀ ਕੋਈ ਹੱਕ ਜੋ ਹਨ ਸਿੱਖਾਂ ਦੇ ਉਹ ਨਹੀਂ ਮਿਲ ਰਹੇ ਉਸ 'ਤੇ ਡਾਕਟਰ ਸਾਹਿਬ ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਂ ਕਿ ਸੰਗਤਾਂ ਨਾਲ ਵਿਚਾਰ ਸਾਂਝੇ ਕਰਨਗੇ ਤਕਰੀਬਨ 40-45 ਮਿੰਟ ਵਾਸਤੇ ਸੰਗਤ ਨੂੰ ਬੇਨਤੀ ਹੈ ਕਿ ਬੜੀ ਹੀ ਇਕਾਗਰਤਾ ਦੇ ਨਾਲ ਆਪਾਂ ਸਰਵਣ ਕਰਨੇ ਹਨ ਵਿਚਾਰ ਡਾਕਟਰ ਸਾਹਿਬ ਦੇ ਅਤੇ ਉਸ ਤੋਂ ਬਾਅਦ ਜੋ ਆਪ ਜੀ ਦੇ ਵਿਚਾਰ ਹੋਣਗੇ ਜਾਂ ਫਿਰ ਕੋਈ ਤੁਸੀਂ ਸਵਾਲ ਵੀ ਪੁੱਛਣਾ ਹੋਵੇ ਜ਼ਰੂਰ ਪੁੱਛ ਸਕਦੇ ਹਾਂ ਸਾਡੇ ਪਾਸ ਅੱਜ ਭਾਈ ਬਲਜਿੰਦਰ ਸਿੰਘ ਜੀ ਰਤੌਰ ਜੋ ਕਿ ਸਿੱਖ ਲੀਡਰ ਦਾ ਪ੍ਰੋਗਰਾਮ ਸਿੱਖ ਚੈਨਲ 'ਤੇ ਹਫ਼ਤਾਵਾਰੀ ਦਿਖਾਉਂਦੇ ਹਨ ਕਰਦੇ ਹਨ ਉਹ ਵੀ ਪਹੁੰਚੇ ਹਨ ਉਹਨੇ ਵੀ ਆਪਣੇ ਵਿਚਾਰ ਜਿਸ ਤਰ੍ਹਾਂ ਸੰਗਤਾਂ ਦੇ ਵਿਚਾਰ ਹੋਣਗੇ ਜਾਂ ਕੋਈ ਸਵਾਲ ਹੋਣਗੇ ਜੋ ਉਹਨਾਂ ਦਾ ਕੋਈ ਵਿਚਾਰ ਹੋ ਉਸ 'ਤੇ ਉਹ ਵੀ ਚਾਨਣਾ ਪਾਉਣਗੇ ਅਤੇ ਨਾਲ ਸਾਡੇ ਇੱਥੇ ਉੱਘੇ ਨੌਜਵਾਨ ਭਾਈ ਹਰਕਮਲ ਸਿੰਘ ਜੀ ਜਿਹਨਾਂ ਨੂੰ ਆਪਾਂ ਸਾਰੇ ਜਾਣਦੇ ਹਾਂ ਉਹ ਵੀ ਬੈਠੇ ਹਨ ਸੋ ਟੁਡੇਜ਼ ਪ੍ਰੋਗਰਾਮ ਔਨ ਸਿੱਖ ਚੈਨਲ ਸਕਾਈ 840 ਵੀ ਕੁਆਇਟ ਪ੍ਰਿਵਿਲੇਜਡ ਟੂ ਹੈਵ ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਂ ਕੇ ਹੇਅਰ ਐਟ ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਹਿਚਨ ਹੂ ਵਿਲ ਬੀ ਸਪੀਕਿੰਗ ਅਬਾਊਟ ਦੀ ਐਕਸਟਰਨਲ ਇਨਫਲੂਐਂਸਿਸ ਵਿਚ ਆਰ ਅਬਿਊਜ਼ਿੰਗ ਸਿੱਖ ਹਿਸਟਰੀ ਐਂਡ ਦ ਸਿੱਖ ਫੇਥ ਟ੍ਰਾਇੰਗ ਟੂ ਅਸਿਮੀਲੇਟ ਅਸ ਵਿਦ ਦੀ Hindu faith in India and various other problems that we are facing today. Dr. Supriya Singh Ji will be speaking for about 40-45 minutes, after which you can ask questions in English or Punjabi so that we can get the best out of today's session. So hon Dr. Supriya Singh Ji udake unnanu benti hai ki oh sangatan de naal apne vichar sanjhe karan bhulan chukkan di khima Waheguru Ji ka Khalsa Waheguru Ji ki Fateh ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਵਿਚਾਰਧਾਰਾ ਤੋਂ ਅਤੇ ਕੌਮ ਦੇ ਉੱਪਰ ਕੌਮੀ ਗੈਰਤ ਦੇ ਉੱਪਰ ਹੋ ਰਹੇ ਮਾਨਸਿਕ ਹਮਲਿਆਂ ਤੋਂ ਜਾਗਰੂਕ ਹੋਣ ਵਾਸਤੇ ਆਏ ਸਾਰੇ ਮੁਅੱਜ਼ਜ਼ ਹਾਜ਼ਰੀਨ ਔਰ ਗੁਰੂ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਬੁਲੰਦ ਕਰੀਏ ਕੋਈ ਰਸਨਾ ਵਾਂਝੀ ਨਾ ਰਹੇ ਗੱਜ ਕੇ ਆਖਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਵਿਚਾਰ ਕਰਾਂਗੇ ਕਿ ਸਾਡੇ ਇਤਿਹਾਸ ਨੂੰ ਵਿਗਾੜਿਆ ਕਿਵੇਂ ਜਾ ਰਿਹਾ ਉਹ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਇਤਿਹਾਸ ਨੂੰ ਵਿਗਾੜਦੀਆਂ ਨੇ ਕੌਮ ਦਾ ਸਰੀਰਕ ਕਤਲੇਆਮ ਕਿਵੇਂ ਹੁੰਦਾ ਹੈ ਉਸ ਤੋਂ ਬਾਅਦ ਕੌਮ ਦੀ ਮਾਨਸਿਕਤਾ ਜਿਹੜੀ ਹੈ ਮਾਨਸਿਕ ਕਤਲੇਆਮ ਦੇ ਰਾਹੀਂ ਕਿਵੇਂ ਖਤਮ ਕੀਤੀ ਜਾਂਦੀ ਹੈ ਅਤੇ ਫਿਰ ਉਹ ਕਿਹੜੀ ਪ੍ਰਕਿਰਿਆ ਹੈ ਜਿਸ ਦੇ ਰਾਹੀਂ ਕੌਮ ਦਾ ਸਰੀਰਕ ਅਤੇ ਮਾਨਸਿਕ ਕਤਲੇਆਮ ਕਰਕੇ ਕੌਮ ਦੇ ਮਾਨਸਿਕਤਾ ਦੇ ਵਿੱਚੋਂ ਉਸਦੇ ਸੁਨਹਿਰੀ ਅਸੂਲ ਸਿਧਾਂਤ ਵਿਚਾਰਧਾਰਾ ਅਤੇ ਉਸਦੀ ਮਰਿਆਦਾ ਨੂੰ ਖਤਮ ਕਰ ਦਿੱਤਾ ਜਾਂਦਾ ਹੈ ਦਰਅਸਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਸੇ ਸਮੇਂ ਅਨੰਦਪੁਰ ਸਾਹਿਬ ਦੇ ਵਿੱਚ ਚਾਨਕਿਆ ਨੀਤੀ ਦਾ ਗੋਲਤਾ ਕਰਵਾਇਆ ਸੀ ਕਵੀ ਸੈਨਾ ਪੱਤੇ ਰਾਹੀਂ ਉਸ ਦੇ ਵਿੱਚ ਉਹ ਲਿਖਦਾ ਹੈ ਕਿ ਰਿਣੀ ਕੁਆਰੀ ਕੋ ਪਿਤਾ ਜੈ ਸਿਰ ਵੈਰੀ ਹੋਏ ਇਨ ਤੀਨੋ ਕੇ ਨੀਨ ਨੈਨ ਮੇਂ ਨਿੰਦਰਾ ਕਵੀ ਨਾ ਹੋਏ ਕਿ ਜੇਕਰ ਕੌਮ ਦੀ ਮਾਨਸਿਕਤਾ ਦੇ ਉੱਪਰ ਹਮਲੇ ਹੋ ਰਹੇ ਹੋਣ ਕੌਮ ਦੀ ਵਿਚਾਰਧਾਰਾ ਦੇ ਉੱਪਰ ਕਰਜ਼ ਚੜ੍ਹ ਰਿਹਾ ਹੋਵੇ
ਤੇ ਵੈਰੀ ਸਾਡੇ ਉੱਪਰ ਹਮਲਾਵਰ ਹੋਵੇ ਜਿਹੜਾ ਸਾਡੀ ਕੌਮ ਦੀ ਮਾਨਸਿਕਤਾ ਨੂੰ ਤੇ ਸਰੀਰ ਨੂੰ ਖਤਮ ਕਰ ਰਿਹਾ ਹੋਵੇ ਤੇ ਉਹ ਉਮਤ ਉਹ ਕੌਮ ਫਿਰ ਵੀ ਸੁੱਤੀ ਰਵੇ, ਕਹਿੰਦਾ ਇਹ ਤੋਂ ਵੱਡੀ ਦੁਰਭਾਗ ਵਾਲੀ ਗੱਲ ਹੋਰ ਕੋਈ ਨਹੀਂ ਹੋ ਸਕਦੀ। ਅੱਜ ਬਿਲਕੁਲ ਇਹੀ ਕੁਝ ਸਾਡੇ ਨਾਲ ਹੋ ਰਿਹਾ ਹੈ। ਔਰ ਅਸਲੀਅਤ ਇਹ ਹੈ ਕਿ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਅਸੀਂ ਜਾਗ ਨਹੀਂ ਰਹੇ। ਬੇਸ਼ੱਕ ਮੇਰਾ ਇਰਾਦਾ ਤਾਂ ਸੀ ਕਿ ਅਸੀਂ ਪ੍ਰੋਜੈਕਟਰ ਮੈਂ ਨਹੀਂ ਦੱਸ ਸਕਿਆ ਵੀਰਾਂ ਨੂੰ, ਉਹਨਾਂ ਦੇ ਉੱਪਰ ਮੈਂ ਤੁਹਾਡੇ ਨਾਲ ਕੁਛ ਕਿਤਾਬਾਂ ਵੀ ਸਾਂਝੀਆਂ ਕਰਦਾ ਜਿਨ੍ਹਾਂ ਦੀ ਮੈਂ ਡਿਟੇਲਸ ਲੈ ਕੇ ਆਇਆ ਸੀ, ਅਤੇ ਤੁਸੀਂ ਹੈਰਾਨ ਹੋਵੋਗੇ ਕਿ ਸਾਡੀ ਕੌਮ ਦੀ ਮਾਨਸਿਕਤਾ ਦੇ ਵਿੱਚੋਂ ਧਰਮ ਦੀ ਜਿਹੜੀ ਨਿਆਰੇਪਣ ਦੀ ਗੱਲ ਹੈ ਉਹ ਕਿਵੇਂ ਖਤਮ ਕੀਤੀ ਜਾ ਰਹੀ ਹੈ, ਔਰ ਬਹੁਤ ਹੀ ਭੱਦੇ ਤਰੀਕੇ ਦੇ ਨਾਲ ਉਸਨੂੰ ਖਤਮ ਕੀਤਾ ਜਾ ਰਿਹਾ। ਮੈਂ ਇੱਕ ਆਪਣੇ ਸਮੁੱਚੇ ਪ੍ਰਕਰਨ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਵਿਚਾਰ ਸਾਂਝੀ ਕਰਦਾ ਹਾਂ ਜਿੱਥੋਂ ਸਾਨੂੰ ਇਹ ਪਤਾ ਲੱਗੇਗਾ ਕਿ ਸਾਡੇ ਇਤਿਹਾਸ ਨੂੰ ਤੋੜਿਆ ਮਰੋੜਿਆ ਕਿਵੇਂ ਜਾ ਰਿਹਾ ਅਤੇ ਅਸੀਂ ਆਪਣੀ ਇਸ ਇਤਿਹਾਸ ਦੀ ਤੋੜ ਮਰੋੜ ਤੋਂ ਕਿੰਨੇ ਅਚੇਤ ਹਾਂ ਕਿ ਸੁਭਾਵਕ ਹੀ ਜਿਹੜੀਆਂ ਗੱਲਾਂ ਸਾਡਾ ਦੁਸ਼ਮਣ ਸਾਡੀ ਮਾਨਸਿਕਤਾ ਦੇ ਵਿੱਚ ਭਰਨਾ ਚਾਹੁੰਦਾ ਹੈ ਉਹ ਸਾਡੀ ਮਾਨਸਿਕਤਾ ਦੇ ਵਿੱਚ ਆਪਣੇ ਆਪ ਹੀ ਭਰੀਆਂ ਜਾ ਰਹੀਆਂ ਨੇ। ਔਰ ਜਿਸ ਕੌਮ ਦੀ ਵਿਲੱਖਣ ਵਿਚਾਰਧਾਰਾ ਦੀ ਗੱਲ ਅਸੀਂ ਦੁਨੀਆ ਨੂੰ ਦੱਸਣੀ ਸੀ, ਅੱਜ ਉਹ ਵਿਚਾਰਧਾਰਾ ਜਿਹੜੀ ਹੈ ਉਹਦੇ ਵਿੱਚ ਵੀ ਵਿਪਰਵਾਦ ਦਾ ਇੰਨਾ ਮਲਗੋਭਾ ਹੁੰਦਾ ਜਾ ਰਿਹਾ ਹੈ ਕਿ ਉਹ ਵਿਚਾਰਧਾਰਾ ਖੁਦ ਇੱਕ ਬਹੁ ਗਿਣਤੀ ਹਿੰਦੂ ਕੌਮ ਦਾ ਹਿੱਸਾ ਬਣ ਕੇ ਰਹਿੰਦੀ ਜਾ ਰਹੀ ਹੈ। ਔਰ ਉਹਦੇ ਪਿੱਛੇ ਕੋਈ ਛੋਟਾ ਤੰਤਰ ਨਹੀਂ ਹੈ, ਬਹੁਤ ਵੱਡਾ ਤੰਤਰ ਹੈ। 1925 ਤੋਂ ਪਹਿਲਾਂ ਹਿੰਦੂ ਮਹਾਂਸਭਾ ਬਣੀ ਜਿਸ ਨੇ ਆਪਣਾ ਨਿਸ਼ਾਨਾ ਇਹ ਨਿਰਧਾਰਿਤ ਕੀਤਾ ਕਿ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਅਸੀਂ ਸਮੁੱਚੇ ਹਿੰਦੁਸਤਾਨ ਨੂੰ ਹਿੰਦੂਤਵ ਦਾ ਇੱਕ ਸੂਬਾ ਬਣਾ ਕੇ ਰਹਾਂਗੇ। ਉਸ ਤੋਂ ਬਾਅਦ 1925 ਦੇ ਵਿੱਚ ਸਾਵਰਕਰ ਦੇ ਸਮੇਂ ਡਾਕਟਰ ਹੈਡਗਵਾਰ ਨੇ ਉਸੇ ਹੀ ਮਹਾਂਸਭਾ ਨੂੰ ਸਮਾਪਤ ਕਰਕੇ RSS ਨਾਂ ਦੀ ਜਥੇਬੰਦੀ ਸਥਾਪਿਤ ਕੀਤੀ, ਰਾਸ਼ਟਰੀ ਸਵੈਮ ਸੇਵਕ ਸੰਘ। ਤੁਸੀਂ ਹੈਰਾਨ ਹੋਵੋਗੇ ਕਿ ਅੱਜ ਅਸੀਂ ਇੰਨੇ ਕੁ ਇਸ ਜਗ੍ਹਾ 'ਤੇ ਇਕੱਠੇ ਹੋਏ ਬੈਠੇ ਹਾਂ ਅਤੇ ਇੰਨੇ ਕੁ ਨੂੰ ਇਕੱਠੇ ਕਰਨ ਦੇ ਵਾਸਤੇ ਵੀਰਾਂ ਨੂੰ ਫੋਨ ਕਰਨੇ ਪਏ ਹੋਣਗੇ, ਟੈਕਸਟ ਮੈਸੇਜ ਕੀਤੇ ਹੋਣਗੇ, ਕੁਛ ਵੀਰਾਂ ਦੇ ਨਾਲ ਨਿੱਜੀ ਤੌਰ 'ਤੇ ਡੋਰ ਟੂ ਡੋਰ ਪਹੁੰਚ ਕੀਤੀ ਹੋਵੇਗੀ ਕਿ ਅਸੀਂ ਕੌਮ ਦੀਆਂ ਸਮੱਸਿਆਵਾਂ ਦਾ ਚਿੰਤਨ ਕਰਨਾ, ਅਸੀਂ ਇੱਥੇ ਬੈਠੀਏ। ਔਰ ਜਿਹੜੇ ਲੋਕ ਆਪਣੀ ਕੌਮ ਦੀਆਂ ਸਮੱਸਿਆਵਾਂ ਪ੍ਰਤੀ ਚਿੰਤਨਸ਼ੀਲ ਨੇ RSS ਦੇ ਵੱਲੋਂ ਹਿੰਦੁਸਤਾਨ ਦੇ ਵਿੱਚ ਰੋਜ਼ਾਨਾ, ਇਹ ਮੈਂ ਡੇਲੀ ਕਰ ਲੱਗਾ, ਕੋਈ ਸਾਲਾਨਾ ਗੱਲ ਨਹੀਂ ਕਰ ਲੱਗਾ ਜਾਂ ਮੰਥਲੀ ਨਹੀਂ ਆ, ਰੋਜ਼ਾਨਾ 39,301 ਥਾਵਾਂ ਦੇ ਉੱਪਰ ਇੱਕ ਧਰਮ ਦੇ ਉੱਪਰ ਚਰਚਾ ਕਰ ਲਈ ਰੋਜ਼ ਮੀਟਿੰਗਸ ਹੁੰਦੀਆਂ ਨੇ 39,301। ਪੰਜਾਬ ਦੇ ਵਿੱਚ 772 ਅਤੇ ਸਭ ਤੋਂ ਵੱਧ UP ਦੇ ਵਿੱਚ 9,314। ਇੰਨੀਆਂ ਜਗ੍ਹਾ ਦੇ ਉੱਪਰ ਉਹ ਰੋਜ਼ ਇਕੱਠੇ ਹੁੰਦੇ ਨੇ ਅਤੇ ਆਪਣੇ ਧਰਮ ਦੇ ਇੱਕ ਮੁੱਦੇ ਨੂੰ ਲੈ ਕੇ ਚਰਚਾ ਕਰਦੇ ਨੇ। ਹੁਣ ਖਿਆਲ ਕਰਿਓ, ਕਦੀ ਅਸੀਂ ਸੋਚਿਆ ਵੀ ਕੌਮ ਦੇ ਵਿੱਚ ਕਿਸੇ ਸਮੱਸਿਆ ਨੇ ਜਨਮ ਲਿਆ ਅਤੇ ਅਸੀਂ ਕਿਤੇ ਮਹੀਨੇ ਦੇ ਵਿੱਚ ਵੀ ਇੱਕ ਵਾਰੀ ਇਕੱਠੇ ਹੋ ਕੇ ਉਸ ਸਮੱਸਿਆ ਦੇ ਹੱਲ ਦੇ ਬਾਰੇ ਚਿੰਤਨ ਕਰੀਏ? ਨਹੀਂ, ਅਸੀਂ ਤਾਂ ਧਰਮ ਦੇ ਵਿੱਚ ਕਿਸੇ ਨੂੰ ਲੈ ਕੇ ਆਉਣ ਦਾ ਸੰਬੰਧ ਵੀ ਲਾਲਚ ਦੇ ਨਾਲ ਜੋੜ ਲਿਆ। ਉਹਨਾਂ ਦੇ ਵੱਲੋਂ ਜਦੋਂ 3 ਤਰ੍ਹਾਂ ਦੇ ਟ੍ਰੇਨਿੰਗ ਕੈਂਪ ਲਾਏ ਜਾਂਦੇ ਨੇ ਜਿੱਥੇ ਹਿੰਦੂ ਧਰਮ ਦੀ ਸੰਸਕਾਰਾਂ ਦੀ ਵਿੱਦਿਆ ਦਿੱਤੀ ਜਾਂਦੀ ਹੈ, ਐਡਵਾਂਸ ਟ੍ਰੇਨਿੰਗ ਕੈਂਪ, ਐਲੀਮੈਂਟਰੀ ਟ੍ਰੇਨਿੰਗ ਕੈਂਪ ਅਤੇ ਓਰੀਐਂਟੇਸ਼ਨ ਟ੍ਰੇਨਿੰਗ ਕੈਂਪ, ਉਹਨਾਂ ਦੇ ਵਿੱਚ ਸਪੈਸ਼ਲੀ ਕਿਹਾ ਹੁੰਦਾ ਹੈ ਕਿ ਜਿਸ ਵੀ ਬੱਚੇ ਨੇ ਕੈਂਪ ਦੇ ਵਿੱਚ ਆਉਣਾ ਹੈ ਉਹ ਆਪਣਾ ਬਿਸਤਰਾ ਆਪ ਲੈ ਕੇ ਆਵੇਗਾ, ਆਪਣੀ ਰੋਟੀ ਪਾਣੀ ਦਾ ਖਰਚ ਦੇਵੇਗਾ। ਉਹ ਕਹਿੰਦੇ ਨੇ ਕਿ ਜਿਹੜਾ ਬੱਚਾ ਜਾਂ ਜਿਹੜਾ ਮਨੁੱਖ ਆਪਣੇ ਧਰਮ ਦੇ ਵਾਸਤੇ ਆਪਣੇ ਆਪ ਨੂੰ ਨਹੀਂ ਸਹਾਰ ਸਕਦਾ, ਆਪਣੇ ਆਪ ਦਾ ਖਰਚਾ ਬਰਦਾਸ਼ਤ ਨਹੀਂ ਕਰ ਸਕਦਾ, ਉਹ ਕੌਮ ਦੇ ਵਾਸਤੇ ਕੀ ਕਰ ਸਕਦਾ? ਅਤੇ ਅਸੀਂ ਕਹਿੰਦੇ ਕਿ ਅੰਮ੍ਰਿਤ ਛਕਣ ਆ ਜਾਓ, ਕਕਾਰ ਵੀ ਫ੍ਰੀ ਦੇਵਾਂਗੇ। ਦਰਅਸਲ ਇੱਥੇ ਸਾਨੂੰ ਨਾਲ ਨਾਲ ਚਿੰਤਨ ਕਰਨਾ ਪਵੇਗਾ ਕਿ ਉਹਨਾਂ ਵੱਲੋਂ ਜਿਹੜੇ ਇਤਿਹਾਸ ਦੀ ਵਿਗਾੜ ਦੀ ਪ੍ਰਕਿਰਿਆ ਹੈ ਉਹ ਕਿੰਨੇ ਵੱਡੇ ਰੂਪ ਦੇ ਵਿੱਚ ਹੈ। ਦੀਨ ਦਿਆਲ ਸ਼ੋਧ ਸੰਸਥਾਨ ਦੇ ਵਿੱਚ ਉਹਨਾਂ ਕੋਲ 3,300 ਤੋਂ ਉੱਪਰ ਵਿਦਵਾਨ ਹੋਲ ਟਾਈਮਰ ਹੈ ਜਿਹੜਾ ਹਿੰਦੂ ਧਰਮ ਦੀ ਰਿਸਰਚ ਕਰ ਰਿਹਾ ਹੈ। ਅਖਿਲ ਭਾਰਤੀ ਇਤਿਹਾਸ ਸੰਕਲਨ ਯੋਜਨਾ, ਅਕਸਰ ਅਸੀਂ ਕਹਿ ਦਿੰਦੇ ਹਾਂ ਕਿ ਸਾਡੇ ਕੋਲ ਇਤਿਹਾਸ ਹੈ, ਸਾਡੇ ਗੁਰੂ ਸਾਹਿਬਾਨ ਨੇ ਕੁਰਬਾਨੀਆਂ ਦਿੱਤੀਆਂ ਨੇ, ਸਾਡਾ ਇੰਨਾ ਵੱਡਾ ਵਿਰਸਾ ਹੈ, ਸਾਡੀਆਂ ਇੰਨੀਆਂ ਕੁਰਬਾਨੀਆਂ ਨੇ, ਸਾਡੇ ਕੋਲ ਗੁਰਬਾਣੀ ਦੀ ਵਿਚਾਰਧਾਰਾ ਹੈ, ਪਰ ਸੱਚ ਜਾਣਿਓ ਅਸੀਂ ਤੇ ਗੁਰਬਾਣੀ ਦੀ ਵਿਚਾਰਧਾਰਾ ਨੂੰ ਹੌਲੀ ਹੌਲੀ ਖਤਮ ਕਰਦੇ ਜਾ ਰਹੇ ਹਾਂ। ਅਤੇ ਅਸੀਂ ਉਹਨਾਂ ਨੂੰ ਕਿਹਾ ਕਰਦੇ ਸੀ ਕਿ ਉਹਨਾਂ ਦੇ ਕੋਲ ਮਿਥਾਸ ਹੈ, ਮਾਈਥੋਲੋਜੀ ਹੈ, ਮਿੱਥ ਹੈ। ਉਹਨਾਂ ਨੇ ਲਗਾਤਾਰ ਇੰਨਾ ਸਮਾਂ ਮਿਹਨਤ ਕਰਨ ਤੋਂ ਬਾਅਦ
ਅੱਜ ਦੀਨ ਦਿਆਲ ਸੋਚ ਸੰਸਥਾਨ ਦੇ ਵਿੱਚ ਜਾਂ ਅਖਿਲ ਭਾਰਤੀ ਇਤਿਹਾਸ ਸੰਕਲਨ ਯੋਜਨਾ ਜਿਹੜੀ ਉਹਨਾਂ ਦੀ ਸੰਸਥਾ ਹੈ ਉਹਦੇ ਵਿੱਚ ਜਿਹੜੀ ਰਿਸਰਚ ਹੋ ਰਹੀ ਹੈ ਉਹ ਹਿੰਦੂ ਧਰਮ ਦੀ ਮਾਈਥੋਲੋਜੀ ਨੂੰ ਹਿਸਟਰੀ 'ਚ ਬਦਲ ਕੇ ਕ੍ਰੋਨੋਲੋਜੀ ਡਿਸਾਈਡ ਕਰ ਰਹੇ ਨੇ। ਉਹ ਮਹਾਭਾਰਤ ਦੀ ਤਰੀਕ ਲੱਭ ਰਹੇ ਨੇ, ਉਹ ਰਮਾਇਣ ਦੇ ਲਿਖਣ ਦੀ ਤਰੀਕ ਲੱਭ ਰਹੇ ਨੇ, ਉਹ ਰਾਮ ਦੀ ਜਨਮ ਤਰੀਕ ਲੱਭਣ ਦੇ ਵਿੱਚ ਕਰ ਰਹੇ ਨੇ, ਕਿਉਂਕਿ ਅਸੀਂ ਕਹਿੰਦੇ ਉਹਨਾਂ ਕੋਲ ਇਤਿਹਾਸ ਦੀਆਂ ਤਰੀਕਾਂ ਨਹੀਂ ਹੈ। ਅੱਜ ਉਹ ਖੋਜ ਕਰ ਰਹੇ ਨੇ ਅਤੇ ਜਿਨ੍ਹਾਂ ਦੇ ਕੋਲ ਆਪਣੇ ਇਤਿਹਾਸ ਦਾ ਸਭ ਕੁਝ ਸੀ ਉਹ ਹੌਲੀ ਹੌਲੀ ਖਤਮ ਹੁੰਦਾ ਜਾ ਰਿਹਾ। ਖਤਮ ਕਿਵੇਂ ਹੁੰਦਾ ਜਾ ਰਿਹਾ, ਮੈਂ ਤੁਹਾਨੂੰ ਇੱਕ ਉਦਾਹਰਣ ਦਿੰਦਾ। ਦੀਵਾਲੀ ਦੇ ਦਿਨ ਪਹਿਲੀ ਗੱਲ ਤਾਂ ਬੰਦੀ ਛੋੜ ਦਿਵਸ ਅਸੀਂ ਹੌਲੀ ਹੌਲੀ ਛੱਡ ਹੀ ਦਿੱਤਾ। ਦੀਵਾਲੀ ਦੇ ਦਿਨ ਹਰ ਗੁਰਦੁਆਰਾ ਸਾਹਿਬ ਦੇ ਵਿੱਚ, ਹਰ ਗੁਰਧਾਮ ਦੇ ਵਿੱਚ ਅਸੀਂ ਸਾਰੇ ਇਕੱਠੇ ਹੁੰਦੇ ਅਤੇ ਸਾਡੇ ਰਾਗੀ ਸਾਹਿਬਾਨ ਸ਼ਬਦ ਵੀ ਪੜ੍ਹਦੇ, ਦੀਵਾਲੀ ਕੀ ਰਾਤ ਦੀਵੇ ਬਾਲੀਆਂ। ਤੋ ਇੰਝ ਲੱਗ ਰਿਹਾ ਹੁੰਦਾ ਕਿ ਜਿਵੇਂ ਉਹ ਦੀਵੇ ਬਾਲਣ ਦੀ ਪ੍ਰੋੜਤਾ ਕਰ ਰਹੇ ਹੋਣ, ਪਰ ਜੇ ਭਾਈ ਸਾਹਿਬ ਭਾਈ ਗੁਰਦਾਸ ਦੀ ਸਮੁੱਚੀ ਵਾਰ ਨੂੰ ਪੜ੍ਹੀਏ ਤਾਂ ਕਹਿੰਦੇ ਨੇ ਦੀਵਾਲੀ ਕੀ ਰਾਤ ਦੀਵੇ ਬਾਲੀਆਂ, ਜਿਸ ਤਰ੍ਹਾਂ ਦੀਵਾਲੀ ਦੀ ਰਾਤ ਅਸੀਂ ਦੀਵੇ ਬਾਲਦੇ ਹਾਂ, ਜਿਸ ਤਰ੍ਹਾਂ ਰਾਤ ਨੂੰ ਤਾਰੇ ਚੜ੍ਹਦੇ ਨੇ, ਤਾਰੇ ਜਾਤ ਸਨਾਤ ਅੰਬਰ ਭਾਲੀਆਂ, ਫੁੱਲਾਂ ਕੀ ਬਗਾਤ ਚੁਣ ਚੁਣ ਚਾਲੀਆਂ, ਤੀਰਥ ਜਾਤੀ ਜਾਤ ਨੈਣ ਨਿਹਾਲੀਆਂ, ਹਰ ਚੰਦਿਓਰੀ ਝਾਤ ਜਾਏ ਉਚਾਲੀਆਂ, ਗੁਰਮੁਖ ਸੁਖ ਫਲ ਜਾਤ ਸ਼ਬਦ ਸੰਭਾਲੀਆਂ। ਕਹਿੰਦੇ ਜਿਸ ਤਰ੍ਹਾਂ ਦੀਵਾਲੀ ਦੇ ਦੀਵੇ ਬੁੱਝ ਜਾਂਦੇ ਨੇ, ਰਾਤ ਨੂੰ ਜਿਹੜੇ ਤਾਰੇ ਨਜ਼ਰ ਆਉਂਦੇ ਨੇ, ਸਵੇਰ ਨੂੰ ਅਲੋਪ ਹੋ ਜਾਂਦੇ ਨੇ, ਅਸੀਂ ਫੁੱਲਾਂ ਨੂੰ ਬਾਗ ਦੇ ਵਿੱਚੋਂ ਚੁਣ ਲੈਂਦੇ ਹਾਂ, ਕੁਝ ਸਮੇਂ ਬਾਅਦ ਮੁਰਝਾ ਜਾਂਦੇ ਨੇ, ਅਸੀਂ ਕਿਸੇ ਤੀਰਥ ਯਾਤਰਾ 'ਤੇ ਜਾਂਦੇ ਹਾਂ, ਉੱਥੋਂ ਦੇ ਦ੍ਰਿਸ਼ ਆਪਣੀਆਂ ਅੱਖਾਂ 'ਚ ਕੈਦ ਕਰਕੇ ਲੈ ਆਉਂਦੇ ਹਾਂ, ਕੁਛ ਚਿਰ ਬਾਅਦ ਮਿਟ ਜਾਂਦੇ ਨੇ, ਮਾਨਸਿਕਤਾ ਦੇ ਵਿੱਚ ਹਰ ਚੰਦਿਓਰੀ ਵਰਗੇ ਕਈ ਦ੍ਰਿਸ਼ ਪੈਦਾ ਹੁੰਦੇ ਨੇ, ਉਹ ਮਿਟ ਜਾਂਦੇ ਨੇ। ਕਹਿੰਦੇ ਇਸੇ ਤਰ੍ਹਾਂ ਦੇ ਨਾਲ ਜੇ ਕੋਈ ਸਥਿਰ ਰਹਿੰਦਾ ਹੈ ਤਾਂ ਗੁਰਸਿੱਖ ਦੀ ਮਾਨਸਿਕਤਾ ਹੈ, ਗੁਰਸਿੱਖ ਸ਼ਬਦ ਸਮਾਧੀਆਂ ਜਿਹੜੇ ਸੁੱਖ ਫਲ ਪਾਉਂਦੇ। ਉਹਦੇ ਵਿੱਚ ਦੀਵੇ ਜਗਾਉਣ ਦੀ ਪ੍ਰੋੜਤਾ ਨਹੀਂ ਕੀਤੀ ਗਈ, ਉਹ 'ਚ ਇਹ ਦੱਸਿਆ ਕਿ ਦੀਵੇ ਕੁਛ ਸਮੇਂ ਤੋਂ ਬਾਅਦ ਬੁੱਝ ਜਾਂਦੇ ਨੇ। ਗੁਰਮਤ ਦੇ ਵਿੱਚ ਤਾਂ ਗਿਆਨ ਦਾ ਦੀਪਕ ਜਗਾਉਣ ਦੀ ਗੱਲ ਕੀਤੀ ਗਈ, ਪਰ ਅਸੀਂ ਬੰਦੀ ਛੋੜ ਦਿਵਸ ਨੂੰ ਹਮੇਸ਼ਾ ਦੀਵਾਲੀ ਦੇ ਨਾਲ ਜੋੜਿਆ। ਔਰ ਖਿਆਲ ਕਰਿਓ, ਗੁਰੂ ਹਰਗੋਬਿੰਦ ਸਾਹਿਬ ਜਦੋਂ ਗਵਾਲੀਅਰ ਦੇ ਕਿਲ੍ਹੇ 'ਚੋਂ ਰਿਹਾਅ ਹੋ ਕੇ ਆਏ ਨੇ ਤਾਂ ਜਦੋਂ ਉਸ ਸਮੇਂ ਦੀ ਆਪਾਂ ਤਾਰੀਖ ਵੇਖਦੇ ਹਾਂ ਜਿਹੜੀ ਕ੍ਰੋਨੋਲੋਜੀ ਵਿੱਚ ਦਰਜ ਹੈ ਤਾਂ ਉਹ ਹੈ ਕ੍ਰਿਸ਼ਨ ਪਕਸ਼ ਚੌਦਸ, ਜਦੋਂ ਅੱਜ ਅਸੀਂ ਉਸਨੂੰ ਗ੍ਰੈਗੋਰੀਅਨ ਕੈਲੰਡਰ ਦੇ ਵਿੱਚ ਜਾਂ ਈਸਵੀ ਕੈਲੰਡਰ 'ਚ ਤਬਦੀਲ ਕਰਦੇ ਹਾਂ ਤਾਂ 26 ਅਕਤੂਬਰ 1619 ਬਣਦੀ ਹੈ। ਪਰ ਹੁਣ ਖਿਆਲ ਕਰਿਓ ਕਿ 26 ਅਕਤੂਬਰ ਨੂੰ ਅਸੀਂ ਕਦੀ ਬੰਦੀ ਛੋੜ ਦੇ ਦਿਵਸ ਦੇ ਰੂਪ 'ਚ ਨਹੀਂ ਮਨਾਇਆ, ਅਸੀਂ ਜਦੋਂ ਦੀਵਾਲੀ ਆਉਂਦੀ ਹੈ ਉਦੋਂ ਹੀ ਮਨਾਉਂਦੇ ਹਾਂ। ਹੁਣ ਉਹਨਾਂ ਨੇ ਕਿਤੇ ਇੰਟਰਨੈਟ ਦੇ ਉੱਪਰ ਤੁਸੀਂ ਸਾਰੇ ਸਰਚ ਕਰ ਸਕਦੇ ਹੋ, ਉਹਨਾਂ ਨੇ ਇੱਕ ਸੋਫਟਵੇਅਰ ਤਿਆਰ ਕੀਤਾ ਪਲੈਨੇਟੇਰੀਅਮ, ਇੱਕ ਹਿੰਦੂ ਰਿਸਰਚ ਸਕਾਲਰ ਹੈ ਸਰੋਜ ਬਾਲਾ, ਇੰਡੀਅਨ ਰੈਵੀਨਿਊ ਸਰਵਿਸਿਸ ਦੀ ਰਿਟਾਇਰਡ ਆਫਿਸਰ ਹੈ। ਉਹਨੇ ਵਾਲਮੀਕੀ ਅਤੇ ਹੋਰ ਰਮਾਇਣਾਂ ਦੇ ਵਿੱਚ ਆਏ ਹੋਏ ਗ੍ਰਹਿਾਂ ਅਤੇ ਜਿਹੜੇ ਹੋਰ ਨਛੱਤਰ ਨੇ ਉਹਨਾਂ ਦੀ ਚਾਲ ਦੇ ਨਾਲ ਭਗਵਾਨ ਰਾਮ ਦੀ ਜਨਮ ਤਰੀਕ ਡਿਸਾਈਡ ਕੀਤੀ ਹੈ, ਬਿਫੋਰ ਕ੍ਰਾਈਸਟ 5114 ਸਾਲ ਪਹਿਲਾਂ, ਅਤੇ ਜੇ ਉਦੋਂ ਈਸਵੀ ਕੈਲੰਡਰ ਲਾਗੂ ਕਰ ਦਈਏ ਤਾਂ 10 ਜਨਵਰੀ। ਉਹਦੇ ਮੁਤਾਬਕ ਭਗਵਾਨ ਰਾਮ ਦਾ ਅਯੁੱਧਿਆ ਜਾਣ ਦਾ ਸਮਾਂ ਅਤੇ ਵਾਪਸ ਆਉਣ ਦਾ ਸਮਾਂ ਬਣਦਾ 15 ਤੋਂ 22 ਮਾਰਚ, ਔਰ ਇਹੀ ਵਾਲਮੀਕੀ ਰਮਾਇਣ ਦੇ ਵਿੱਚ ਹੈ ਅਤੇ ਇਹੀ ਪਦਮ ਪੁਰਾਣ ਦੇ ਪਤਾਲ ਖੰਡ ਦੇ 36ਵੇਂ ਅਧਿਆਏ ਦੇ ਵਿੱਚ ਹੈ ਕਿ ਰਾਮ ਜਿਹੜਾ ਸੀ ਇਸ ਸਮੇਂ ਦੇ ਵਿੱਚ ਵਾਪਸ ਆਇਆ। ਹੁਣ ਖਿਆਲ ਕਰਿਓ, ਜੇ ਉਹ ਆਪਣੀ ਦੀਵਾਲੀ ਮਾਰਚ ਦੇ ਵਿੱਚ ਲੈ ਕੇ ਕਿਸੇ ਸਮੇਂ ਦੇ ਵਿੱਚ, ਕਿਉਂਕਿ ਕ੍ਰੋਨੋਲੋਜੀ ਡਿਸਾਈਡ ਕਰ ਰਹੇ ਨੇ, ਅਤੇ ਅਸੀਂ ਬੰਦੀ ਛੋੜ ਦਿਵਸ ਆਪਣਾ ਉਹੀ ਮਨਾਉਣਾ ਹੈ ਜਾਂ ਪਿੱਛੇ ਲੈ ਕੇ ਚਲੇ ਜਾਣਾ, ਇਹ ਸਾਨੂੰ ਵੇਖਣਾ ਪਵੇਗਾ ਕਿ ਸਾਡਾ ਇਤਿਹਾਸ ਕਿਸ ਤਰ੍ਹਾਂ ਹੌਲੀ ਹੌਲੀ ਖਤਮ ਹੁੰਦਾ ਜਾ ਰਿਹਾ। ਅਤੇ ਮੈਂ ਤੁਹਾਨੂੰ ਇੱਕ ਉਦਾਹਰਣ ਦਿੱਤੀ ਹੈ, ਇਹਦੇ ਤੋਂ ਅੱਗੇ ਬਹੁਤ ਕੁਛ ਪਿਆ, ਇੰਨੀਆਂ ਕਿਤਾਬਾਂ, ਇੰਨੇ ਕਿਤਾਬ 'ਚ ਸਕੂਲਾਂ ਦੇ ਵਿੱਚ ਜੋ ਕੁਛ ਪੜ੍ਹਾਇਆ ਜਾ ਰਿਹਾ, ਪਿੱਛੇ ਜੇ ਇੱਕ ਕਿਤਾਬ ਆਈ ਔਰੰਗਜ਼ੇਬ ਔਰ ਹਿੰਦੂਆਂ ਕੇ ਸੰਬੰਧ, ਜਿਸ ਦੀ ਰਾਈਟਰ ਇਲਾਹਾਬਾਦ ਯੂਨੀਵਰਸਿਟੀ ਦੀ ਮਿਡੇਵਿਲ ਹਿਸਟਰੀ ਡਿਪਾਰਟਮੈਂਟ ਦੀ ਹੈੱਡ ਆਫ ਦੀ ਡਿਪਾਰਟਮੈਂਟ ਰੀਟਾ ਜੋਸ਼ੀ, ਉਸ ਕਿਤਾਬ ਦੇ ਵਿੱਚ ਲਿਖਿਆ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹਿੰਦੂ ਧਰਮ ਦੇ ਕਾਰਨ ਹੋਈ, ਸਿੱਖਾਂ ਦੇ ਕੋਲ ਕੋਈ ਸਬੂਤ ਨਹੀਂ। ਕਾਰਨ ਕੀ? ਉਹ ਕਾਰਨ ਦੱਸਦੀ ਹੈ ਕਿ ਜਿਹੜੇ ਸਿੱਖ ਗੁਰੂ ਨੇ ਇਹ ਗੁਰੂ ਨਾਨਕ ਸਾਹਿਬ ਦੀ ਸ਼ਾਂਤੀ ਦੇ ਮਾਰਗ ਨੂੰ ਛੱਡ ਕੇ ਮਾਰ ਕਾਟ ਵਾਲੇ ਮਾਰਗ 'ਚ ਆ ਗਏ, ਇਹਨਾਂ ਨੇ ਲੋਕਾਂ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਗੁਰੂ ਨਾਨਕ ਸਾਹਿਬ ਤੋਂ ਬਾਅਦ,
ਇਹਨਾਂ ਨੇ ਲੋਕਾਂ ਦੇ ਕੋਲੋਂ ਟੈਕਸ ਵਸੂਲਣਾ, ਕਰ ਵਸੂਲਣਾ ਸ਼ੁਰੂ ਕਰ ਦਿੱਤਾ। ਇਹਨਾਂ ਨੇ ਉਸ ਇਲਾਕੇ ਦੇ ਵਿੱਚ ਹਫੀਜ਼ ਅਦਾਮ ਪਠਾਣ ਦੇ ਨਾਲ ਰਲ ਕੇ ਉਹ ਪੱਧਰ ਪੈਦਾ ਕੀਤਾ, ਲੁੱਟਮਾਰ ਕੀਤੀ, ਜਿਸ ਕਰਕੇ ਗੁਰੂ ਸਾਹਿਬ ਨੂੰ ਔਰੰਗਜ਼ੇਬ ਨੇ ਖਤਮ ਕਰ ਦਿੱਤਾ। ਇਹ ਤਾਂ ਹੈ ਕਿ ਕਿਸ ਤਰ੍ਹਾਂ ਦੇ ਨਾਲ ਉਹ ਕਹਿ ਰਹੇ ਨੇ ਕਿ ਗੁਰੂ ਸਾਹਿਬ ਨੇ ਸਾਡੇ ਧਾਰਮਿਕ ਚਿੰਨ੍ਹਾਂ ਦੀ ਖਾਤਰ, ਜੰਜੂ ਦੀ ਖਾਤਰ, ਧੋਤੀ ਦੀ ਖਾਤਰ, ਟੋਪੀ ਦੀ ਖਾਤਰ ਆਪਣਾ ਬਲੀਦਾਨ ਨਹੀਂ ਦਿੱਤਾ। ਅਤੇ ਦੂਜੇ ਪਾਸੇ ਉਸ ਦੇ ਨਾਲ ਇੱਕ ਹੋਰ ਕਿਤਾਬ ਆਉਂਦੀ ਹੈ, ਸਿੱਖ ਇਤਿਹਾਸ ਮੇਂ ਸ਼੍ਰੀ ਰਾਮ ਜਨਮ ਭੂਮੀ। ਉਹਦੇ ਵਿੱਚ ਕਿਹਾ ਗਿਆ ਕਿ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਬਰੀ ਮਸਜਿਦ ਜਿੱਥੇ ਪਹਿਲਾਂ ਅਯੁੱਧਿਆ ਸੀ ਉੱਥੇ ਦਰਸ਼ਨ ਕਰਨ ਜਾਇਆ ਕਰਦੇ ਸੀ, ਕਿਉਂਕਿ ਉਹਨਾਂ ਦੇ ਵਡੇਰੇ ਰਾਮ ਦਾ ਸਥਾਨ ਸੀ। ਹੁਣ ਇਸ ਮਾਨਸਿਕਤਾ ਨੂੰ ਸਮਝਿਓ। ਇੱਕ ਪਾਸੇ ਤਾਂ ਕਿਤਾਬਾਂ 'ਚ ਇਹ ਲਿਖਿਆ ਜਾ ਰਿਹਾ ਕਿ ਗੁਰੂ ਸਾਹਿਬ ਨੇ ਕਿਸੇ ਵੀ ਧਰਮ ਦੀ ਰੱਖਿਆ ਖਾਤਰ ਬਲੀਦਾਨ ਨਹੀਂ ਦਿੱਤਾ, ਦੂਜੇ ਬੰਨੇ ਇਹ ਕਿਹਾ ਜਾ ਰਿਹਾ ਕਿ ਗੁਰੂ ਸਾਹਿਬ ਅਯੁੱਧਿਆ ਆਪਣੇ ਪੂਰਵਜਾਂ ਦੇ ਦਰਸ਼ਨ ਕਰਨ ਵਾਸਤੇ ਜਾਇਆ ਕਰਦੇ ਸੀ। ਇਹੀ ਕਾਰਨ ਹੈ ਕਿ ਕਈ ਕਿਤਾਬਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਬੰਸਾਵਲੀ ਨੂੰ ਲਵ ਕੁਸ਼ ਦੇ ਨਾਲ ਜੋੜਿਆ ਗਿਆ। ਅਤੇ ਇਹਨਾਂ ਦੇ ਜ਼ਰ ਕਰੀਬ ਸਾਡੇ ਤਖ਼ਤ ਦੇ ਜਥੇਦਾਰਾਂ ਨੇ ਵੀ ਸਟੇਜਾਂ ਦੇ ਉੱਪਰੋਂ ਐਲਾਨ ਕੀਤਾ ਕਿ ਜਿਹੜੇ ਸਿੱਖ ਨੇ ਉਹ ਲਵ ਕੁਸ਼ ਦੇ ਵੰਸ਼ਜ ਨੇ, ਜਦੋਂ ਕਿ ਗੁਰਮਤਿ ਵਿਚਾਰਧਾਰਾ ਦੇ ਵਿੱਚ ਕੁੱਲ ਦੀ ਕੋਈ ਅਹਿਮੀਅਤ ਨਹੀਂ, ਜਾਤ ਪਾਤ ਦੀ ਕੋਈ ਅਹਿਮੀਅਤ ਨਹੀਂ, ਔਰ ਨਾ ਹੀ ਕਿਸੇ ਤਰੀਕੇ ਨਾਲ ਇਸ ਗੱਲ ਨੂੰ ਸਿੱਧ ਕੀਤਾ ਜਾ ਸਕਦਾ ਸੀ। ਪਰ ਇਹਦੇ ਉੱਪਰ ਕਿਤਾਬਾਂ ਲਿਖੀਆਂ ਗਈਆਂ। ਇੱਕ ਕਿਤਾਬ ਲਿਖੀ ਗਈ ਸਿੱਖਸ ਆਰ ਦਾ ਪਾਰਟ ਐਂਡ ਪਾਰਸਲ ਆਫ ਹਿੰਦੂ ਸੋਸਾਇਟੀ, ਉਹਦੇ ਵਿੱਚ ਇਹ ਸਭ ਕੁਛ ਕਿਹਾ ਗਿਆ ਕਿ ਜਿਹੜੇ ਸਿੱਖ ਨੇ ਉਹ ਹਿੰਦੂ ਧਰਮ ਦਾ ਹਿੱਸਾ ਨੇ, ਕਿਉਂਕਿ ਇਹਨਾਂ ਦੇ ਕੋਲ ਆਪਣਾ ਕੋਈ ਸੰਸਕਾਰ ਨਹੀਂ, ਕੋਈ ਮਰਿਆਦਾ ਨਹੀਂ, ਕੁਝ ਨਹੀਂ। ਪਰ ਇਹ ਸਭ ਕੁਛ ਸਾਡੇ ਉੱਪਰ ਥੋਪਿਆ ਜਾ ਰਿਹਾ, ਸਾਡੇ ਵਿੱਦਿਅਕ ਅਦਾਰਿਆਂ ਤੋਂ ਲੈ ਕੇ ਸਾਡੇ ਉੱਚ ਵਿੱਦਿਅਕ ਅਦਾਰਿਆਂ ਤੱਕ ਅਤੇ ਸਾਡੀਆਂ ਆਮ ਕਿਤਾਬਾਂ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਤਿਹਾਸ ਨੂੰ ਮੁਲਗੋਬੇ ਦੇ ਵਿੱਚ ਬਦਲਿਆ ਜਾ ਰਿਹਾ। ਹੁਣ ਜਿਹੜੀ ਉਹ ਔਰੰਗਜ਼ੇਬ ਔਰ ਹਿੰਦੂਆਂ ਕੇ ਸੰਬੰਧ ਦੀ ਕਿਤਾਬ ਤੋਂ ਬਾਅਦ ਦੀ ਮੈਂ ਗੱਲ ਕੀਤੀ ਹੈ, ਸਿੱਖ ਇਤਿਹਾਸ ਮੇਂ ਅਯੁੱਧਿਆ ਸ਼੍ਰੀ ਰਾਮ ਜਨਮ ਭੂਮੀ, ਉਹਦੇ 'ਚ ਲਿਖਿਆ ਕਿ ਗੁਰੂ ਸਾਹਿਬਾਨ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਸਾਰੇ ਗੁਰੂ ਸਾਹਿਬਾਨ ਜਿਹੜੇ ਜਨੇਊ ਦੇ ਧਾਰਨੀ ਸੀ। ਇੱਥੋਂ ਤੱਕ ਕਿ ਉਹਦੇ 'ਚ ਇਹ ਵੀ ਲਿਖਿਆ ਹੈ ਸੁੱਖਾ ਸਿੰਘ ਦੇ ਗੁਰਬਿਲਾਸ ਦੇ ਹਵਾਲੇ ਦੇ ਨਾਲ, ਬੰਸ਼ ਪਰੋਹਿਤ ਤਬ ਚੱਲ ਆਇਓ ਪਹਿਰਨ ਕੋ ਜੰਜੂ ਲੈ ਆਇਓ, ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੀ ਜਨੇਊ ਪਾਇਆ ਗਿਆ। ਅਤੇ ਗੁਰੂ ਪਾਤਸ਼ਾਹ ਨੇ ਛੋਟੀ ਉਮਰ 'ਚ ਕਿਹਾ, ਹਮਨੇ ਜੰਜੂ ਸ੍ਰੀ ਅਸ ਪਾਇਓ, ਕਿ ਮੈਂ ਜਨੇਊ ਧਾਰਨ ਨਹੀਂ ਕਰਨਾ, ਪਰ ਮਾਤਾ ਗੁਜ਼ਰ ਕੌਰ ਦੇ ਕਹਿਣ ਦੇ ਉੱਪਰ ਫਿਰ ਗੁਰੂ ਪਾਤਸ਼ਾਹ ਨੇ ਜਨੇਊ ਧਾਰਨ ਕਰ ਲਿਆ। ਹੁਣ ਸਾਡੇ ਕੋਲ ਜਿਹੜੀ ਵਿਚਾਰਧਾਰਾ ਸੀ, ਤਿਲਕ ਜੰਜੂ ਰਾਖਾ ਪ੍ਰਭ ਤਾਕਾ ਕੀਨੋ ਬਡੂ ਕਲੂ ਮੈਂ ਸਾਕਾ, ਜਿਹੜੀ ਗੱਲ ਗੁਰੂ ਪਾਤਸ਼ਾਹ ਬਿਆਨ ਕਰਦੇ ਨੇ ਕਿ ਕਿਸੇ ਗੈਰ ਧਰਮ ਦੀ ਰੱਖਿਆ ਦੇ ਵਾਸਤੇ, ਉਹਨਾਂ ਦੇ ਚਿੰਨ੍ਹਾਂ ਦੇ ਵਾਸਤੇ, ਉਹਨਾਂ ਦੇ ਧਰਮ ਦੇ ਵਾਸਤੇ ਗੁਰੂ ਪਾਤਸ਼ਾਹ ਨੇ ਆਪਣੇ ਸਰੀਰ ਦਾ ਠੀਕਰਾ ਦਿੱਲੀ ਵਿਖੇ ਭੰਨਿਆ, ਅੱਜ ਇਤਿਹਾਸ ਨੂੰ ਬਿਲਕੁਲ ਖਤਮ ਕੀਤਾ ਜਾ ਰਿਹਾ। ਕਾਰਨ ਕੀ ਹੈ ਕਿ ਅਸੀਂ ਆਪਣੇ ਇਤਿਹਾਸ ਦੀ ਹੋ ਰਹੀ ਤੋੜ ਮਰੋੜ ਤੋਂ ਬਿਲਕੁਲ ਅਵੇਸਦੇ ਹਾਂ। ਨਾ ਤਾਂ ਅਸੀਂ ਆਪਣੇ ਇਤਿਹਾਸ ਨੂੰ ਪੜ੍ਹ ਰਹੇ ਹਾਂ, ਨਾ ਅਸੀਂ ਆਪਣੇ ਇਤਿਹਾਸ ਦਾ ਅਧਿਐਨ ਕਰ ਰਹੇ ਹਾਂ, ਅਤੇ ਜੋ ਕੁਛ ਹੋ ਰਿਹਾ ਬੜਾ ਔਰਗੇਨਾਈਜ਼ਡ ਰੂਪ ਦੇ ਵਿੱਚ ਹੋ ਰਿਹਾ, ਅਤੇ ਨਾ ਹੀ ਅਸੀਂ ਉਹਨਾਂ ਦਾ ਜਵਾਬ ਦੇ ਰਹੇ ਹਾਂ। ਐਰਨੈਸਟ ਟਰੰਪ, ਇੱਕ ਜਰਮਨ ਦਾ ਭਾਸ਼ਾ ਵਿਗਿਆਨੀ ਹੋਇਆ ਜਿਸਨੇ ਸਿੱਖ ਧਰਮ ਦੇ ਉੱਪਰ ਕਿਤਾਬ ਲਿਖੀ, ਉਹਨੇ ਪੂਰੀ ਤਰ੍ਹਾਂ ਦੇ ਨਾਲ ਸਿੱਖ ਇਤਿਹਾਸ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਔਰ ਉਹਦੇ ਹਵਾਲੇ ਦੇ ਕੇ ਹੀ ਅੱਜ ਇਹਨਾਂ ਕਿਤਾਬਾਂ 'ਚ ਲਿਖਿਆ ਜਾ ਰਿਹਾ ਹੈ ਕਿ ਜਿਸ ਵੇਲੇ ਗੁਰੂ ਨਾਨਕ ਸਾਹਿਬ ਜੋਤੀ ਜੋਤ ਸਮਾਉਣ ਲੱਗੇ ਤਾਂ ਉਸ ਵੇਲੇ ਉਹਨਾਂ ਦੀ ਧਰਮ ਪਤਨੀ ਨੇ ਕਿਹਾ ਕਿ ਕੁਝ ਦਿਨਾਂ ਬਾਅਦ ਤੁਹਾਡੇ ਪਿਤਾ ਦੇ ਦੁਸਹਿਰੇ ਦੀ ਰਸਮ ਆਉਣ ਵਾਲੀ ਹੈ, ਸ਼ਰਾਧਾਂ ਦੀ ਰਸਮ ਆਉਣ ਵਾਲੀ ਹੈ, ਤੁਸੀਂ ਕੁਛ ਦਿਨ ਆਪਣਾ ਅਕਾਲ ਚਲਾਣਾ ਅੱਗੇ ਕਰੋ ਤਾਂ ਜੋ ਤੁਸੀਂ ਆਪਣੇ ਪਿਤਾ ਦੇ ਸ਼ਰਾਧ ਕਰ ਸਕੋ। ਗੱਲ ਇਹ ਨਹੀਂ ਹੈ ਕਿ ਉਹਦੇ ਵਿੱਚ ਮਿਲਾਵਟ ਕੀਤੀ ਗਈ, ਗੱਲ ਇਹ ਹੈ ਕਿ ਸਿੱਖ ਧਰਮ ਨੂੰ ਸ਼ਰਾਧਾਂ ਦੀ ਉਸ ਕਿਰਿਆ ਦੇ ਨਾਲ ਜੋੜਿਆ ਜਾ ਰਿਹਾ ਜਿਹੜਾ ਸਾਡੇ ਧਰਮ ਦੇ ਨਾਲ ਜਿਸ ਚੀਜ਼ ਦਾ ਕੋਈ ਸੰਬੰਧ ਨਹੀਂ। ਇਹ ਗੱਲ ਵੱਖਰੀ ਹੈ ਕਿ ਅੱਜ ਅਸੀਂ ਵੀ ਉਸੇ ਹੀ ਪ੍ਰਕਿਰਿਆ ਦਾ ਇੱਕ ਰੂਪ ਬਣਦੇ ਜਾ ਰਹੇ ਹਾਂ। ਬੇਸ਼ੱਕ ਅਸੀਂ ਕਹਿੰਦੇ ਹਾਂ ਕਿ ਸਿੱਖ ਸ਼ਰਾਧਾਂ 'ਚ ਯਕੀਨ ਨਹੀਂ ਰੱਖਦਾ, ਕਿਉਂਕਿ ਉਹਨਾਂ ਦੇ ਧਰਮ ਦੇ ਮੁਤਾਬਕ ਮਨੁੱਖ ਦੀ ਮੌਤ ਤੋਂ ਬਾਅਦ 13 ਮਹੀਨੇ ਤੱਕ ਪਿੱਤਰ ਲੋਕ ਦੇ ਦਰਵਾਜ਼ੇ ਖੁੱਲ੍ਹੇ ਰਹਿੰਦੇ ਨੇ, ਅਤੇ ਜੋ ਕੁਛ ਵੀ ਤੁਸੀਂ ਦਾਨ ਕਰਨਾ ਹੈ ਉਹ 13 ਮਹੀਨਿਆਂ ਦੇ ਵਿੱਚ ਕਰ ਸਕਦੇ ਹੋ, ਉਹ ਉੱਪਰ ਪਹੁੰਚ ਸਕਦਾ 1 ਸਾਲ ਦੇ ਸਮੇਂ ਤੋਂ ਪਹਿਲਾਂ ਪਹਿਲਾਂ, ਫਿਰ ਦਰਵਾਜ਼ੇ ਬੰਦ ਹੋ ਜਾਂਦੇ ਨੇ। ਬਿਲਕੁਲ ਇਹੋ ਜਿਹੀਆਂ ਗੱਲਾਂ ਅਸੀਂ ਆਪਣੇ ਨਾਲ ਜੋੜ ਲਈਆਂ ਨੇ। ਜਦੋਂ ਅਸੀਂ ਕਹਿੰਦੇ ਹਾਂ ਕਿ 1 ਸਾਲ ਤੋਂ ਪਹਿਲਾਂ ਪਹਿਲਾਂ ਵਰੀਣੇ ਦਾ ਪਾਠ ਕਰਨਾ, ਜੁੱਤੀ ਬਰਤਨ ਬਸਤਰ ਭੇਂਟ ਕਰਨੇ ਆ, ਦਰਅਸਲ ਹੈ ਤਾਂ ਇਹ ਵੀ ਇੱਕ ਤਰ੍ਹਾਂ ਦਾ ਬ੍ਰਾਹਮਣਵਾਦ ਜਿਹੜਾ ਅਸੀਂ ਆਪਣੇ ਧਰਮ 'ਚ ਲੈ ਆਉਂਦਾ ਹੈ
और उस गुरु की विचारधारा वाले सिखां ने लै आंदा है जिहड़े गुरु ग्रंथ साहिब विच पढ़ते ने कि जीवत पित्तर ना माने को। जीवंदिआं असीं माँ प्यो नूं पाणी दा गिलास नहीं दिंदे, मोए श्राद्ध कराए ते मरन तो बाद उन्हां दे उपर ड्राई फ्रूट भी सुटदे आ ते मूँह खोल खोल के घिओ भी पाउंदे आ, मड़ियां दे विच मसाणां दे विच शमशान घाट दे विच रोटियां भी रख के आउंदे आ। पित्तर भी बपरे कहा क्यों पावे कौआ कूकर खाए, पर उन्हां तक कुछ नहीं पहुँचता। सो इन्हां ब्राह्मणवादी रस्मां दे विच अज सानूं बड़े तरीके दे नाल उलझाया जा रहा है और साडा जिहड़ा इस रूप दे विच इतिहास लिखिया जा रहा है यह साडी कौमियत नूं बिल्कुल खत्म करता जा रहा है। गुरु तेग बहादुर साहब की शहादत के बारे उस किताब दे विच लिखिया है कि गुरु पातशाह ने अपने गल दे विच जनेऊ पहनिया होया सी, जदों जलाद ने तलवार चलाई तो गुरु साहब की गर्दन तो लथ के डिग पई पर जनेऊ नहीं कट्टिया गया। जनेऊ दे विच इन्नी ताकत है, जिहड़ा जंजू अपने धर्म की खुद रखिया ना कर सकिया, अज उस दे बारे इन्हां किताबां दे विच की कुछ लिखिया जा रहा है। और गुरु पातशाह का इन्ना तगड़ा उस वेले जिहड़ा दार्शनिक पक्ष है कि उस वेले जलाद ते शाही काजी गुरु पातशाह नूं कह रहे हैं कि तुहाडे सामने तीन ऑप्शनस ने, तीन पेशकशां ने, जां दीने इस्लाम कबूल करो, जां करामात दिखा दिओ, जां फिर मौत कबूल करो। तो गुरदेव पातशाह कह रहे ने कि जे मैं करामात विखाउणा है तां मेरे धर्म की आत्मक मौत हो जाती है, जे मैं दीने इस्लाम कबूल करदा है मेरे धर्म की शरीरक मौत हुंदी है, पर जे मैं मौत कबूल करदा है तो मेरी कौम का शरीर ते आत्मा बलवान होंदे ने। एक अदीप शायर ने बड़ा सोहना नूं बयान किया है कि गुरु तेग पातशाह ने जिहड़ा उस वेले विजन पेश किया है भावें उसने कविता रूप च सिरजिया है, पर उन्हें बड़ा वधिया बयान किया। कहिंदा पातशाह दे आत्मक तौर ते कौमी भविख दे बारे कहिंदा लगता इस तरह का चिंतन हो रहा है कि गुरु पातशाह कह रहे होण कि मैं हाँ तेग ते परख लै तेग तू भी एक दो नहीं परख लै सौ तेगा, मैनू तेग बहादुर का लकब मिलिया मेरा कुछ नहीं सकदियां खोह तेगा, मैं तो जमदियां तेगा की छां माणी मेरे प्यो ने पहनिया दो तेगा, मेरे पिता की अणख बहादुरी ते रिहा परख दा तेरा प्यो तेगा, हुण वेखी आउंदे भविख अंदर मेरे पुत ने वाहुणियां वह तेगा, उहदी तेग दे विच्चों जिहड़ी तेग निकली लखां लहूगी तेरियां खोह तेगा। पर गुरु पातशाह ने जिहड़ी उस समय आत्मक चिंतन दे विच्चों ये भविखबाणी की कि जालम राज दीआं तेगां खोह लईआं जाणगीआं, अज उहदे बारे जो कुछ लिखिया जा रहा प्लस टू की NCERT बोर्ड की किताब जिस दे विच ये पढ़ाया जा रहा है कि पुत्रां दी मौत तो बाद निराश हो चुके गुरु गोबिंद सिंह ने बहादुर शाह की 500 मोहरां दे उपर मनसबदारी प्रवान की, नौकरी कर ली बहादुर शाह दे अगे। खाफी खान की पुस्तक मुंतकिब उल बाब का हवाला दे के ये गल लिखी जा रही है और पढ़ाई जा रही है। हुण ख्याल करियो ओ बहादुर शाह जिसका प्यो औरंगजेब गुरगद्दी दे उपर तेगां परखदा रहा है, तो वह बहादुर शाह गुरु पातशाह दे अगे अरदास करता है, बेनती करता है कि मेरा भरा तारा आजम विद्रोही हो गया है ते पातशाह मेरी मदद करो। इतिहास ये है, पढ़ाया जा रहा है कि गुरु पातशाह ने बहादुर शाह की नौकरी प्रवान की। आगरे के नेड़े जैजों विखे जंग होंदी है, गुरु पातशाह बहादुर शाह की मदद करते हैं तो उस जंग दे विच तारा आजम की मौत होंदी है। हाथी ते चढ़िया तारा आजम एक तीर आके वजदा है उत्थे मर जाता है, जंग खत्म होंदी उहदी फौज भज जाती है। जदों उसकी मृतक देह नूं हाथी दे उपरों लाया जाता है तो तीर की शनाखत की जाती है, पुरातन स्रोतों नूं पढ़ के वेखो तीर की शनाखत की जाती है कि एक केड़ी फौज की केड़ी पलटन की केड़े सिपाही की केड़ी टुकड़ी का तीर है। तो जदों बहादुर शाह उस तीर नूं वेखता है ना तो अपनी जबान तो एक गल कहिंदा है, हम जानत तह मर्द को जह तरकश का ए तीर। कहिंदा मैं उस मर्द सूरमे नूं जाणदा जिसदा यह तीर है। कहिंदा तीर नूं सोना लगा होया, तीर गुरु गोबिंद सिंह महाराज का। गुरु पातशाह उसकी मदद करते हैं और वह गुरु पातशाह आगरे मिल के गुरु पातशाह
आप स्वीकार करता है उन्हां दी अजमत नूं ते खिलत पेट करता है गुरु पातशाह दे चरणां दे विच। गुरु पातशाह आगरे आके बहादुर शाह नूं मिलदे ने। अज भी पुरातन हुक्मनामे जिहड़े ने उस जिहड़े पए ने किताबां दे विच, उन्हां च गुरु साहिब दा ते बहादुर शाह दे मिलाप दा जिक्र मिलता है। और यह भी जिक्र मिलता है कि बहादुर शाह गुरु गोबिंद सिंह महाराज नूं एक धार्मिक आगू के रूप च मिलिया, उसने अपना धार्मिक आगू स्वीकार किया। और अगे चलीए तो बहादुर शाह भी गुरु पातशाह की एक प्रीख्या लैण की गल करता है। आगरे दे विच बैठा बहादुर शाह गुरु गोबिंद सिंह महाराज नूं कहिंदा है, कहिंदा है, पातशाह मैं सुनिया तुसीं शेर का शिकार कर लेंदे हो। गुरदेव पातशाह कहिंदे बिल्कुल बहादुर शाह, ते कहिंदा पातशाह मैं ते तां मनदा है जेकर मेरे सामने शेर का शिकार करो। पातशाह कहिंदे ने ठीक है शिकार की तैयारी कर, पर अजे इन्नी गल कहते ने कि गुरु का सिख भाई रोशन सिंह नेड़े बैठा हुंदा है। कहिंदा पातशाह ये किवें हो सकदा सिख कोल बैठा होवे ते शिकार की प्रीख्या वास्ते गुरु जावे, ये किवें हो सकदा है, शिकार दे वास्ते मैं जाऊंगा। गुरदेव पातशाह अपने गात्रे दे विचों कढ़ के उन्हूं शमशीर देण लगते ने। कहिंदा नहीं पातशाह, तुहाडी शमशीर नहीं लैके जाणी, जे मैं शिकार तुहाडी शमशीर दे नाल कीता तां बहादुर शाह सोचेगा शायद शमशीर दे विच वी कोई करामात होणी है। अपनी वड्डी शमशीर ला के भी गुरु पातशाह दे अगे रख दिंदा। कहिंदा पातशाह ये शमशीर भी जदों तुसीं मैनूं अमृत की दात बख्शी सी उदों दित्ती सी, मैं ये शमशीर भी नाल लैके नहीं जाणी। पातशाह कहिंदे फिर शिकार किस तरह करना है, इतिहास नूं पढ़ के वेख्यो। कहिंदा डंडे दे नाल, डंडे दे नाल भाई रोशन सिंह चला जाता है। शाम नूं वापस मुड़दा है, शेर नूं मार के उहदियां लत्तां बन्नियां ने ते डंडे दे नाल धू के लिआउंदा होया बहादुर शाह दे अगे सुट दिंदा है। इतिहासकार दसते ने कि बहादुर शाह लाहौल कुवत इला कह के उठता है कि हैरानगी की गल है मेरे बहादुर सिपाही तो कुछ टुकड़ी दे विच भी जाण ते शेर दे शिकार करन तो डरते ने, ते गुरु का ऐसा सिख जिहड़ा डंडे दे नाल शिकार करके लिया। बहादुर शाह अपने गल की माला ला के उन्हूं देण लगता है ते रोशन सिंह पिछे हो जाता है। कहिंदा बहादुर शाह नहीं, कहिंदा की गल तू शेर मार के लेके आया मेरे वालों तोहफा तोहफा ते स्वीकार कर। कहिंदा नहीं बहादुर शाह, तेरे तोहफे मेरी झोली नहीं भर सकते, जे एक सिख की झोली भी अड्डी जा सकती है तो अपने गुरु के अगे मैं तेरा तोहफा स्वीकार भी नहीं कर सकता। इन्नी महान सिखी, इन्ना महान साडा इतिहास, ते अज उस गुरु साहिबान के बारे इन्ना किताबां दे विच पढ़ाया जा रहा है कि गुरु साहिबान जिहड़े सी वह बहादुर शाह दे मनसबदार सी, तनखाहदार मुलाजम सी। और एक नहीं बल्कि चार किताबां दे विच इह गल लिखी गई है। और जिहड़ी इतिहास दे इह विगाड़ दी प्रक्रिया है इह दिनों दिन वधदी जा रही है, ते गुरु सवारियो असीं इस दा चिंतन बिल्कुल नहीं कर गए। इस तों जे थोड़ा होर अगे चलीए तां कुछ किताबां इस रूप दे विच लिखियां जा रही ने, बेशक अज इन्हां खित्तियां दे विच सानूं किते ना किते कुछ होर धर्मां तों खतरे भी ने। उन्हां दे बारे एक वक्खरे रूप च चिंतन करन दी लोड़ है कि साडे जिहड़ा बच्चियां दा गैर सिखां वल रुझान है, चाहे वह खतरियां दा संबंध क्रिश्चैनिटी दे नाल है चाहे इस्लाम दे नाल है, असीं सारे उन्हां तों चिंतन है क्योंकि साडी भविख दी पीढ़ी दे वास्ते वह खतरे ने। पर उस खतरे दा जिहड़ा मुढ बज रहा है उहदे विच कुछ किताबां इस तरह दियां आ रहियां ने जिथे सिखां नूं इस्लाम दे विरोधी दर्शाया जा रहा है ते गुरु साहिबान नूं हिंदू धर्म दे उपाशक दर्शाया जा रहा है। उन्हां दी किताब दी लिखण दी विधि इस तरह है, मैं तुहानूं एक जुग पुरश नां दी किताब दे विचों हवाला दिंदा कि किस तरह दे नाल जिहड़ी शाहूकारी सिस्टम है उहनूं गुरु साहिब दे राहीं किस तरह साडे उपर थोपिया जा रहा है। तुसीं हैरान रहोगे कि लिखण दा तरीका किवें दा। वो कहिंदा है कि गुरु गोबिंद सिंह महाराज जदों खिदराने की ढाब तो कपूरे पिंड वल नूं गए तो गुरु गोबिंद सिंह महाराज एक तित्तर दे पिछे भजे। गुरु पातशाह ने जाके तित्तर नूं फड़िया, पहला उसका एक खंभ तोड़िया, फिर दूसरा खंभ तोड़िया, तो फिर उसनों अपने बाज दे अगे सुट दिता। तो सिखां ने पुछया पातशाह ये की कौतक है तुसीं तित्तर दे खंभ तोड़े तो उसनों बाज दे अगे सुट दिता। तो पातशाह ने पता की किया, कहिंदे ये जिहड़ा बाज आ ये पुराने जन्म च शाहूकार सी, ये तित्तर किसान सी,
इसने कर्जा लिया होया सी मोड़िया नहीं, हुण इह अपना कर्जा अदा कर रहा। किसानी नूं शाहूकारी सिस्टम दे नाल जोड़न दे वास्ते वह गल उन्हां इस रूप दे विच इतिहास च कर दित्ती। अगे जाके उस किताब च दस्सिया कि गुरु साहब का वैर केवल इस्लाम दे नाल सी, पर गुरु सवारियो वह गुरु साहबान जिहड़े अपनियां पावन रचनावां च यह गल कह रहे हैं कि मानस की जात सभ्य एके पहचान, साडा धार्मिक तौर पर किसी दे नाल वैर ही नहीं। और जेकर धार्मिक तौर पर वैर हुंदा तां पीर बुद्धू शाह वर्गे महान पुरश गुरु गोबिंद सिंह महाराज के मुरीद ना बनते। जदों पहली बार पौंटा साहब पीर बुद्धू शाह गुरु साहबान नूं मिलन वास्ते आया तो गुरु पातशाह अपने सिंघासन ते बैठे, पीर बुद्धू शाह की उम्र गुरु साहबान तो बहुत वडेरी सी, गुरु साहबान उन्हां दे बच्चियां वर्गे सी। ते चेलियां ने वेख्या कि पीर जी तां राजे दे दरबार दे विच जाण तां राजा उठ के खड़ा हो जांदा है, ते ये नौजवान उम्र दे विच सिखां दा गुरु बैठा है गोबिंद राय, ये उठ के खड़ा नहीं होया। चेले बड़े हैरान होए, पर पीर बुद्धू शाह पालकी चों उतरे ते जाके गुरु साहबान दे कोल जा बैठे। जदों गुरु पातशाह दे कोल जाके बैठे तां पीर बुद्धू शाह ने एक सवाल कीता गुरु पातशाह नूं। पीर बुद्धू शाह हज़रत निज़ामुद्दीन औलिया के परिवार के विच्चों अठवीं या नौवीं पीढ़ी सन, सैयद खानदान के विच्चों सन, तो इस संबंध खानदान का संबंध जिहड़ा है हज़रत मुहम्मद साहब की बेटी आयश जिहड़ी हैगी उन्होंने नाल जुड़िया जाता है। हुण उत्थे पीर बुद्धू शाह गुरु पातशाह नूं एक सवाल करता है, कहिंदा गुरु जी परमात्मा नूं वेख्या किवें जावे। गुरदेव पातशाह उसका जवाब देंदे ने कि हर खिदमत करद ऊ मखदूम खुद, कि हर खिदमत करद ऊ खुदारा मरहूम खुद। कहिंदे पीर जी खिदमत का अर्थ हुंदा सेवा करनी, खादम का अर्थ हुंदा नौकर, मखदूम का अर्थ हुंदा मालक। कहिंदा पीर जी गुरु पातशाह कहिंदे ने पीर जी सेवा करदे करदे इन्नी सेवा दे विच जुड़ जावो कि परमात्मा तुहानू नौकर तो मालिक बना दिंदा है, पर जेकर यह सेवा करद्या करद्या खुद ही मैं आ गई फिर मरहूम शुद्ध, फिर मनुख की आत्मक मौत हो जाती है। पीर जी ने गुरु पातशाह के चरणों नू हाथ लाए तो कहिंदे पातशाह जे कि सचमुच खुदा सामने आ ही जाए तो मिलाप किवें होवे। गुरदेव पातशाह ने कहा पीर जी जिस तरह रात दिन नू मिलती है जां फिर दिन रात नू। उस वेले पीर जी ने कहा पातशाह जदों ये दिन ते रात का मिलाप हुंदा है ते रात ते खत्म हो जाती है, दिन का प्रकाश हो जाता है, ते कहिंदे यही तो मैं कह रहा सी जिथे मनुख दी मैं दा अंत है उत्थे तू दा प्रकाश है, परमात्मा दा प्रकाश है। पीर जी ने गुरु पातशाह नू अपना पीरो मुरशिद मन्या। और जदों गुरु साहबान वापस आ रहे ने कुरुक्षेत्र दे इलाके दे विच्चों 100 सिंह गुरु पातशाह दे नाल, पहाड़ी राजा ने औरंगजेब नूं सुनेहा भेजा कि गुरु गोबिंद सिंह केवल 100 अंग रखकियां दे नाल इस इलाके चों गुजर रहा है। तो उस वेले उसने सैयद बेग ते अलफ खान नां दे दो जरनैलां नूं गुरु पातशाह दे उपर 5000 फौज दे के हमला करन भेजा। जदों सैयद बेग सामने गुरु पातशाह दे सामने आया हमला करन दे वास्ते तां उह सोचदा है कि गुरु पातशाह दे नाल क्यों ना कुछ आत्मक बतम विलास होवे। सैयद बेग गुरु पातशाह दे नाल कुछ विचार चर्चा करदा, इन्ना प्रभावित हुंदा है कि गुरु का सिख बन जांदा है। हमला करन आया मुसलमान गुरु का सिख बन जांदा है। अलिफ खान इकला रह जांदा है, मैदाने जंग दे विच हार के वापस चला जांदा है। जदों इस्लामी राजे नूं पता लगता है कि साडा भेजा होया जरनैल जिहड़ा गुरु दे उपर हमला करन वास्ते गया सी उह ते गुरु का ही सिख बन गया। उस वेले दो जरनैलों नूं होर भेजा जांदा है, सैयद खान ते रमज़ान खान। सैयद खान बीबी नसीरां दा भरा सी ते बीबी नसीरां पीर बुद्धू शाह जी दी घरवाली सी। पीर बुद्धू शाह दे दो बेटे और मरीद गुरु साहबान दी जंग दे विच शहीद होए। ख्याल करियो किन्ना वड्डा गुरु दे नाल प्यार कि गुरु पातशाह साडी झोली दे विच गुरसिक्खी जीवन दास दे वास्ते अपने फरजंद अपने साहबजादे शहीद करा रहे ने, ते पीर बुद्धू शाह उस गुरु साहबान दे धर्म युद्ध विच अपने पुत्र शहीद करा रहे ने। आप शहीद होए,
ਪਰਿਵਾਰ ਸਾਰਾ ਜਿਹੜਾ ਸੀ ਉਹ ਉਸਮਾਨ ਖਾਨ ਨੇ ਖਤਮ ਕਰ ਦਿੱਤਾ ਉਸ ਦੌਰੇ ਦੇ ਵਿੱਚ। ਹੁਣ ਪੀਰ ਬੁੱਧੂ ਸ਼ਾਹ ਦਾ ਸਾਲਾ ਸੈਦ ਬੇਗ ਉਹ ਸੋਚਦਾ ਹੈ ਕਿ ਮੈਂ ਗੁਰੂ ਦੇ ਉੱਪਰ ਹਮਲਾ ਕਰਨ ਜਾ ਰਿਹਾ ਹਾਂ ਅਤੇ ਮੇਰੇ ਤੋਂ ਪਹਿਲਾਂ ਜਰਨੈਲ ਸੈਦ ਖਾਨ ਆਇਆ ਸੀ ਗੁਰੂ ਦੇ ਉੱਪਰ ਹਮਲਾ ਕਰਨ ਦੇ ਵਾਸਤੇ, ਉਹ ਗੁਰੂ ਕਾ ਸਿੱਖ ਬਣ ਗਿਆ। ਅਤੇ ਕਹਿੰਦਾ ਪੀਰ ਜੀ ਜਿਹੜੇ ਬੁੱਧੂ ਸ਼ਾਹ ਨੇ ਉਹ ਇੰਨੇ ਬੱਚੇ ਤਾਂ ਨਹੀਂ ਹੈ ਕਿ ਜਿਸ ਗੁਰੂ ਦੇ ਉਹ ਚੇਲੇ ਬਣ ਗਏ ਨੇ ਉਸ ਗੁਰੂ ਦੇ ਕੋਲ ਕੋਈ ਅਜ਼ਮਤ ਨਾ ਹੋਵੇ, ਪਰ ਕਹਿੰਦਾ ਮੈਂ ਤਾਂ ਹੀ ਮੰਨੂੰਗਾ ਜੇਕਰ ਗੁਰੂ ਮੇਰੇ ਸਾਹਮਣੇ ਆਵੇ। ਆਨੰਦਪੁਰ ਸਾਹਿਬ ਤੱਕ ਪਹੁੰਚਿਆ ਰਮਜ਼ਾਨ ਖਾਨ ਅਤੇ ਸੱਯਦ ਬੇਗ, ਦੋਵੇਂ ਫੌਜਾਂ ਆਹਮੋ ਸਾਹਮਣੇ ਹੋਈਆਂ ਨੇ ਅਤੇ ਸੱਯਦ ਬੇਗ ਸੋਚਦਾ ਹੈ ਕਿ ਮੈਂ ਤਾਂ ਮੰਨਾਂ ਜੇ ਫੌਜਾਂ ਦੀ ਲੜਾਈ ਨਾ ਹੋਵੇ ਗੁਰੂ ਮੇਰੇ ਸਾਹਮਣੇ ਆ ਜਾਵੇ। ਫੌਜਾਂ ਤੁਰਨ ਲੱਗੀਆਂ, ਗੁਰੂ ਪਾਤਸ਼ਾਹ ਨੇ ਖਾਲਸਾਈ ਫੌਜਾਂ ਨੂੰ ਰੋਕ ਦਿੱਤਾ, ਕਹਿੰਦੇ ਨੇ ਤੁਸੀਂ ਠਹਿਰ ਜਾਓ। ਗੁਰੂ ਪਾਤਸ਼ਾਹ ਨੇ ਆਪ ਘੋੜਾ ਦੜਾਇਆ, ਸਾਹਮਣੇ ਚਲੇ ਗਏ ਸੈਦ ਬੇਗ ਦੇ। ਕਹਿੰਦੇ ਸੈਦ ਬੇਗ ਹੁਣ ਜੋ ਤੇਰੇ ਮਨ ਦੇ ਵਿੱਚ ਹੈ ਤੂੰ ਮੇਰੇ ਨਾਲ ਕਰ ਲੈ। ਇਹੀ ਤਾਂ ਸੈਦ ਬੇਗ ਸੋਚ ਰਿਹਾ ਸੀ, ਘੋੜੇ ਤੋਂ ਉਤਰਿਆ ਅਤੇ ਗੁਰੂ ਪਾਤਸ਼ਾਹ ਦੇ ਰਕਾਬ ਵਿੱਚ ਪਏ ਪੈਰ ਫੜ ਲਏ ਅਤੇ ਰੋਣਾ ਸ਼ੁਰੂ ਕਰ ਦਿੱਤਾ। ਉਹ ਸੈਦ ਬੇਗ ਜਿਹੜਾ ਅੱਲਾਹੁ ਅਕਬਰ ਦੇ ਨਾਅਰੇ ਲਾਉਂਦਾ ਆ ਰਿਹਾ ਸੀ ਕਿ ਅਸੀਂ ਖੁਦਾ ਦੇ ਨਾਂ ਦੇ ਉੱਪਰ ਜ਼ਹਾਦ ਕਰਕੇ ਗੁਰੂ ਗੋਬਿੰਦ ਸਿੰਘ ਨੂੰ ਖਤਮ ਕਰਨਾ ਹੈ, ਹੁਣ ਆਪਣੀ ਫੌਜ ਦੇ ਵਿੱਚ ਕਹਿ ਰਿਹਾ ਹੈ ਕਿ ਖੁਦਾ ਆਇਦ ਖੁਦਾ ਆਇਦ ਆਇਦ ਖੁਦਾ ਬੰਦਾ ਹਕੀਕਤ ਦਰ ਮਿਜ਼ਾਜ਼ ਆਇਦ ਕੇ ਮੁਰਦਾਰਾ ਕੁਨਦ ਜਿੰਦਾ। ਕਹਿੰਦਾ ਦੁਨੀਆਂ ਦੇ ਲੋਕੋ ਮੈਂ ਤੇ ਖੁਦਾ ਦੇ ਉੱਪਰ ਹਮਲਾ ਕਰਨ ਵਾਸਤੇ ਆ ਗਿਆ ਸੀ, ਮੈਨੂੰ ਹੁਣ ਪਤਾ ਲੱਗਾ ਹੈ ਕਿ ਜਿਸ ਖੁਦਾ ਦੇ ਉੱਪਰ ਮੈਂ ਚੜ੍ਹਾਈ ਕਰਕੇ ਆ ਗਿਆ ਸੀ ਉਸ ਗੁਰੂ ਦੇ ਦਰਸ਼ਨ ਨੇ ਤਾਂ ਮੈਨੂੰ ਮੁਰਦੇ ਹੋਏ ਨੂੰ ਜ਼ਿੰਦਾ ਕਰ ਦਿੱਤਾ, ਮੈਂ ਉਸ ਨੂੰ ਕੀ ਖਤਮ ਕਰਨਾ। ਸੋ ਗੁਰਦੇਵ ਪਾਤਸ਼ਾਹ ਦੀ ਇੰਨੀ ਵੱਡੀ ਬਖਸ਼ਿਸ਼, ਇੰਨੀ ਵੱਡੀ ਰਹਿਮਤ ਕਿ ਮੁਸਲਮਾਨਾਂ ਦੇ ਜਿਹੜੇ ਪੀਰ ਫਕੀਰ ਅਤੇ ਜਰਨੈਲ ਸੀ ਉਹ ਵੀ ਗੁਰੂ ਘਰ ਦੇ ਮਰੀਦ ਬਣ ਗਏ ਅਤੇ ਅੱਜ ਇਹਨਾਂ ਕਿਤਾਬਾਂ ਦੇ ਵਿੱਚ ਜੋ ਕੁਛ ਲਿਖਿਆ ਜਾ ਰਿਹਾ ਉਹ ਗੁਰੂ ਸਾਹਿਬਾਨ ਦੀ ਵਿਚਾਰਧਾਰਾ ਨੂੰ ਬਿਲਕੁਲ ਤਰੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ। ਇੱਥੋਂ ਤੱਕ ਕਿ ਦੁਨੀਆਂ ਦੇ ਇਤਿਹਾਸ ਦੇ ਵਿੱਚ ਗੁਰੂ ਸਾਹਿਬਾਨ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਬਰਾਬਰ ਕੋਈ ਸ਼ਹਾਦਤ ਨਹੀਂ ਹੈ। ਜੇਕਰ ਇੱਕ ਕਿਤਾਬ ਦੀ ਮੈਂ ਫੋਟੋ ਕਾਪੀ ਨਾਲ ਲੈ ਕੇ ਆਇਆ, ਅਸੀਂ ਸਾਰੇ ਜਾਣਦੇ ਹਾਂ ਕਿ ਗੁਰੂ ਸਾਹਿਬਾਨ ਦੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਦੇ ਬਾਰੇ ਇੱਕ ਮੁਸਲਮਾਨ ਕਵੀ ਬੜਾ ਸੁੰਦਰ ਬਿਆਨ ਕਰਦਾ ਹੈ ਕਿ ਛੋਟੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਜਿਹੜੀ ਸੀ ਉਹਦੇ ਵਿੱਚੋਂ ਜਿਹੜਾ ਕੌਮ ਦਾ ਮਾਨਸਿਕ ਪ੍ਰਗਟਾਅ ਹੋ ਰਿਹਾ ਸੀ ਉਹ ਇਵੇਂ ਦਾ ਸੀ ਜਿਵੇਂ ਉਹਨਾਂ ਛੋਟੇ ਛੋਟੇ ਸਾਹਿਬਜ਼ਾਦਿਆਂ ਦੀਆਂ ਆਤਮਾਵਾਂ ਕਹਿ ਰਹੀਆਂ ਹੋਣ ਕਿ ਹਮ ਸੀਸ ਦੇ ਕੇ ਆਪਣਾ ਔਰੋਂ ਕੀ ਜਾਨੇ ਬਚਾ ਚੱਲੇ, ਸਿੰਘੋਂ ਕੀ ਸਲਤਨਤ ਕਾ ਪੌਦਾ ਲਗਾ ਚੱਲੇ, ਗੁਰਿਆਈ ਕੀ ਨੀਮ ਸਰੋਂ ਪਰ ਉਠਾ ਚੱਲੇ। ਕਿ ਅਸੀਂ ਕੌਮ ਦੀ ਧਰਮ ਦੀ ਮਹਿਲ ਦੇ ਵਿੱਚ ਆਪਣੇ ਸਿਰ ਦੇ ਰਹੇ ਹਾਂ। ਔਰ ਉਹ ਛੋਟੇ ਸਾਹਿਬਜ਼ਾਦਿਆਂ ਨੇ ਤਿੰਨ ਵਾਰੀ ਜਦੋਂ ਉਹਨਾਂ ਨੂੰ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ, ਕਿਤੇ ਨਾ ਕਿਤੇ ਤਾਂ ਦੋਸ਼ ਸਾਡਾ ਵੀ ਹੈ ਕਿ ਅਸੀਂ ਆਪਣੇ ਇਤਿਹਾਸ ਦਾ ਚਿੰਤਨ ਨਹੀਂ ਕਰ ਰਹੇ, ਅਸੀਂ ਆਪਣੇ ਇਤਿਹਾਸਿਕ ਸਰੋਤਾਂ ਨੂੰ ਨਹੀਂ ਪੜ੍ਹ ਰਹੇ। ਜਦੋਂ ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ ਦੀ ਗੱਲ ਆਉਂਦੀ ਹੈ ਤਾਂ ਸਾਨੂੰ ਕੇਵਲ ਅਤੇ ਕੇਵਲ ਗੰਗੂ ਦੇ ਘਰ ਤੋਂ ਬਾਅਦ ਸਿੱਧੀ ਵਜ਼ੀਰ ਖਾਨ ਦੀ ਕਚਹਿਰੀ ਯਾਦ ਆ ਜਾਂਦੀ। ਪਰ ਉਸ ਸਮੇਂ ਦੇ ਦੌਰਾਨ ਕੀ ਵਾਪਰਿਆ? ਗੁਰੂ ਸਵਾਰਿਓ, ਜਿਸ ਦਿਨ ਸਰਸਾ ਦੇ ਕੰਢੇ ਦੇ ਉੱਪਰ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਵੱਖਰੇ ਹੁੰਦੇ ਨੇ, ਉਸ ਰਾਤ ਚੌਂਤੇ ਪਿੰਡ ਦੇ ਵਿੱਚ ਭਾਈ ਕੁੰਮੇ ਮਾਸ਼ਕੀ ਦੇ ਗੁਆਂਢੋਂ ਬੀਬੀ ਲਛਮੀ ਦੇ ਘਰੋਂ ਰੋਟੀ ਖਾਧੀ ਸਾਹਿਬਜ਼ਾਦਿਆਂ ਨੇ, ਅਤੇ ਚੌਥੇ ਦਿਨ ਤੱਕ ਸ਼ਹਾਦਤ ਤੋਂ ਇੱਕ ਦਿਨ ਪਹਿਲਾਂ ਤੱਕ ਜਿਹੜਾ ਭਾਈ ਮੋਤੀ ਰਾਮ ਮਹਿਰਾ ਨੇ ਦੁੱਧ ਪਿਆ ਉਹੀ ਪੀਤਾ। ਉਹਨਾਂ ਛੋਟੀਆਂ ਛੋਟੀਆਂ ਮਾਸੂਮ ਜਿੰਦਾਂ ਦਾ 4 ਦਿਨ ਭੁੱਖੇ ਰਹਿਣਾ, ਕੀ ਇਹ ਤਸੀਹਾ ਨਹੀਂ? ਜਿਸ ਵੇਲੇ ਮਾਤਾ ਗੁਜ਼ਰ ਕੌਰ ਜੀ ਨੂੰ ਅਤੇ ਸਾਹਿਬਜ਼ਾਦਿਆਂ ਨੂੰ ਸਹੇੜੀ ਪਿੰਡ ਤੋਂ ਗ੍ਰਿਫਤਾਰ ਕਰਕੇ ਮਰਿੰਡੇ ਲਿਜਾਇਆ ਗਿਆ, ਉਸ ਸਮੇਂ ਦੇ ਸਰੋਤਾਂ ਦੇ ਵਿੱਚ ਪੜ੍ਹੀਏ ਤਾਂ ਅਕਸਰ ਅਸੀਂ ਇੰਜ ਕਹਿੰਦੇ ਹਾਂ ਕਿ ਜਿਵੇਂ ਸਾਹਿਬਜ਼ਾਦਿਆਂ ਨੂੰ ਘੋੜਿਆਂ ਦੇ ਉੱਪਰ ਬਿਠਾ ਕੇ ਸੂਬੇ ਦੀ ਕਚਹਿਰੀ 'ਚ ਲਿਜਾਇਆ ਗਿਆ ਹੋਵੇਗਾ। ਨਹੀਂ, ਪੁਰਾਤਨ ਸਰੋਤਾਂ ਨੂੰ ਪੜ੍ਹੋ, ਉਹਨਾਂ 'ਚ ਲਿਖਿਆ ਹੈ ਕਿ ਜੋਰਾ ਸਿੰਘ ਫਤਿਹ ਸਿੰਘ ਰੱਜ ਸਿਉਂ ਕਰ ਬੰਦ ਘੋੜੇ ਪਰ ਰਾਤ ਦੀਏ, ਮਾਤ ਗੁਜਰੀ ਪਕੜ ਲੀਨੀ ਰੱਜ ਸਿਉਂ ਕਰ ਬਾਂਧ ਦੀਨੀ, ਤੋਬਰ ਮਿਰਚਾਂ ਚਾੜ ਕੇ ਘੋੜੇ ਪਰ ਬਿਠਾਏ ਲੀਨੀ। ਸਾਹਿਬਜ਼ਾਦਿਆਂ ਦੇ ਦੋਵੇਂ ਹੱਥ ਬੰਨੇ ਗਏ ਛੋਟਿਆਂ ਛੋਟਿਆਂ ਦੇ ਅਤੇ ਬੋਰੀਆਂ ਦੇ ਵਿੱਚ ਪਾ ਕੇ ਘੋੜਿਆਂ ਦੇ ਉੱਪਰ ਲੱਦਿਆ ਗਿਆ। ਤੋਬਰ ਮਿਰਚੇ ਚਾੜ ਕੇ, ਤੋਬਰ ਕਹਿੰਦੇ ਨੇ ਮਖੌਟਾ ਮੂੰਹ ਵਾਲਾ, ਇੱਕ ਮਹੂੰ ਵਾਲੇ ਮਖੌਟੇ ਦੇ ਵਿੱਚ ਮਿਰਚਾਂ ਪਾ ਕੇ ਮਾਤਾ ਗੁਜਰ ਕੌਰ ਜੀ ਦੇ ਮੂੰਹ ਦੇ ਉੱਪਰ ਬੰਨਿਆ ਗਿਆ ਅਤੇ ਬੰਨੀ ਹੋਈ ਹਾਲਾਤ ਦੇ ਵਿੱਚ ਹੱਥ ਬੰਨ ਕੇ ਉਹਨਾਂ ਨੂੰ ਜ਼ਾਨੀ ਖਾਨ ਅਤੇ ਮਾਨੀ ਖਾਨ ਦੇ ਕੋਲ ਪੇਸ਼ ਕੀਤਾ ਗਿਆ। ਇਹ ਜਿਹੜੀ ਮੈਂ ਤੁਹਾਨੂੰ ਗੱਲ ਦੱਸ ਰਿਹਾ ਹੈ ਇਹ ਦੁੱਨਾ ਸਿੰਘ ਹਡੂਰੀਏ ਨੇ ਆਪਣੀ ਕਿਤਾਬ ਕਥਾ ਗੁਰਸੁੱਤਨ ਦੇ ਵਿੱਚ ਲਿਖੀ ਹੈ।
ਤੇ ਇਸ ਕਿਤਾਬ ਦਾ ਜਿਹੜਾ ਖਰੜਾ ਸੀਗਾ ਉਹ ਸਰਦਾਰ ਪਿਆਰਾ ਸਿੰਘ ਪਦਮ ਹੋਣਾ ਨੇ, ਚੰਗੀ ਗੱਲ ਹੈ, ਕਾਪੀ ਕਰ ਲਿਆ, ਨਹੀਂ ਤੇ ਇਹਦਾ ਜਿਹੜਾ ਅਸਲੀ ਖਰੜਾ ਸੀ June 84 ਚ ਸਿੱਖ ਰੈਫਰੈਂਸ ਲਾਇਬ੍ਰੇਰੀ ਚ ਸੜ ਚੁੱਕਾ। ਇਤਿਹਾਸ ਸਾਡਾ ਹੌਲੀ ਹੌਲੀ ਖਤਮ ਹੁੰਦਾ ਜਾ ਰਿਹਾ। ਕਦੀ ਵੀ ਅਸੀਂ ਕਿਸੇ ਤਸਵੀਰ ਦੇ ਵਿੱਚ ਮੇਰੇ ਖਿਆਲ ਦੇ ਨਾਲ ਸਾਹਿਬਜ਼ਾਦਿਆਂ ਨੇ ਜਿਹੜੇ ਬਸਤਰ ਪਾਏ ਸੀ ਉਹ ਨਹੀਂ ਵੇਖੇ। ਉਸ ਸਮੇਂ ਜਿਹੜੇ ਸਾਹਿਬਜ਼ਾਦਿਆਂ ਨੇ ਬਸਤਰ ਪਾਏ ਸੀ ਉਹਨਾਂ ਦੇ ਬਾਰੇ ਜ਼ਿਕਰ ਆਉਂਦਾ, ਨੀਲ ਝਗਰੀਆਂ ਤਨ ਪੇ ਕਿਆਸੇ ਬਿਜਲੀ ਸਿਆਮ ਅਬਰ ਮੇਂ ਜੈਸੇ, ਕਿ ਛੋਟੇ ਸਾਹਿਬਜ਼ਾਦੇ ਨੇ ਨੀਲੇ ਬਸਤਰ ਪਾਏ ਹੋਏ ਸੀ। ਅਤੇ ਉਹਨਾਂ ਨੂੰ ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੇਟੇ, ਜਿਹਨਾਂ ਨੂੰ ਬਾਗੀ ਦੇ ਬੱਚੇ ਕਿਹਾ ਜਾ ਰਿਹਾ ਉਸ ਵੇਲੇ ਇਸਲਾਮ ਦੇ ਸ਼ਾਸਕਾਂ ਦੇ ਵੱਲੋਂ, ਉਹਨਾਂ ਨੂੰ ਲਿਜਾਇਆ ਕਿਵੇਂ ਕਿਹਾ? ਕੋਮਲ ਅੰਗ ਹਥੌੜੀ ਹਾਥਾ ਪਾਦ ਜੰਜੀਰ ਤਿਨਕੇ ਸਾਥਾ, ਹੱਥਾਂ ਨੂੰ ਵੀ ਜੰਜੀਰਾਂ ਬੰਨੀਆਂ ਹੋਈਆਂ ਅਤੇ ਪੈਰਾਂ ਦੇ ਵਿੱਚ ਵੀ ਜੰਜੀਰਾਂ ਪਾਈਆਂ ਹੋਈਆਂ। ਅਤੇ ਇਸ ਗ੍ਰੰਥ ਦਾ ਕਰਤਾ ਲਿਖਦਾ ਹੈ ਕਿ ਉਹਨਾਂ ਦੇ ਨਾਜ਼ੁਕ ਅੰਗਾਂ ਦੇ ਵਿੱਚੋਂ ਖੂਨ ਵਹਿ ਰਿਹਾ ਸੀ। ਹੁਣ ਜਦੋਂ ਉਹ ਛੋਟੀਆਂ ਛੋਟੀਆਂ ਮਾਸੂਮ ਜਿੰਦਾ ਛੋਟੇ ਸਾਹਿਬਜ਼ਾਦੇ ਜਦੋਂ ਵਜ਼ੀਰ ਖਾਂ ਦੇ ਦਰਬਾਰ ਦੇ ਵਿੱਚ ਜਾਂਦੇ ਨੇ ਤਾਂ ਉਸ ਵੇਲੇ ਜਿਹੜੇ ਉਹ ਫਤਿਹ ਦਾ ਨਾਰਾ ਬੁਲੰਦ ਕਰਦੇ ਨੇ ਉਹ ਕਹਿੰਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿਤਾਬ ਦੀ ਫੋਟੋ ਕਾਪੀ ਮੈਂ ਨਾਲ ਲੈ ਕੇ ਆਇਆ, ਉਹਦੇ ਵਿੱਚ ਲਿਖਿਆ ਕਿ ਸਾਹਿਬਜ਼ਾਦਿਆਂ ਨੇ ਭਾਰਤ ਮਾਤਾ ਕੀ ਜੈ ਕਿਹਾ ਉੱਥੇ ਜਾ ਕੇ। ਤੁਸੀਂ ਨਹੀਂ ਸੰਭਵ ਕਿ ਇਤਿਹਾਸ ਨੂੰ ਖਤਮ ਹੁੰਦਾ ਜਾਵੇਗਾ, ਸਰੋਤ ਖਤਮ ਹੋ ਗਏ, ਕੁਝ ਸੜਦੇ ਜਾ ਰਹੇ ਨੇ, ਕੁਝ ਸਾਡੇ ਘਰਾਂ 'ਚ ਗਲਦੇ ਜਾ ਰਹੇ ਨੇ, ਸਰੋਤ ਹੌਲੀ ਹੌਲੀ ਖਤਮ ਹੁੰਦੇ ਜਾ ਰਹੇ ਨੇ, ਜੋ ਸਾਡੀਆਂ ਹੱਥ ਲਿਖਤਾਂ ਸੀ ਉਹਨਾਂ ਨੂੰ ਪੜ੍ਹਨ ਦੀ ਪ੍ਰਕਿਰਿਆ ਖਤਮ ਹੁੰਦੀ ਜਾ ਰਹੀ ਹੈ, ਅਤੇ ਕੌਮ ਦੇ ਇਤਿਹਾਸ ਦੇ ਵਿੱਚ ਗੁਰਮਤ ਵਿਚਾਰਧਾਰਾ ਤੋਂ ਲੈ ਕੇ ਸਾਡੇ ਗੌਰਵਮਈ ਇਤਿਹਾਸ ਤੱਕ ਸਭ ਕੁਝ ਖਤਮ ਹੁੰਦਾ ਜਾ ਰਿਹਾ। ਮੇਰੇ 2 ਮਿੰਟ ਰਹਿ ਗਏ ਨੇ, ਸਬਜੈਕਟ ਮੇਰਾ ਇੰਨਾ ਲੰਮਾ ਸੀ ਕਿ ਜਿਹਦੇ ਵਾਸਤੇ ਸਾਨੂੰ 5-6 ਘੰਟਿਆਂ ਦੀ ਲੋੜ ਸੀ। ਮੈਂ ਕੇਵਲ 6600 ਕਿਤਾਬਾਂ ਦੇ ਰੈਫਰੈਂਸ ਦੇ ਵਿੱਚੋਂ ਤੁਹਾਡੇ ਨਾਲ 4 ਸਾਂਝੇ ਕੀਤੇ ਨੇ, 6600 ਕਿਤਾਬਾਂ ਜਿਨ੍ਹਾਂ ਦੇ ਵਿੱਚ ਤੁਸੀਂ ਗੁਰਮਤ ਵਿਰੋਧੀ ਅੰਸ਼ ਜਿਹੜੇ ਨੇ ਉਹ ਮਿਲ ਜਾਂਦੇ ਨੇ ਕਿ ਕਿਸ ਤਰ੍ਹਾਂ ਦੇ ਨਾਲ ਉਹ ਕਿੰਨੀ ਗਿਣਤੀ 'ਚ ਛਪ ਰਹੀਆਂ ਨੇ, ਕਿੰਨੇ ਵਿਦਵਾਨ ਉਹਨਾਂ ਨੂੰ ਸਿੱਖ ਧਰਮ ਦੇ ਖਿਲਾਫ ਲਿਖ ਰਹੇ ਨੇ, ਅਤੇ ਅਸੀਂ ਕਿੰਨੇ ਕੁ ਔਰਗੇਨਾਈਜ਼ ਅਤੇ ਅਸੀਂ ਕੀ ਕਰ ਸਕਾਂਗੇ ਜੇ ਆਪਣਾ ਇਤਿਹਾਸ ਨਾ ਸੰਭਾਲਿਆ ਤਾਂ। 1-2 ਕਲਮਾਂ ਜਾਂ ਮੈਂ ਜਾਂ ਕੋਈ ਹੋਰ ਵੀਰ ਬੈਠਾ ਸੀ, ਕਿੰਨਾ ਕੁ ਉਹਨਾਂ ਦਾ ਮੁਕਾਬਲਾ ਕਰ ਲਵਾਂਗੇ ਜਿੰਨਾ ਚਿਰ ਤੱਕ ਅਸੀਂ ਔਰਗੇਨਾਈਜ਼ਡ ਹੋ ਕੇ ਆਪਣੇ ਇਤਿਹਾਸ ਨੂੰ ਨਹੀਂ ਸਾਂਭਾਂਗੇ। ਇਹ ਕੋਈ ਹਥਿਆਰ ਚਲਾਉਣ ਦੀ ਗੱਲ ਨਹੀਂ, ਗੱਲ ਤਾਂ ਕਲਮ ਚਲਾਉਣ ਦੀ ਹੈ ਕਿ ਅਸੀਂ ਆਪਣੇ ਵਿਰਸੇ ਨੂੰ ਆਪਣੇ ਇਤਿਹਾਸ ਨੂੰ ਸਾਂਭੀਏ, ਥੋੜ੍ਹਾ ਬਹੁਤਾ ਆਪਣੇ ਸਮੇਂ ਦਾ ਦਸਵੰਧ ਕੱਢ ਕੇ ਕਮ ਸੇ ਕਮ ਇਤਿਹਾਸ ਨੂੰ ਪੜ੍ਹੀਏ ਤਾਂ ਸਹੀ ਕਿ ਸਾਡਾ ਇਤਿਹਾਸ ਕੀ ਸੀ। ਅਸੀਂ ਤਾਂ ਉਸ ਇਤਿਹਾਸ ਦੇ ਵਾਰਸ ਹੈ ਗੁਰੂ ਸਵਾਰਿਓ, ਜਿਹਦੇ ਬਾਰੇ ਅੱਜ ਕਿਹਾ ਜਾ ਰਿਹਾ ਕਿ ਹਰੀ ਸਿੰਘ ਨਲੂਆ ਹਿੰਦੂ ਜਰਨੈਲ ਸੀ। ਕਿਤਾਬ ਵਰੁਣ ਕੌਸ਼ਿਕ ਦੀ ਲਿਖੀ ਹੈ, ਉਹਦੇ 'ਚ ਲਿਖਿਆ ਕਿ ਹਰੀ ਸਿੰਘ ਨਲੂਆ ਹਿੰਦੂ ਜਰਨੈਲ ਸੀ, ਉਹਦੇ ਕੇਸ ਕਤਲ ਕੀਤੇ ਹੋਏ ਸੀ, ਉਹ ਮੰਦਰਾਂ ਦੀ ਪੂਜਾ ਕਰਿਆ ਕਰਦਾ ਸੀ ਅਤੇ ਉਹਦੀ ਇੱਕ ਬਹੁਤ ਵੱਡੀ ਹਿੰਦੂ ਫੌਜ ਸੀ। ਉਸ ਦੇ ਬਾਰੇ ਬਹੁਤ ਕੁਝ ਹੋਰ ਵੀ ਗਲਤ ਬਿਆਨੀਆਂ ਕੀਤੀਆਂ ਨੇ ਕਿ ਉਹ ਮਸਜਿਦਾਂ ਨੂੰ ਅੱਗ ਲਾਇਆ ਕਰਦਾ ਸੀ, ਉਹ ਮੁਸਲਮਾਨਾਂ ਨੂੰ ਮਾਰਿਆ ਕਰਦਾ ਸੀ। ਉਸ ਕਿਤਾਬ ਦੇ ਵਿੱਚ ਇੱਕ ਛੋਟੀ ਜਿਹੀ ਕਿਤਾਬ ਹੈ 134 ਸਫ਼ੇ ਦੀ, ਅਤੇ 64 ਗਲਤੀਆਂ ਨੇ ਉਹਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਇਤਿਹਾਸ ਨੂੰ ਖਤਮ ਕੀਤਾ ਜਾ ਰਿਹਾ। ਉਸ ਗੱਲ ਤੋਂ ਹੀ ਮੈਂ ਇੱਕ ਗੱਲ ਉਸ ਕੌਮ ਦੇ ਜਰਨੈਲ ਤੋਂ ਹੀ ਸਮਾਪਤੀ ਕਰਦਾ, ਵਕਤ ਵੀ ਸਮਾਪਤ ਹੈ। ਹਰੀ ਸਿੰਘ ਨਲੂਏ ਦਾ ਨਾਮ ਨਲੂਆ ਇਸ ਕਰਕੇ ਪਿਆ ਕਿਉਂਕਿ ਪ੍ਰਾਚੀਨ ਭਾਰਤੀ ਪਰੰਪਰਾ ਦੇ ਵਿੱਚ ਰਾਜੇ ਨਲ ਦੇ ਬਾਰੇ ਕੁਝ ਕਥਾਵਾਂ ਨੇ ਕਿ ਉਹ ਸ਼ੇਰ ਦਾ ਸ਼ਿਕਾਰ ਕਰਿਆ ਕਰਦਾ ਸੀ। ਜਦੋਂ ਬੜੀ ਛੋਟੀ ਉਮਰ ਦੇ ਵਿੱਚ 14 ਸਾਲ ਦੀ ਉਮਰ ਦੇ ਵਿੱਚ ਸਰਦਾਰ ਹਰੀ ਸਿੰਘ ਨਲੂਏ ਨੇ ਸ਼ੇਰ ਦਾ ਸ਼ਿਕਾਰ ਕੀਤਾ ਤਾਂ ਉਸ ਵੇਲੇ ਜਥੇ ਦੇ ਖਾੜਕੂ ਜਿਹੜੇ ਆਪਣੇ ਜਥੇ ਦੇ ਸਿੰਘ ਸੀ ਉਹਦੇ ਨਾਲ ਦੇ ਉਹਨਾਂ ਨੇ ਨਲੂਆ ਸ਼ਬਦ ਵਰਤਿਆ ਕਿ ਸ਼ੇਰ ਦਾ ਸ਼ਿਕਾਰ ਕਰ ਲਈਦਾ। 2-3 ਵਾਰੀ ਹੋਰ ਵੀ ਸ਼ੇਰ ਦਾ ਸ਼ਿਕਾਰ ਕੀਤਾ। ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਡੋਗਰੇ ਆ ਗਏ ਤਾਂ ਉਹਨਾਂ ਨੂੰ ਇਹ ਪਤਾ ਸੀ ਕਿ ਜਿੰਨਾ ਚਿਰ ਤੱਕ ਮਹਾਰਾਜਾ ਰਣਜੀਤ ਸਿੰਘ ਦੇ ਇਹ ਜਰਨੈਲ ਜਿਉਂਦੇ ਨੇ, ਹਰੀ ਸਿੰਘ ਨਲੂਏ ਵਰਗੇ, ਅਕਾਲੀ ਫੂਲਾ ਸਿੰਘ ਵਰਗੇ, ਸ਼ਾਮ ਸਿੰਘ ਅਟਾਰੀ ਵਰਗੇ, ਉਹਨਾਂ ਚਿਰ ਤੱਕ ਸਾਡੀਆਂ ਚਾਲਾਂ ਨਹੀਂ ਚੱਲ ਸਕਦੀਆਂ। ਹੋਲੇ ਮਹੱਲੇ ਦੇ ਦਿਨਾਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਬਹੁਤ ਵੱਡਾ ਇੱਕ ਦੀਵਾਨ ਲਾਇਆ ਕਰਦੇ ਸੀ ਜਿਸ 'ਚ ਸ਼ਸਤਰ ਵਿੱਦਿਆ ਦੇ ਜ਼ੋਹਰ ਵਿਖਾਏ ਜਾਂਦੇ ਸੀ। ਧਿਆਨ ਸਿੰਘ ਡੋਗਰਾ ਰਣਜੀਤ ਸਿੰਘ ਨੂੰ ਕਹਿੰਦਾ ਹੈ, ਕਹਿੰਦਾ ਸ਼ੇਰੇ ਪੰਜਾਬ ਸਰਕਾਰੇ ਖਾਲਸਾ, ਤੁਸੀਂ ਕਹਿੰਦੇ ਹੋ ਕਿ ਹਰੀ ਸਿੰਘ ਨਲੂਆ ਸ਼ੇਰ ਦਾ ਸ਼ਿਕਾਰ ਕਰ ਲੈਂਦਾ ਹੈ, ਅਤੇ ਜਿੰਨਾ ਚਿਰ ਤੱਕ ਅਸੀਂ ਅੱਖੀਂ ਨਹੀਂ ਵੇਖਦੇ ਅਸੀਂ ਕਿਵੇਂ ਮੰਨੀਏ ਕਿ ਤੁਹਾਡਾ ਇਹ ਜਰਨੈਲ ਸ਼ੇਰ ਦਾ ਸ਼ਿਕਾਰ ਕਰਦਾ ਹੈ। ਸ਼ੇਰੇ ਪੰਜਾਬ ਰਣਜੀਤ ਸਿੰਘ ਨੇ ਕਿਹਾ ਕਿ ਤੁਸੀਂ ਸ਼ੇਰ ਲਿਆਓ, ਸ਼ਿਕਾਰ ਇਹ ਕਰ ਦੇਵੇਗਾ ਮੇਰਾ ਸ਼ੇਰ। ਉਹਨਾਂ ਨੇ ਪਹਿਲਾਂ ਹੀ ਆਪਣੀ ਚਾਲ ਦੇ ਮੁਤਾਬਕ ਜੰਗਲ ਦੇ ਵਿੱਚੋਂ ਇੱਕ ਬੜਾ ਖੂੰਖਾਰ ਆਦਮਖੋਰ ਸ਼ੇਰ ਫੜ ਕੇ ਲਿਆਂਦਾ ਸੀ, ਉਹਨੂੰ ਛੱਡ ਦਿੱਤਾ ਉਸ ਮੈਦਾਨ ਦੇ ਵਿੱਚ, ਅਤੇ ਦੂਜੇ ਪਾਸੇ ਕੌਮ ਦਾ ਜਰਨੈਲ ਹਰੀ ਸਿੰਘ ਨਲੂਆ ਉੱਠਿਆ।
ਫਤਿਹ ਬੁਲਾ ਕੇ ਮੈਦਾਨ ਦੇ ਵਿੱਚ ਗਿਆ। ਉਸ ਆਦਮਖੋਰ ਸ਼ੇਰ ਦੇ ਨਾਲ ਹਰੀ ਸਿੰਘ ਨਲੂਏ ਦੀ ਲੜਾਈ ਹੋਈ। ਇਤਿਹਾਸ ਗਵਾਹ ਇਸ ਚੀਜ਼ ਦਾ। ਬੜਾ ਚਿਰ ਤੱਕ ਘਮਸਾਨ ਦੀ ਲੜਾਈ ਹੁੰਦੀ ਰਹੀ। ਅਖੀਰ ਕੌਮ ਦੇ ਜਰਨੈਲ ਹਰੀ ਸਿੰਘ ਨਲੂਏ ਨੇ ਸ਼ੇਰ ਨੂੰ ਚਬਾੜਿਆਂ ਤੋਂ ਫੜ ਕੇ ਪਾੜ ਦਿੱਤਾ। ਇੱਕ ਛੋਟੀ ਗੱਲ ਨਹੀਂ ਹੁੰਦੀ, ਜਿਹੜਾ ਸ਼ੇਰ ਹੁੰਦਾ ਉਹਦੇ ਚਬਾੜਿਆਂ ਦਾ ਜਿਹੜਾ ਪ੍ਰੈਸ਼ਰ ਹੈ 936 pounds ਪਰ ਸਕੇਅਰ ਇੰਚ ਹੁੰਦਾ ਹੈ। ਕੋਈ ਮਰਦ ਸੂਰਮਾ ਹੈ ਜਿਹੜਾ ਉਸਨੂੰ ਖੋਲ ਸਕੇ। ਜਦੋਂ ਸ਼ੇਰ ਨੂੰ ਮਾਰਨ ਤੋਂ ਬਾਅਦ ਹਰੀ ਸਿੰਘ ਨਲੂਆ ਰਣਜੀਤ ਸਿੰਘ ਦੇ ਵੱਲ ਆ ਰਿਹਾ ਹੈ ਤਾਂ ਰਣਜੀਤ ਸਿੰਘ ਉਹਨੂੰ ਇੱਕ ਇਨਾਮ ਦੇਣ ਲੱਗਾ ਤਾਂ ਕੌਮ ਦੇ ਜਰਨੈਲ ਹਰੀ ਸਿੰਘ ਨਲੂਏ ਨੇ ਰਣਜੀਤ ਸਿੰਘ ਨੂੰ ਇੱਕ ਗੱਲ ਕਹੀ ਸੀ, ਮਹਾਰਾਜਾ ਇਨਾਮ ਦੀ ਲੋੜ ਨਹੀਂ, ਮੇਰੇ ਕੋਲ ਸ਼ੇਰ ਤਾਂ ਭਾਵੇਂ ਇੱਕ ਰੋਜ਼ ਮਰਵਾ ਲਿਆ ਕਰ, ਪਰ ਜਿੱਦਣ ਤੇਰਾ ਨਲੂਆ ਸ਼ੇਰ ਨਾ ਰਿਹਾ ਤੇਰੀ ਸਿੱਖੀ ਵੀ ਇਹਨਾਂ ਗਿੱਦੜਾਂ ਨੇ ਖਾ ਲੈਣੀ ਹੈ। ਉਹੀ ਹਾਲ ਸਾਡੇ ਰਾਜ ਦਾ ਹੋਇਆ। ਅੱਜ ਸਾਡੇ ਜੋ ਸੂਰਬੀਰਤਾ, ਅੱਜ ਸਾਡੇ ਜੋ ਅਣਖ, ਉਹ ਵਿਰਸਾ, ਉਹ ਦਲੇਰੀ, ਸਭ ਕੁਝ ਖਤਮ ਹੁੰਦਾ ਜਾ ਰਿਹਾ, ਜਿਹਦੇ ਕਰਕੇ ਜਿਹਨਾਂ ਲੋਕਾਂ ਦੇ ਕੋਲ ਧਰਮ ਦੀ ਕੋਈ ਵਿਚਾਰਧਾਰਾ, ਕੋਈ ਮਰਿਆਦਾ, ਕੋਈ ਇਤਿਹਾਸ, ਕੋਈ ਸੰਕਲਪ, ਕੋਈ ਸਿਧਾਂਤ ਨਹੀਂ, ਉਹ ਅੱਜ ਸਾਡੇ ਇਤਿਹਾਸ ਨੂੰ ਵਿਗਾੜਦੇ ਜਾ ਰਹੇ ਨੇ। ਪਿਛਲੀ ਫੇਰੀ ਦੌਰਾਨ ਮੈਂ ਬੇਨਤੀਆਂ ਕੀਤੀਆਂ ਸੀ ਕਿ ਅਕਸਰ ਜਦੋਂ ਵੀ ਕੋਈ ਪ੍ਰਚਾਰਕ ਆਉਂਦਾ ਅਸੀਂ ਸੋਚਦੇ ਹਾਂ ਕਿ ਸ਼ਾਇਦ ਕੇਵਲ ਮਾਇਆ ਕਰਕੇ ਹੀ ਇਹ ਸਭ ਕੁਝ ਹੋ ਰਿਹਾ। ਮੈਂ ਵਾਰ ਵਾਰ ਕਹਿੰਦਾ ਕਿ ਮਾਇਆ ਠੀਕ ਆ, ਚੱਲ ਰਹੇ ਕਾਰਜਾਂ ਦੇ ਵਿੱਚ ਫਾਈਨੈਂਸ਼ੀਅਲ ਸੋਰਸ ਵੀ ਕਿਤੇ ਕਿਤੇ ਸਾਡੇ ਮਦਦਗਾਰ ਹੁੰਦੇ ਨੇ, ਪਰ ਮਾਇਆ ਦੇ ਨਾਲੋਂ ਸਾਨੂੰ ਸਭ ਤੋਂ ਵੱਡੀ ਦਸਵੰਧ ਦੀ ਲੋੜ ਹੈ, ਸਮੇਂ ਦੇ ਦਸਵੰਧ ਦੀ। ਅਸੀਂ ਆਪਣੇ ਸਮੇਂ ਦਾ ਦਸਵੰਧ ਕਰੀਏ, ਅਸੀਂ ਆਪਣੇ ਸਮੇਂ ਦੇ ਵਿੱਚੋਂ ਕੁਝ ਸਮਾਂ ਲਾ ਕੇ ਆਪਣੇ ਇਤਿਹਾਸ ਨੂੰ ਪੜ੍ਹੀਏ, ਜਿਹੜਾ ਇਤਿਹਾਸ ਵਿਗਾੜਿਆ ਜਾ ਰਿਹਾ ਉਹਦਾ ਚਿੰਤਨ ਕਰੀਏ, ਆਪਣੇ ਇਤਿਹਾਸ ਦੀ ਰੀਰਾਈਟਿੰਗ ਵਾਲੇ ਪਾਸੇ, ਦੁਬਾਰਾ ਲਿਖਤ ਵਾਲੇ ਪਾਸੇ ਆਈਏ, ਜਿਹੜਾ ਇਤਿਹਾਸ ਅੱਜ ਸਮੇਂ ਦੀ ਧੂੜ ਦੇ ਵਿੱਚ ਹੌਲੀ ਹੌਲੀ ਖਤਮ ਹੁੰਦਾ ਜਾ ਰਿਹਾ। ਕਿਤੇ ਇਹ ਨਾ ਹੋਵੇ ਕੁਝ ਸਮੇਂ ਬਾਅਦ ਵੋ ਵਕਤ ਵੀ ਦੇਖੇ ਹੈ, ਤਾਰੀਖ ਕੀ ਰਾਹੋਂ ਨੇ ਲਮਹੋਂ ਨੇ ਖਤਾ ਕੀ ਸਦੀਓ ਨੇ ਸਜ਼ਾ ਪਾਈ। ਕਿਤੇ ਇਹ ਨਾ ਹੋਵੇ ਸਾਡਾ ਇਤਿਹਾਸਿਕ ਵਿਰਸਾ ਸਮੇਂ ਦੀ ਧੂੜ ਦੇ ਵਿੱਚ ਹੌਲੀ ਹੌਲੀ ਖਤਮ ਹੁੰਦਾ ਜਾਵੇ, ਕਿਉਂਕਿ ਬਹੁਤ ਹੋ ਰਿਹਾ ਅਤੇ ਬਹੁਤ ਹੋ ਗਿਆ। ਕਈ ਐਸੀਆਂ ਸਾਡੀਆਂ ਕਿਤਾਬਾਂ ਅੱਜ ਇਤਿਹਾਸ ਦੇ ਵਿੱਚ ਖਤਮ ਹੋ ਗਈਆਂ ਨੇ ਜਿਨ੍ਹਾਂ ਦੇ ਸਾਡੇ ਕੋਲ ਅਸਲੀ ਖਰੜੇ ਨਹੀਂ ਹੈਗੇ, ਅਤੇ ਜਿਹੜੇ ਹੈ ਨੇ ਉਹਨਾਂ ਨੂੰ ਸੰਭਾਲਣ ਦਾ ਉਪਰਾਲਾ ਜ਼ਰੂਰ ਕਰੀਏ। ਵਕਤ ਮੈਂ ਥੋੜ੍ਹਾ ਜਿਹਾ 5 ਮਿੰਟ ਉੱਪਰ ਲੈ ਗਿਆ, ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਫਤਿਹ ਦੀ ਸਾਂਝ ਕੋਈ ਰਸਨਾ ਵਾਂਝੀ ਨਾ ਰਹੇ, ਗੱਜ ਕੇ ਆਖਿਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਹਿਬ ਸਿੰਘ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਂ ਕੇ ਉਹਨਾਂ ਦਾ ਧੰਨਵਾਦ, ਜਿਹੜੇ ਕਿ ਗੁਰੂ ਘਰ ਵਿਖੇ ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਹਿਚਨ ਵਿਖੇ ਆਏ ਹੋਏ ਹਨ ਅਤੇ ਬਹੁਤ ਹੀ ਵਿਸਥਾਰ ਰੂਪ ਦੇ ਵਿੱਚ ਉਹਨਾਂ ਮਸਲਿਆਂ 'ਤੇ ਆਪਾਂ ਨੂੰ ਚਾਨਣਾ ਪਾਇਆ ਹੈ ਕਿ ਇਤਿਹਾਸ ਬਾਰੇ, ਸਿੱਖ ਇਤਿਹਾਸ ਜੋ ਇਤਨਾ ਮਹਿੰਗਾ ਇਤਿਹਾਸ ਹੈ ਉਸਨੂੰ ਕਿਸ ਤਰ੍ਹਾਂ ਮੋੜਿਆ ਤਰੋੜਿਆ ਜਾ ਰਿਹਾ ਹੈ ਤਾਂ ਕਿ ਜੋ ਕੌਮ ਦੀ ਪਛਾਣ ਹੈ ਸਾਡੇ ਵਿੱਚ ਨਾ ਰਹੇ, ਅਗਾਂਹ ਆਉਣ ਵਾਲੀਆਂ ਪਨੀਰੀਆਂ ਵਿੱਚ ਨਾ ਰਹੇ। ਕਿਉਂਕਿ ਜੇ ਆਪਣੇ ਕੋਲ ਅੱਜ ਇਤਿਹਾਸ ਮਾੜਾ ਮੋਟਾ ਸਾਂਭਿਆ ਹੈ ਉਹ ਤਦੇ ਹੀ ਹੈ ਕਿ ਜਿਹੜੇ ਪ੍ਰਚਾਰਕ ਆਪਾਂ ਸੁਣਦੇ ਆ ਰਹੇ ਹਾਂ ਛੋਟੇ ਬਚਪਨ ਤੋਂ ਲੈ ਕੇ ਹੁਣ ਤਾਈਂ, ਕੁਛ ਨਾ ਕੁਛ ਆਪਣੇ ਵਿੱਚ ਉਹਨਾਂ ਦਾ ਜੋ ਇਤਿਹਾਸ ਦੱਸਿਆ ਹੋਇਆ, ਇੱਕ ਤਾਂ ਮਨ ਨੂੰ ਵੀ ਲੱਗਦਾ ਵੀ ਠੀਕ ਆ, ਗੁਰੂ ਸਾਹਿਬ ਨੇ ਕੁਰਬਾਨੀ ਕੀਤੀ, ਸਿੰਘਾਂ ਨੇ ਸ਼ਹੀਦੀਆਂ ਪਾਈਆਂ, ਹਰੀ ਸਿੰਘ ਨਲੂਆ ਇਹੋ ਜਿਹਾ ਵੱਡਾ ਜਰਨੈਲ ਸੀ ਜਿਹੜਾ ਨਾ ਕੋਈ ਹੋਇਆ ਉਹਦੇ ਵਰਗਾ ਜਰਨੈਲ ਅਤੇ ਨਾ ਹੋਣਾ ਵੀ ਹੈ, ਜੋ ਇੱਕ ਆਪਣੇ ਆਪ ਮਿਸਾਲ ਹੈ। ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ ਜਿਨ੍ਹਾਂ ਦੀ ਆਪਾਂ ਪ੍ਰਕਾਸ਼ ਉਤਸਵ ਕੁਛ ਦਿਨ ਪਹਿਲਾਂ ਸੀ, ਇਹੋ ਜਿਹੇ ਮਹਾਨ ਸੂਰਬੀਰ ਯੋਧੇ ਇਸ ਪੰਥ ਦੇ, ਫਿਰ ਵੀ ਆਪਾਂ ਉਹਨਾਂ ਦੇ ਜੋ ਦੱਸੇ ਹੋਏ ਮਾਰਗ ਜਾਂ ਜੋ ਉਹਨਾਂ ਦੀਆਂ ਕੁਰਬਾਨੀਆਂ ਸੀ ਉਹਨਾਂ ਦਾ ਆਪਾਂ ਫਿਰ ਵੀ ਮੁੱਲ ਨਹੀਂ ਪਾਉਂਦੇ, ਫਿਰ ਵੀ ਆਪਾਂ ਉਹਨਾਂ ਦੀ ਪਛਾਣ ਨਹੀਂ ਕਰਦੇ। ਬੜੇ ਵਿਸਤਾਰ ਰੂਪ ਦੇ ਵਿੱਚ ਜਿਸ ਤਰ੍ਹਾਂ ਇਤਿਹਾਸ ਦੀ ਗੱਲ ਕੀਤੀ ਹੈ, ਥੋੜ੍ਹਾ ਜਿਹਾ ਮੈਂ ਵੀ ਕੋਸ਼ਿਸ਼ ਕਰੂੰਗਾ ਕਿ ਇੰਗਲਿਸ਼ ਵਿੱਚ ਵੀ ਦੱਸਿਆ ਜਾਵੇ ਜੋ ਡਾਕਟਰ ਸਾਹਿਬ ਨੇ ਆਪਣੇ ਨਾਲ ਵਚਨ ਸਾਂਝੇ ਕੀਤੇ ਹਨ, ਕਿਉਂਕਿ ਵਡਮੁੱਲੇ ਹਨ ਅਤੇ ਅਗਾਂਹ ਦੀ ਜੋ ਖਾਸ ਤੌਰ 'ਤੇ ਜੋ ਵੈਸਟ ਵਿੱਚ ਕਮਿਊਨਿਟੀ ਹੈ ਉਹਨਾਂ ਨੂੰ ਵੀ ਲੋੜ ਆ ਇੱਕ ਪਛਾਣਨ ਦੀ ਕਿ ਡਾਕਟਰ ਸਾਹਿਬ ਨੇ ਕੀ ਸਾਨੂੰ ਚੇਤਾਵਨੀ ਦਿੱਤੀ ਹੈ। ਅਤੇ ਫਿਰ ਜੋ ਆਪਾਂ ਸਵਾਲ ਜਾਂ ਕੋਈ ਹੋਰ ਵਿਚਾਰ ਕਿਸੇ ਨੇ ਦੇਣੇ ਕਰਨੇ ਜ਼ਰੂਰ ਦੇਵੋ ਤਾਂ ਕਿ ਇੱਕ ਆਪਾਂ ਡਾਕਟਰ ਸਾਹਿਬ ਤੋਂ ਲਾਭ ਵੀ ਲੈ ਸਕੀਏ ਅਤੇ ਆਪਾਂ ਵੀ ਗਾਂਹ ਸੋਚੀਏ। ਇੱਕ ਗੁਰੂ ਘਰ ਦੇ ਹੁੰਦਿਆਂ ਜਿਸ ਤਰ੍ਹਾਂ ਉਹਨੇ ਦੱਸਿਆ ਹੈ ਕਿ ਕਿਤਨੇ ਹਿੰਦੁਸਤਾਨ ਦੇ ਵਿੱਚ ਇਹੋ ਜਿਹੇ ਵਿਚਾਰ ਵਟਾਂਦਰਾ ਲੈਕਚਰ ਸੈਮੀਨਾਰ, ਉਹਨੇ ਇਹ ਨਹੀਂ ਕਿਹਾ ਵੀ ਸਾਲਾਂ ਵਧੀ,
ਜਾਂ ਮਹੀਨੇਵਾਰੀ ਜਾਂ ਹਫ਼ਤਾਵਾਰੀ ਰੋਜ਼ਾਨਾ ਹੁੰਦੇ ਨੇ। 732 ਤਾਂ ਪੰਜਾਬ ਦੇ ਵਿੱਚ ਹੀ ਹੁੰਦੇ ਆ। ਤਾਂ ਆਪਾਂ ਇੱਥੇ ਆ ਤਾਂ ਜਾਂਦੇ ਜ਼ਰੂਰ ਗੁਰੂ ਘਰਾਂ ਦੇ ਵਿੱਚ, ਆਪਾਂ ਤਾਂ ਇੰਨਾ ਕੁ ਦੇਖਦੇ ਹਾਂ ਸਾਨੂੰ ਪ੍ਰਸ਼ਾਦ ਅੱਜ ਮਿਲਿਆ ਕਿ ਨਹੀਂ ਮਿਲਿਆ, ਆਪਾਂ ਕੋਈ ਸ਼ਬਦ ਦੀ ਪਛਾਣ ਨਹੀਂ ਕਰਦੇ ਨਾ ਵਿਚਾਰ ਹੀ ਕਰਦੇ ਹਾਂ। ਸੋ ਆਈ ਵੁੱਡ ਲਾਈਕ ਟੂ ਥੈਂਕ ਫਸਟਲੀ ਡਾਕਟਰ ਸੁਖਪ੍ਰੀਤ ਸਿੰਘ ਜੀ ਉਦਕੇ ਹੂਜ਼ ਕਮ ਟੂ ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਹਿਚਿਨ ਟੁਨਾਈਟ ਫੋਰ ਵੈਰੀ ਫੈਕਚੁਅਲ ਲੈਕਚਰ ਦੈਟ ਦੇ ਹੈਵ ਗਿਵਨ ਅਸ। They've taught extensively, I think, in the few minutes that they did take. I, for one, would say that they can have more time and should take more time, because time in these sort of things, these sort of lectures, should never be restricted. You have all sat there very calmly and listened to Dr. Sukhpreet Singh Jodhoke, who's given us some hints, some examples of where our history is being distorted. Mainly in India, in the educational establishments, in the books, our history is being distorted. They gave the example where we all know and have full faith and belief that our ninth Guru, Guru Tegh Bahadur Ji Maharaj, sacrificed themselves for another faith, for freedom of religion. Guru Sahib, being a Sikh, sacrificed themselves for the Hindu religion. Dr. Sukhpreet Singh Ji has given us the example in today's history, in today's books, written by Hindu scholars. They write that Guru Sahib Ji did not give Shahidi. Guru Sahib Ji was punished. Why was Guru Sahib Ji punished? Because the Sikhs, they started suppressing the people in India, particularly in the Punjab. They started collecting unauthorized taxes, and they became themselves, and therefore the rulers had to sort them out. So Guru Sahib was punished. And that's why Guru Sahib was beheaded in Chandni Chowk in Delhi. These are examples of how our history is being distorted. We can sit here and think, oh, maybe that might be right. But in my opinion, if we are the Sikhs of the true Guru, Guru Granth Sahib Ji Maharaj, then we should have no shadow of any doubt. Guru Sahib Ji gave Shahidi, sacrificed themselves for freedom of religion, for another religion. The other example they give, on the one hand, we Sikhs are oppressors. We didn't look out for the needy, for the poor. We oppressed them. But on the other hand, Guru Nanak Dev Ji visited Ayodhya, which is very much linked to Ramchandra Ji. And Guru Sahib Ji went there because they went to see the place of their forefathers. So by analogy, if that Ramchandra is Guru Nanak Dev Ji's forefather, then Ramchandra must be our forefather, and therefore we are Hindus. This is our history being distorted. A prime example, Bandi Chhod Divas. How many of us actually know what Bandi Chhod Divas is? Because we do not celebrate it. We celebrate Diwali. We come along to the Gurdwara, light the candles, light the Diwe. We all have a good time, bit of a laugh and a joke. We don't even concentrate that we're the Gurdwara Sahib. We don't even listen to the Kirtan or even listen to our rich history. But we've linked it to Diwali, which I would say at the end of the day, theek hai. For the Hindu Dharma, they celebrate Diwali, all well and good. But we should not forget our historical days. So now, the Hindu faith, they have over 3,000 scholars trying to convert their mythology into reality, to try and to link it to chronology, giving it dates. And as Dr. Sukhpreet Singh Ji has just said, their scholars are trying to work out when their Diwali should be. Should it be in October, November, Bandi Chhod Divas, where we've been celebrating since I can remember, and probably from even my elders can remember? Or are we going to move it to the period of 15th to 26th of March, I think Dr. Sahib said, because that's where the Hindu scholars think Diwali should be celebrated? Our history being distorted. Our history is being distorted, but we have no response. Why do we have no response? Because we do not do any research ourselves.
we don't read our history. Or if we do read our history, and like I said earlier, if one particular writer has written something against our belief, against our faith, then we think, oh, that must be right. But what I've heard and read, especially with Gurbani, we pick up things which are in effect anti-Gurbani, written by Sikh scholars or so-called Sikh scholars, and we think that must be right rather than Gurbani. Our focal point, central point, must be Gurbani. And from there, we can learn and accept our faith, the rich history that it has. There are those scholars out there who will never believe that Baba Deep Singh Ji could fight without their head. But if you have faith, if you learn about Baba Deep Singh Ji's kamai in terms of Nambani, if you learn about their life and what they gained from that life, then nothing is impossible for a Sikh. We need that jardikala, as Bhai Sahib said. We need to have that pride in ourselves. And because of the lack of pride, we are getting oppressed from many, many sides. But that pride, that jardikala, can only be achieved through Naam Simran. It's not about reading books. It's not about keep listening to lectures. As we heard today in the Diwan, our religion is about action. It's not about just sitting passively and listening. Oh yes, that was a good lecture today. Dr. Sukhbir Singh spoke very, very well. Santokh wasn't so good, etc., etc. It's about what are we doing for ourselves. Each individually, it's a DIY term, do it yourself. Nobody can spoon feed this to you. So you must take up the challenge. Sab to pehla ta kamai di gal hai. Naam simran bani naal judna. Jede vichon chadhdi kala sikh de vich paida honi honi hai. Je kitaban padhi jayenge, lecturer suni jayenge, oh ji vadhiya si, aaj badi mehnat de naal, do tinna dinan de vich aapa 60-70 jane ikatthe ho gaye, bahut ji bahut sohna ho gaya ji program. Gharan nu sun ke aapa chal gaye. Ohde vich koi fayda nahi hai. ठीक है चैनल पर आ गए अज आप भी देख रहे हैं जो अपने नहीं वीर भैन पहुँच सके वो भी देख लेंगे जी फलाना भी गया से फलाना भी आया पर कमाई की गल जो तो डॉक्टर साहब दस दे जब आप नहीं आप खोज करते आप इतिहास सुनते पढ़ते नहीं विचार नहीं करते आप उत्थे बैठे रहने हैं सब तो पहले जो चढ़ती कला वीर रस की गल आ नाम बाणी तो मिलनी जो बाबा दीप सिंह जी एडी कुरबानी दे गए ने पर उन्होंने जो जीवन से आप पड़चोल पहलों कली गए फिर पता लगता है कुरबानी सिख दे कोल किस तरह दे सकते हैं बाबा दीप सिंह तो अपने इतिहास में शहीद होए ने पर आप अखां के सामने सिख शहीद होंदे ने हो रहे हैं आ 30 सालों के आपां नूं पता जो होया पंजाब दे विच पर उन्हां विच भी वीर रस सी उन्हां विच भी धर्म सी उन्हां विच एक यकीन सी एक दृढ़ता सी वी जो असीं गुरू जो अपना है साडा तां है ही नहीं गुरु दा आपां अपना वार देना वो नाम कमाई बाणी दे नाल हुंदा है सो जो अगला प्रोग्राम है वो इस तरह है कि आप कोल जाके कोई विचार भी दे सकते हैं कोई सवाल भी पूछ सकते हैं जिस तरह अपने पास बलजिंदर सिंह जी राठौर वो भी आए हैं अपना प्रोग्राम सिख चैनल ते फ्यूचर सिख लीडर वो भी पेश करते हैं हफ्तावारी हरकमल सिंह जो कि अपना लोकल नौजवान है वो भी हैं तुसी अपने विचार भी दे सकते जिस तरह भाई साहब ने कई विचार रखे हैं एक सवाल जरूर है आप गल तो करी जाने इतिहास इस तरह मोड़ तोड़ जां किदां भी भाई साहब ने कुछ झलकी तो दसी आपां नूं पर की अज की जो सिख लीडरशिप है उन्हां दा कोई फर्ज नहीं बनता जे फर्ज बनता तो क्यों करके नहीं क्यों नहीं रहे ये दास वालों पहला सवाल है पैनल नूं तां कि जो विचार आप शुरू कर सकीए सो उस तो बाद आप जी अपने अपने विचार दिओ सवाल भी पुछो तो आप बड़े ब्रीफली आप जवाब देंगे तां कि संगत की जो इंटरैक्शन हो सके सो भाई साहब नूं पहला विचार जो है उन्होंने पुछते हैं भी जो ये आप कहने साढ़े ते इन्ने हमले होंगे इतिहास जो है साड़ी सिख लीडरशिप का की फर्ज बनता है कि नहीं बनता जो तुसी सचेत कर रहे संगतों को क्यों गुरु घर के स्टेजा जो प्रचारक भी आते हैं क्यों नहीं सचेत कर रहे ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰ ਜੀ ਦਾ ਸਵਾਲ ਹੈ ਕਿ ਸਾਡੀ ਸਿੱਖ ਲੀਡਰਸ਼ਿਪ ਇਸ ਗੱਲ ਤੋਂ ਅਣਜਾਣ ਕਿਉਂ ਹੈ ਜਾਂ ਇਸ ਦੇ ਬਾਰੇ ਜੋ ਕੁਛ ਅਸੀਂ ਹੱਲ ਕਰ ਸਕਦੇ ਹਾਂ ਉਹਦੇ ਬਾਰੇ ਅਵੇਸਲਾਪਨ ਕਿਉਂ
ਜਾਂ ਸਾਡੇ ਪ੍ਰਚਾਰਕ ਵੀਰ ਇਹਨਾਂ ਮੁੱਦਿਆਂ ਨੂੰ ਕਿਉਂ ਨਹੀਂ ਲੈ ਕੇ ਆਉਂਦੇ ਸੰਗਤ ਦੇ ਵਿੱਚ? ਉਹਦੇ ਪਿੱਛੇ ਕੁਝ ਕਾਰਨ ਨੇ ਕਿ ਸਾਡੀ ਜਿਹੜੀ ਧਾਰਮਿਕ ਸੰਸਥਾਵਾਂ ਦੀ ਰਾਜਨੀਤੀ ਹੈ ਉਹ ਸਿਰਾਂ ਦੀ ਗਿਣਤੀ ਦੇ ਨਾਲ ਜੁੜੀ ਹੋਈ ਹੈ। ਜਿਸ ਤਰ੍ਹਾਂ ਇੱਕ ਸ਼ਾਇਰ ਨੇ ਬੜਾ ਸੁੰਦਰ ਕਿਹਾ ਸੀ ਕਿ ਜਮਹੂਰੀਅਤ ਇੱਕ ਤਰਜ਼ੇ ਜ਼ਿੰਦਗੀ ਹੈ ਜਿਸਮੇਂ ਸਰੋਂ ਕੋ ਗਿਣਾ ਜਾਤਾ ਹੈ, ਤੋਲਾ ਨਹੀਂ ਜਾਤਾ। ਸੋ ਜਦੋਂ ਸਾਡੇ ਧਾਰਮਿਕ ਆਗੂ ਸਿਰਾਂ ਦੀ ਗਿਣਤੀ 'ਚੋਂ ਆ ਰਹੇ ਨੇ, ਕੁਆਂਟਿਟੀ 'ਚੋਂ ਆ ਰਹੇ ਨੇ, ਕੁਆਲਿਟੀ 'ਚੋਂ ਨਹੀਂ ਆ ਰਹੇ, ਤਾਂ ਉਹ ਕਦੀ ਵੀ ਆਪਣੀ ਜ਼ਬਾਨ 'ਚੋਂ ਧਾਰਮਿਕ ਪਰੰਪਰਾ ਜਾਂ ਨਿਆਰੇਪਣ ਦੀ ਇਹੋ ਜਿਹੀ ਗੱਲ ਨਹੀਂ ਕੱਢਣਾ ਚਾਹੁੰਦੇ ਜਿਹਦੇ ਨਾਲ ਉਹਨਾਂ ਦੀਆਂ ਵੋਟਾਂ ਦੇ ਉੱਪਰ ਫਰਕ ਪਵੇ। ਸੋ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਸਿਧਾਂਤ ਸਾਨੂੰ ਗੁਰੂ ਪਾਤਸ਼ਾਹ ਨੇ ਆਪਣੇ ਜਿਉਂਦੇ ਜੀ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਨੂੰ ਅੰਗਤ ਬਣਾ ਕੇ ਦਿੱਤਾ ਸੀ ਨਾ, ਥਾਪਿਆ ਲਹਿਣਾ ਜੀਵਦੇ, ਕਿ ਕੌਮ ਦੇ ਜ਼ਿੰਮੇਵਾਰ ਆਗੂ ਦੀ ਚੋਣ ਕਰਨੀ, ਅੱਜ ਉਹ ਸਾਡਾ ਸਿਲੈਕਸ਼ਨ ਸਿਸਟਮ ਇਲੈਕਸ਼ਨ ਵਾਲੇ ਪਾਸੇ ਚਲਾ ਗਿਆ। ਅਤੇ ਜਦੋਂ ਇਹ ਸਭ ਕੁਝ ਸਿਰਾਂ ਦੀ ਗਿਣਤੀ 'ਚੋਂ ਨਿਕਲਦਾ ਹੈ ਫਿਰ ਕੌਮੀ ਸਿਧਾਂਤਾਂ ਦੀ ਲੋੜ ਨਹੀਂ ਹੁੰਦੀ, ਚਾਹੇ ਕੋਈ ਕੌਮ ਨੂੰ ਇਸਲਾਮ ਦਾ ਹਿੱਸਾ ਕਹੀ ਜਾਵੇ, ਚਾਹੇ ਕੋਈ ਕ੍ਰਿਸਚੈਨਿਟੀ ਦਾ ਹਿੱਸਾ ਕਹੀ ਜਾਵੇ, ਅਤੇ ਚਾਹੇ ਕੋਈ ਕਿਸੇ ਹੋਰ ਧਰਮ ਦਾ ਹਿੱਸਾ ਕਹੀ ਜਾਵੇ, ਫਿਰ ਲੋੜ ਹੁੰਦੀ ਹੈ ਬਹੁਤੇ ਸਿਰਾਂ ਨੂੰ ਜੋੜ ਕੇ ਰੱਖਣਾ। ਦੂਸਰੀ ਗੱਲ ਹੈ ਕਿ ਆਮ ਸਾਡੇ ਪ੍ਰਚਾਰਕ ਵੀਰ ਇਹਨਾਂ ਵਿਸ਼ਿਆਂ ਦੇ ਉੱਪਰ ਕਾਰਜ ਕਿਉਂ ਨਹੀਂ ਕਰ ਰਹੇ? ਉਹਦਾ ਕਾਰਨ ਇਹ ਹੈ ਕਿ ਸਾਡੇ ਕੋਲ ਅਜੇ ਤੱਕ ਉਹ ਸੰਸਥਾਵਾਂ ਹੀ ਨਹੀਂ। ਖਿਆਲ ਕਰੋ, ਕ੍ਰਿਸਚੈਨਿਟੀ ਦੇ ਵਿੱਚੋਂ ਪ੍ਰਚਾਰਕ ਕਿਹੜੀ ਪ੍ਰਕਿਰਿਆ 'ਚੋਂ ਲੰਘ ਕੇ ਆਉਂਦਾ ਹੈ? ਇਸਲਾਮ ਦੇ ਵਿੱਚੋਂ ਜ਼ਾਮੀਆਂ ਦਾਰੁਲ ਇਲਮ ਤੋਂ ਸ਼ੁਰੂ ਹੋਇਆ ਪ੍ਰਚਾਰਕ ਇੱਕ ਛੋਟੀ ਉਮਰ ਤੋਂ ਕਿਸ ਤਰ੍ਹਾਂ ਮੁੜ ਕੇ ਇਸਲਾਮ ਦੇ ਕਿਸੇ ਨਾ ਕਿਸੇ ਉੱਚੇ ਰੁਤਬੇ ਤੱਕ ਪਹੁੰਚਦਾ ਹੈ, ਪਰ ਸਾਡੇ ਧਰਮ ਦੇ ਵਿੱਚ ਜਿਹੜੀ ਪ੍ਰਚਾਰਕ ਪੈਦਾ ਕਰਨ ਅਤੇ ਪ੍ਰਚਾਰਕ ਦੀ ਵਿੱਦਿਆ ਦਾ ਆਧਾਰ ਹੈ ਉਹ ਬਹੁਤ ਨੀਵਾਂ ਹੁੰਦਾ ਜਾ ਰਿਹਾ। ਉਹੀ ਕਾਰਨ ਹੈ ਕਿ ਜੋ ਅੱਜ ਸਮੱਸਿਆਵਾਂ ਕੌਮ ਨੂੰ ਆ ਰਹੀਆਂ ਨੇ ਪ੍ਰਚਾਰਕ ਉਹਨਾਂ ਦੇ ਬਾਰੇ ਅਜੇ ਖੁਦ ਨਹੀਂ ਜਾਣਦੇ। ਬਹੁਤ ਥਾਵਾਂ 'ਤੇ ਜਦੋਂ ਮੈਂ ਕਈ ਵਾਰੀ ਕੁਛ ਵੀਰਾਂ ਦੇ ਕੈਂਪ ਵੀ ਲਾਏ ਨੇ ਅਤੇ ਜਦੋਂ ਉਹਨਾਂ ਨੂੰ ਦੱਸੀਦਾ ਕਿ ਸਾਡਾ ਇਤਿਹਾਸ ਇਹਨਾਂ ਇਹਨਾਂ ਕਿਤਾਬਾਂ 'ਚ ਇਵੇਂ ਵਿਗਾੜਿਆ ਜਾ ਰਿਹਾ, ਤਾਂ ਕਹਿੰਦੇ ਨੇ ਕਿ ਸਾਨੂੰ ਤਾਂ ਪਤਾ ਹੀ ਨਹੀਂ। ਕਿਉਂਕਿ ਅਸੀਂ ਜਿੰਨਾ ਚਿਰ ਆਰਗੇਨਾਈਜ਼ਡ ਰੂਪ ਦੇ ਵਿੱਚ, ਸੰਗਠਿਤ ਰੂਪ ਦੇ ਵਿੱਚ ਆਪਣੇ ਇਤਿਹਾਸ ਨੂੰ ਲੋਕਾਂ ਦੇ ਸਾਹਮਣੇ ਜਾਂ ਆਪਣੇ ਪ੍ਰਚਾਰਕਾਂ ਤੱਕ ਜਾਂ ਪ੍ਰਚਾਰਕ ਲੋਕਾਂ ਤੱਕ ਨਹੀਂ ਲੈ ਕੇ ਆਉਣਗੇ ਤਾਂ ਸਾਨੂੰ ਪਤਾ ਹੀ ਨਹੀਂ ਲੱਗੇਗਾ ਕਿ ਇਤਿਹਾਸ ਖਤਮ ਕਿਵੇਂ ਹੁੰਦਾ ਜਾ ਰਿਹਾ। ਔਰ ਜਿਹੜੀ ਇਹ ਖਤਮ ਕਰਨ ਦੀ ਪ੍ਰਕਿਰਿਆ ਇਹ ਹਰ ਸਮੇਂ 'ਚ ਰਹੀ ਹੈ। ਕਿਸੇ ਸਮੇਂ 'ਚ ਲਾਇਬ੍ਰੇਰੀਆਂ ਬਰਬਾਦ ਕੀਤੀਆਂ ਜਾਂਦੀਆਂ ਨੇ, ਕਿਸੇ ਸਮੇਂ ਦੇ ਵਿੱਚ ਕਿਸੇ ਕੌਮ ਦੇ ਸਰੋਤਾਂ ਨੂੰ ਸਾੜਿਆ ਜਾਂਦਾ ਹੈ, ਕਿਸੇ ਸਮੇਂ ਤੁਸੀਂ ਜਦੋਂ ਬੁੱਧਿਜ਼ਮ ਦਾ ਵੇਖੋਗੇ ਤਾਂ ਸ਼ੰਕਰਾਚਾਰੀਆ ਨੇ ਕਿਸ ਤਰ੍ਹਾਂ ਖਤਮ ਕੀਤੇ, ਉਹ ਇੱਕ ਇਹਨਾਂ ਦੀ ਸਮਾਜਿਕ ਮੌਤ ਵੀ ਸੀ ਬੁੱਧੀਆਂ ਦੀ ਅਤੇ ਉਹਨਾਂ ਦੀ ਸਰੀਰਕ ਮੌਤ ਵੀ ਸੀ। ਸ਼ੰਕਰਾਚਾਰੀਆ ਉਹਨਾਂ ਦੇ ਨਾਲ ਧਰਮ ਦੀ ਬਹਿਸ ਕਰਕੇ ਪਹਿਲਾਂ ਉਹਨਾਂ ਨੂੰ ਸਮਾਜਿਕ ਮੌਤ ਦਿੰਦਾ ਸੀ, ਸੋਸ਼ਲ ਡੈਥ, ਕਿ ਉਹਨਾਂ ਨੂੰ ਨਿਰਉੱਤਰ ਕਰ ਦਿੰਦਾ ਸੀ। ਉਸ ਤੋਂ ਬਾਅਦ ਸ਼ੰਕਰਾਚਾਰੀਆ ਦੇ ਰਾਜੇ ਜਿਹੜੇ ਹਥਿਆਰਬੰਦ ਸੀ ਉਹ ਉਹਨਾਂ ਦੇ ਥਾਵਾਂ ਨੂੰ ਢਾਹ ਕੇ ਉਹਨਾਂ ਦਾ ਕਤਲੇਆਮ ਕਰਦੇ ਸੀ। ਪਰ ਸਾਡੇ ਉੱਪਰ ਅੱਜ ਜਿਹੜੀ ਪ੍ਰਕਿਰਿਆ ਅਸਰ ਅੰਦਾਜ਼ ਹੈ ਉਹਦੇ ਵਿੱਚ ਤੁਸੀਂ ਉਹਦਾ ਨਵਾਂ ਜਿਹੜਾ ਵੱਖਰਾ ਰੂਪ ਵੇਖੋਗੇ ਨਾ, ਇੱਕ ਤਾਂ ਅਸੀਂ ਵੇਖਿਆ ਕਿ ਕਿਸੇ ਲਾਇਬ੍ਰੇਰੀ ਨੂੰ ਸਾੜ ਦੇਣਾ ਜਾਂ ਕਿਸੇ ਕੌਮ ਦਾ ਸਰੀਰਕ ਤੌਰ 'ਤੇ ਖਤਮ ਕਰ ਦੇਣਾ, ਉਹ ਫਿਜ਼ੀਕਲ ਕਿਲਿੰਗ ਹੈ, ਸਰੀਰਕ ਮੌਤ ਹੈ। ਉਸ ਤੋਂ ਬਾਅਦ ਇਤਿਹਾਸ ਦੇ ਸਰੋਤਾਂ ਨੂੰ ਵਿਗਾੜ ਦੇਣਾ, ਪੁਰਾਤਨ ਸਰੋਤ ਖਤਮ ਕਰਨੇ ਅਤੇ ਨਵੇਂ ਸਰੋਤ ਲੈ ਆਉਣੇ ਜਿਨ੍ਹਾਂ ਦੇ ਵਿੱਚ ਇਤਿਹਾਸ ਨੂੰ ਵਿਗਾੜਿਆ ਗਿਆ ਹੋਵੇ, ਉਹ ਮਾਨਸਿਕ ਕਤਲੇਆਮ ਹੈ। ਅਤੇ ਉਹਦੇ ਤੋਂ ਉੱਪਰ ਇੱਕ ਹੋਰ ਚੀਜ਼ ਜਿਹੜੀ ਸ਼ੁਰੂ ਹੋਈ ਹੈ ਉਹ ਸਰੀਰਕ ਅਤੇ ਮਾਨਸਿਕ ਕਤਲੇਆਮ, ਇੱਕ ਐਸਾ ਤੀਰ ਜਿਹਦੇ ਨਾਲ ਦੋਵੇਂ ਚੀਜ਼ਾਂ ਜਿਹੜੀਆਂ ਉਹਨਾਂ ਦੀਆਂ ਹੱਲ ਹੋ ਜਾਣ, ਉਹ ਹੈ ਪੰਜਾਬ ਦੇ ਵਿੱਚ ਨਸ਼ਿਆਂ ਦੀ ਵਰਤੋਂ। ਨਸ਼ਿਆਂ ਦੀ ਵਰਤੋਂ ਦੇ ਨਾਲ ਅਤੇ ਜਿਹੜੇ ਨਸ਼ੇ ਪੰਜਾਬ 'ਚ ਵਰਤੇ ਜਾ ਰਹੇ ਨੇ, ਚਾਹੇ ਉਹ ਡੈਕਸਟਰਾਮੈਥੋਰਫਨ ਹੈ, ਚਾਹੇ ਐਟ੍ਰੋਪੀਨ ਹੈ, ਚਾਹੇ ਕੋਡੀਨ ਹੈ, ਚਾਹੇ ਕਫੀਨ ਹੈ, ਜਿਸ ਤਰ੍ਹਾਂ ਦੇ ਨਸ਼ੇ ਅੱਜ ਪੰਜਾਬ ਦੇ ਵਿੱਚ ਵਰਤੇ ਜਾ ਰਹੇ ਨੇ, ਨੌਜਵਾਨ ਸਰੀਰਕ ਤੌਰ 'ਤੇ ਤਾਂ ਖਤਮ ਹੋ ਰਹੇ ਨੇ ਪਰ ਉਹਨਾਂ ਦੀ ਮਾਨਸਿਕਤਾ ਵੀ ਖਤਮ ਹੁੰਦੀ ਜਾ ਰਹੀ ਹੈ। ਸੋ ਸਾਡੀ ਕੌਮ ਨੂੰ ਤਾਂ ਬਹੁਤ ਜ਼ਿਆਦਾ ਸੁਚੇਤ ਹੋਣ ਦੀ ਲੋੜ ਹੈ ਕਿ ਜਿਸ ਕੌਮ ਦੇ ਉੱਪਰ ਮਾਨਸਿਕ, ਸਰੀਰਕ ਅਤੇ ਬੌਧਿਕ ਪੱਧਰ ਦੇ ਹਮਲੇ ਹੋ ਰਹੇ ਹੋਣ, ਅਤੇ ਉਹਦੇ ਵਾਸਤੇ ਲੋੜ ਹੈ ਕਿ ਸਾਡੇ ਕੋਲ ਇੱਕ ਇਵੇਂ ਦੀ ਸੰਸਥਾ ਹੋਵੇ ਜਿਸ ਦੇ ਵਿੱਚ ਪਹਿਲੀ ਗੱਲ ਤਾਂ ਹੈ ਕਿ ਅਸੀਂ ਜਿਹੜੇ ਸਰੋਤ ਸਾਡੇ ਕੋਲ ਬੱਚੇ ਨੇ, ਮੈਂ ਅਕਸਰ ਅੱਗੇ ਵੀ ਬੇਨਤੀ ਕੀਤੀ ਹੈ ਕਿ ਕੁਝ ਵੀਰ ਜੇ ਉਹ ਧਰਮ ਦਾ ਚਿੰਤਨ ਅਤੇ ਚੇਤਨਤਾ ਰੱਖਦੇ ਨੇ, ਕੁਛ ਵੀਰ ਅਤੇ ਕੁਛ ਭੈਣਾਂ, ਜੇ ਅਸੀਂ ਥੋੜ੍ਹਾ ਥੋੜ੍ਹਾ ਸਮਾਂ ਕੱਢੀਏ, ਜਿਹੜੇ ਸਰੋਤ ਸਾਡੇ ਕੋਲ ਬੱਚੇ ਨੇ ਉਹਨਾਂ ਦੀ ਸਕੈਨਿੰਗ ਕਰਕੇ PDF ਫਾਈਲ ਬਣਾ ਕੇ ਅਸੀਂ ਇੱਕ ਈ ਲਾਇਬ੍ਰੇਰੀ ਸਥਾਪਿਤ ਕਰੀਏ। ਦੂਸਰੇ ਨੰਬਰ ਦੇ ਉੱਪਰ ਉਹਨਾਂ ਸਰੋਤਾਂ ਦੇ ਵਿੱਚ ਜਿੱਥੇ ਜਿੱਥੇ ਮਿਲਾਵਟ ਹੈ, ਮਿਸਾਲ ਦੇ ਤੌਰ 'ਤੇ ਸਾਡੇ ਹੁਣ ਕੁਝ ਰਹਿਤਨਾਮਿਆਂ ਦੇ ਵਿੱਚ ਕੁਝ ਲਿਖੀਆਂ ਲਾਈਨਾਂ ਮਿਲ ਰਹੀਆਂ ਨੇ, ਉਹਨਾਂ 'ਚ ਲਿਖਿਆ, ਰਣ ਮੇ ਜਾਤ ਤੋਂ ਮਧਰਾ ਸੇਵੈ, ਅਵਰ ਠਾਮ ਕਿਸ਼ ਨਾਮ ਨਾ ਲੇਵੈ,
रत्ती फीम सो मासा भंग इनको सेवे सदा नसंग। भाई देसा सिंह दे रहतनामे जिहड़े नवें छप रहे ने उन्हां चा चार लाइना ने कि सिख नूं शराब पी लैनी चाहीदी है ते एक रत्ती फीम ते एक मासा भंग उहदे धर्म दा हिस्सा है। किस तरह के नाल असीं कहांगे कि सिख ने नशे की वरतों नहीं करनी? लोग कहणगे तुहाडे तां रहतनामिआं च लिखिआ कि सिख दे वास्ते नशा शराब भंग जायज़ है। सो पहली गल पुरातन स्रोतों दीआं पीडीएफ फाइल तैयार करनी आ ते एक ई लाइब्रेरी बनाउणी। उहदे तों बाद इन्हां स्रोतों दे विच जिहड़ी जिहड़ी मिलावट है, अज ते साडे कोल साहिब श्री गुरु ग्रंथ साहिब महाराज दा एक बहुत वड्डी कसवट्टी है साडे कोल, एक जिस पैरामीटर दे नाल असीं वेख सकदे हां कि कीहड़ी गल गुरमत दे अनुसार है ते कीहड़ी नहीं। दूसरी गल है उन्हां किताबां दा अध्ययन करके उन्हां स्रोतों दे बाहर नोट लाउणे कि इस स्रोत दे विच इस स्क्रिप्चर दे विच आह गल गुरमत अनुसार है ते आह गल जिहड़ी गुरमत दे अनुसार नहीं, इह किसे ना किसे समें कोई मिलावट लगदी है। ते तीसरी गल है इन्हां वख वख विषयां दे उपर आडियो वीडियो लैक्चर तैयार करके, जिस तरह मैं पंजाबी च कर सकदा क्योंकि मेरा इतिहास का काम ज़्यादा पंजाबी ते है, ते मेरी बोली जिहड़ी अंग्रेजी है क्योंकि मेरी मात भाषा नहीं है, इत्थों दे बच्चों की समझ आनी औखी है। इस तरह वीर जी जिस तरह ने मैं जो कुछ बोलिया इन्होंने तुहाडे तक एक तरह इंटरप्रिटेशन कर दिती है, इस तरह कुछ वीर जिहड़ा काम मैं पंजाबी च करा कुछ वीर ते भैणां इत्थों दे बच्चों तक इत्थों की बोली च लैके आवां। सो ये तीन चीज़ां ने पुरातन स्रोतों नूं सांभीए, उन्हां दा एनालिसिस करिए, विगाड़े जा रहे इतिहास का जवाब देिए, ते असी इन्हां नूं मल्टीमीडिया जां विजुअल जां आडियो जिहड़ियां साडियां ने उन्हां दे राहीं हमेशा दे वास्ते अपनी मानसिकता विच संभाल के रख सकीए। उदोके साहब जिवें तुसीं गल कर रहे हो, जदों असीं गल करते हैं परसैप्शन की, साइंटिफिक सिस्टम नर्वस सिस्टम की गल करते हैं, जो असीं वेखते हैं वह 85% के करीब सानूं याद रहिंदा है, जो सुनते हैं वह 10-12% ते बाकी टेस्टिंग ते स्मैलिंग ते टचिंग आ दो तीन सेंसां रह जांदियां। कहण तों भाव मेरा है कि जो सिख चैनल जदों दा होंद विच आया है 2-2.5 साल तो ज़्यादा उदों तो लोगों ने सिखी नूं वेखना शुरू कर दिता है, यूके ते यूरोप ते ग्लोबल लैवल ते, जो कि चीज़ अपने पंजाब विच या इंडिया दे विच भी नहीं हो सकी कि 24 घंटे इको ही चैनल सिर्फ सिखी की गल करता होवे, गल वेखण दी गल परसैप्शन दी हो रही है। जो तुसीं लैक्चर दिता ये 10% तक जो है 12% तक परसीव होना है, सेंस च जाना ब्रेन च जाना तो याद रहना है। तो जदों असीं तुसीं गल करते हो हिंदुइज़म की गल करते, उन्होंने बड़े वड्डे वड्डे सीरियल्स बनाए, साढ़े बच्चे नूं पता है महाभारत का करैक्टर कौन है, रामायण का करैक्टर कौन है, जी इंडिया की गल करिए, पर असीं इसनूं डिजिटलाइज नहीं कर सके। बेशक असी गुरु साहबाना दा जो है उन्होंने सीरियल दे तौर पर या किसी करैक्टर दे तौर पर नहीं प्ले कर सकते, पर जे जो विजुअलाइज करिए अज दा बच्चा जे सवेरे उठता है तो सब तो पहला स्पाइडरमैन या बैटमैन या उन्होंने करैक्टर ये उन्होंने जो है मॉरल हीरोज बन चुके हैं। किस तरीके आप जो है ये जो परसैप्शन आई दी परसैप्शन है टीवी राही डिजिटल राही जो तुसीं खुद जिक्र किया है, इस विच संगतां दा भी साथ चाहवांगे असीं कि जिवें सिख चैनल खुद अगे वध के ये काम कर रहा है, ये पूरे इतिहास में जिस तरीके तो संभाल की गल कर रहे हो डिजिटलाइज करके उसको जो है मीडिया राही जिंदा किया जाए लोगों तक लिया जाए। देखो इतिहास के जो असी इतिहास की लिखण विधि की ज इतिहास की संभाल की गल करते हैं तो वेद माँ की गोद तो लैके बच्चे के जीवन दिया जवानी तक वक् वक् अवस्थावान होंगे ने। एक वो अवस्था होंगी है जो माँ की गोद ही वास्ते सब कुछ होंगी है, तो जेकर उस गोद के गुरमत जीवन जाच है तो बच्चे उस पासे तोरना सौखा हो जाता। बच्चा थोड़ा जहा वड्डा हुंदा है तो उसकी मानसिकता के उपर विजुअल का प्रभाव बहुत हुंदा है। इत्थे मेरे ख्याल दे नाल असी समुची कौमियत ही काफ़ी हद तक असी नाकाम रहे हैं। असी डेरे बहुत बनाए, असी पखंडी लोगों को पैसा बहुत दिता, असी बड़े बड़े वड्डे गुरु घर भी बनाए, बहुत कुछ किया। मैं नहीं कहिंदा उनकी लोड़ नहीं सी, पर इहदे नाल एक लोड़ होर सी, वो लोड़ ये सी कि असी गुर इतिहास तक असी डाकूमेंट्रीज तैयार कर सकते सी गुर अस्थाना नूं उत्थे विजुलाइज करके, ते उहदे तो बाद जिहड़ा साडा इतिहास शुरू हो जाता है 1708 तो लैके ते महाराणा रणजीत सिंह दे राज तक,
ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਭਾਈ ਮਹਿਰਾਜ ਸਿੰਘ ਤੱਕ ਜਾਂ ਸ਼ਾਮ ਸਿੰਘ ਅਟਾਰੀ ਤੱਕ ਜੇਕਰ ਅਸੀਂ ਉਹ ਕਾਰਟੂਨ ਫਿਲਮਸ ਜਾਂ ਕੋਸਮੈਟਿਕਸ ਤਿਆਰ ਆਪਣੀਆਂ ਕੋਸਮੈਟਿਕ ਹੋਣੇ ਕੋਈ ਕੌਮਿਕਸ ਤਿਆਰ ਕੀਤੀਆਂ ਹੁੰਦੀਆਂ ਤਾਂ ਮੇਰੇ ਖਿਆਲ ਦੇ ਨਾਲ ਸਾਡੇ ਬੱਚਿਆਂ ਦੀ ਮਾਨਸਿਕਤਾ ਦੇ ਹੀਰੋ ਅੱਜ ਹੀ ਮੈਨ ਸਪਾਈਡਰਮੈਨ ਬੈਟਮੈਨ ਨਾ ਹੁੰਦੇ ਬਲਕਿ ਸ਼ਾਮ ਸਿੰਘ ਅਟਾਰੀ ਬਾਬਾ ਬੰਦਾ ਸਿੰਘ ਬਹਾਦਰ ਹਰੀ ਸਿੰਘ ਨਲੂਆ ਅਕਾਲੀ ਫੂਲਾ ਸਿੰਘ ਇਹ ਸਾਡੇ ਬੱਚਿਆਂ ਦੀ ਮਾਨਸਿਕਤਾ ਦੇ ਹੀਰੋ ਜ਼ਰੂਰ ਹੁੰਦੇ ਪਰ ਇੱਥੇ ਕਿਤੇ ਨਾ ਕਿਤੇ ਅਸੀਂ ਨਾਕਾਮ ਰਹੇ ਹਾਂ ਇੱਕ ਬਹੁਤ ਜਲਦ ਸਿੱਖ ਚੈਨਲ ਦੇ ਵੱਲੋਂ ਪ੍ਰੋਗਰਾਮ ਵੀ ਸ਼ੁਰੂ ਕੀਤਾ ਜਾ ਰਿਹਾ ਦਾ ਲਾਸਟ ਜਰਨਲਸ ਦਰਅਸਲ ਉਹ ਮੇਰੇ ਦਿਮਾਗ ਦੇ ਵਿੱਚ ਉਸ ਸਮੇਂ ਆਇਆ ਜਦੋਂ ਸਿੱਖ ਫੈਡਰੇਸ਼ਨ ਜਰਮਨੀ ਦੇ ਕੁਛ ਵੀਰਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਜਰਨੈਲਾਂ ਦੀ ਖੋਜ ਕਰਨੀ ਹੈ ਜਿਨ੍ਹਾਂ ਦੇ ਬਾਰੇ ਅਜੇ ਤੱਕ ਬਹੁਤ ਘੱਟ ਲਿਖਿਆ ਜਾਂ ਬੋਲਿਆ ਗਿਆ ਅਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਦੇ ਹਾਂ ਤਾਂ ਅਸੀਂ ਕਹਿੰਦੇ ਹਾਂ ਕਿ ਰਣਜੀਤ ਸਿੰਘ ਦਾ ਰਾਜ ਦਰਾਏ ਖੈਬਰ ਕਾਬਲ ਕੰਧਾਰ ਤੋਂ ਲੈ ਕੇ ਤਿੱਬਤ ਤੱਕ ਫੈਲਿਆ ਸੀ ਰਿਆਸੀ ਤੋਂ ਲੈ ਕੇ ਕਾਬਲ ਕੰਧਾਰ ਤੱਕ ਦੀਆਂ ਜਿੱਤਾਂ ਤਾਂ ਹਰੀ ਸਿੰਘ ਨਲਵੀ ਹੋਰਾਂ ਦੀਆਂ ਨੇ ਨਸ਼ਹਿਰੇ ਵਾਲੇ ਪਾਸੇ ਦੀਆਂ ਜਿੱਤਾਂ 'ਚ ਅਕਾਲੀ ਫੂਲਾ ਸਿੰਘ ਦੀ ਬਹੁਤ ਵੱਡੀ ਭੂਮਿਕਾ ਹੈ ਪਰ ਰਿਆਸੀ ਪਟਵਾਂ ਸਕਾਰਡੂ ਉਸ ਤੋਂ ਪ੍ਰਕਾਰਗਲ ਸ਼ੰਗਰੀਲਾ ਲੇਹ ਲੱਦਾਖ ਟੋਇਓ ਟਕਲਾਕੋਟ ਅਤੇ ਤਿੱਬਤ ਇਹ ਸਾਰਾ ਜਿਹੜਾ ਇਲਾਕਾ ਹੈ ਉਹ ਜਰਨੈਲ ਜ਼ੋਰਾਵਰ ਸਿੰਘ ਨੇ ਫਤਿਹ ਕੀਤਾ ਮਹਾਰਾਜਾ ਰਣਜੀਤ ਸਿੰਘ ਦੇ ਜਰਨੈਲ ਨੇ ਅਸੀਂ ਇੱਕ ਕਿਤਾਬ ਉਹਦੇ ਉੱਪਰ ਨਹੀਂ ਲਿਖੀ ਮੈਂ ਤੁਸੀਂ ਹੈਰਾਨ ਹੋਵੋ ਕਿ ਜਦੋਂ ਮੈਂ ਉਹਦੀ ਖੋਜ ਵਾਸਤੇ ਉਸ ਇਲਾਕੇ ਦੇ ਵਿੱਚ ਗਿਆ ਤਾਂ ਜਦੋਂ ਮੈਂ ਉੱਥੋਂ ਦੇ ਲੋਕਾਂ ਨੂੰ ਪੁੱਛਿਆ ਕਿ ਮੈਂ ਉੱਥੇ ਜਾਣਾ ਤਾਂ ਉਹਨਾਂ ਨੇ ਆਪਣੀ ਭਾਸ਼ਾ 'ਚ ਕਿਹਾ ਸਿੰਘਲਾਬਾ ਚੋਟਨ ਤਿਬਤੀ ਭਾਸ਼ਾ ਟੋਇਓ ਦੀ ਜਿੱਥੇ ਤੂੰ ਉੱਥੇ ਜਾਣਾ ਜਿੱਥੇ ਸ਼ੇਰ ਸੁੱਤਾ ਪਿਆ ਕਿਉਂਕਿ ਉਹ ਕੌਮ ਦਾ ਜਰਨੈਲ ਉੱਥੇ ਹੀ ਸ਼ਹੀਦ ਹੋ ਗਿਆ ਔਰ ਦੁਨੀਆਂ ਦੇ ਵਿੱਚ ਪਹਿਲਾ ਜਰਨੈਲ ਹੈ ਜਿਸ ਨੂੰ ਸ਼ਹੀਦ ਹੋਣ ਤੋਂ ਬਾਅਦ ਉਹਦਾ ਖੂਨ ਨਿਚੋੜ ਕੇ ਉਸ ਧਰਤੀ ਦੇ ਉੱਪਰ ਚੋਇਆ ਗਿਆ ਔਰ ਉਹਨਾਂ ਸਮਿਆਂ ਦੇ ਵਿੱਚ 25 ਰੁਪਈਏ ਕਿਲੋ ਉਸਦਾ ਮਾਸ ਵਿਕਿਆ ਅਤੇ ਅੱਜ ਉਹਦਾ ਕੇਵਲ ਇੱਕ ਹੱਥ ਸੁੱਕਿਆ ਹੋਇਆ ਸੀ ਜਿੱਥੇ ਸਮਾਧ ਬਣੀ ਹੈ ਅਤੇ ਅੱਜ ਵੀ ਉਸ ਕਬੀਲੇ ਦੀਆਂ ਔਰਤਾਂ ਸਮਾਧ 'ਤੇ ਜਾ ਕੇ ਅਰਦਾਸ ਕਰਦੀਆਂ ਨੇ ਹੇ ਰੱਬਾ ਜੇ ਮੇਰੇ ਘਰ ਪੁੱਤਰ ਜਨਮ ਲਵੇ ਤਾਂ ਇਹ ਸਰਦਾਰ ਵਰਗਾ ਬਹਾਦਰ ਇੰਨੀ ਵੱਡੀ ਸਾਡੀ ਇਤਿਹਾਸ ਦੀ ਉਹ ਸਰੋਤ ਅਤੇ ਅਸੀਂ ਉਹਦੇ ਉੱਪਰ ਕੋਈ ਕਿਤਾਬ ਨਹੀਂ ਲਿਖੀ ਜਦੋਂ ਮੈਂ ਉਹਦੇ ਉੱਪਰ ਖੋਜ ਕਰ ਰਿਹਾ ਸੀ ਤਾਂ 3 ਕਿਤਾਬਾਂ ਮੈਨੂੰ ਮਿਲੀਆਂ ਇੱਕ ਹਿੰਦੀ ਦੇ ਵਿੱਚ 2 ਅੰਗਰੇਜ਼ੀ ਦੇ ਵਿੱਚ ਦਾ ਲਿਟਲ ਹਿੰਦੂ ਨੈਪੋਲੀਅਨ ਆਫ ਇੰਡੀਆ ਅਸੀਂ ਕੁਛ ਨਹੀਂ ਲਿਖਿਆ ਉਹਨਾਂ ਨੇ ਸਿੱਧ ਕਰ ਦਿੱਤਾ ਕਿ ਇਹ ਡੋਗਰਾ ਖਾਨਦਾਨ ਦੇ ਵਿੱਚੋਂ ਹਿੰਦੂ ਜਰਨੈਲ ਸੀ ਜੇ ਕਿਤੇ ਅਸੀਂ ਆਪਣੇ ਜਰਨੈਲਾਂ ਦੇ ਜੀਵਨ ਨੂੰ ਸਾਂਭਿਆ ਹੁੰਦਾ ਤੁਸੀਂ ਹੈਰਾਨ ਹੋਵੋਗੇ ਕਿ ਮਾਫ ਕਰਨਾ ਜਿਹੜੀ ਮੈਂ ਗੱਲ ਕਹਿਣ ਲੱਗਾ ਸਾਡੀ ਮਾਨਸਿਕਤਾ ਬਹੁਤ ਛੋਟੀ ਹੈ ਮੇਰੇ ਖਿਆਲ ਦੇ ਨਾਲ ਇੱਕ ਕਿਤਾਬ ਅਸੀਂ ਸਾਰਿਆਂ ਨੇ ਪੜ੍ਹੀ ਹੈ ਸਾਹਿਬੇ ਕਮਾਲ ਲਾਲਾ ਦੌਲਤ ਰਾਏ ਦੀ ਲਿਖੀ ਹੋਈ ਅਸੀਂ ਕਦੇ ਵੀ ਉਹਦਾ ਕ੍ਰਿਟੀਕਲ ਅਨਾਲਿਸਿਸ ਨਹੀਂ ਕੀਤਾ ਕਿ ਉਹ ਕਹਿਣਾ ਕੀ ਚਾਹ ਰਿਹਾ ਜਦੋਂ ਪਰਮਾਨੰਦ ਨੇ ਕਿਤਾਬ ਬੰਦਾ ਵੈਰਾਗੀ ਲਿਖੀ ਸੀ ਉਦੋਂ ਉਸਨੇ ਇਹ ਗੱਲ ਲਿਖੀ ਸੀ ਕਿ ਨਿਰਾਸ਼ ਹੋ ਚੁੱਕੇ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਦਾ ਬਦਲਾ ਇੱਕ ਹਿੰਦੂ ਜਰਨੈਲ ਬੰਦਾ ਵੈਰਾਗੀ ਨੇ ਲਿਆ ਕੌਮ ਦੇ ਵਿੱਚ ਬੜਾ ਰੋਹ ਜਾਗਿਆ ਸਰਦਾਰ ਗੰਡਾ ਸਿੰਘ ਹੋਣਾਂ ਨੇ ਬਾਬਾ ਬੰਦਾ ਸਿੰਘ ਬਹਾਦਰ 'ਤੇ ਕੰਮ ਕੀਤਾ ਸਰਦਾਰ ਤਰਲੋਕ ਸਿੰਘ ਹੋਣਾਂ ਨੇ ਨਾਵਲ ਲਿਖੇ ਸਰਦਾਰ ਕਰਮ ਸਿੰਘ ਸਟਿਹੋਰੀਅਨ ਹੋਣਾਂ ਨੇ ਬੜੀ ਵੱਡੀ ਖੋਜ ਕੀਤੀ ਬਹੁਤ ਵੱਡਾ ਬਾਬਾ ਬੰਦਾ ਸਿੰਘ ਬਹਾਦਰ ਉੱਪਰ ਬਹੁਤ ਵੱਡੀ ਖੋਜ ਕੀਤੀ ਗਈ ਕਿਉਂਕਿ ਕੌਮ ਦੇ ਵਿੱਚ ਰੋਹ ਸੀ ਕਿ ਕਿਸੇ ਬੰਦੇ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਹਿੰਦੂ ਜਰਨੈਲ ਕਹਿਣ ਦੀ ਕੋਸ਼ਿਸ਼ ਕੀਤੀ 5-6 ਕਿਤਾਬਾਂ ਉਹਦੇ ਜਵਾਬ ਦੇ ਵਿੱਚ ਆਈਆਂ ਔਰ ਟੌਪ ਦੀਆਂ ਕਿਤਾਬਾਂ ਸੀ ਪਰ ਅੱਜ ਜਦੋਂ ਕੁਛ ਹੁੰਦਾ ਹੈ ਅਤੇ ਅੱਜ ਸਾਡੇ 'ਚੋਂ ਗੰਡਾ ਸਿੰਘ ਕਰਮ ਸਿੰਘ ਹਿਸਟੋਰੀਅਨ ਤੇਜਾ ਸਿੰਘ ਇਹ ਸਾਰੇ ਖਤਮ ਹੋ ਚੁੱਕੇ ਕੋਈ ਜਵਾਬ ਨਹੀਂ ਦਿੰਦਾ ਔਰ ਖਿਆਲ ਕਰਿਓ ਤੁਸੀਂ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਨੂੰ ਪੜ੍ਹੋਗੇ ਅਤੇ ਉਹਦੇ ਵੀ ਸ਼ਬਦ ਉਹੀ ਨੇ ਗੱਲ ਜ਼ਹਿਰ ਤਾਂ ਉਹੀ ਹੈ ਸ਼ੂਗਰ ਕੋਟਡ ਉਹ ਕਹਿ ਰਿਹਾ ਕਿ ਗੁਰੂ ਗੋਬਿੰਦ ਸਿੰਘ ਨੇ ਬੰਦਾ ਸਿੰਘ ਬਹਾਦਰ ਨੂੰ ਅੰਮ੍ਰਿਤ ਇਸ ਕਰਕੇ ਨਾ ਛਕਾਇਆ ਕਿਉਂਕਿ ਉਹ ਗੁਰਿਆਈ ਦਾ ਸਿਲਸਿਲਾ ਬੰਦ ਕਰਨਾ ਚਾਹੁੰਦੇ ਸੀ ਸ਼ਬਦ ਬਦਲ ਰਹੇ ਨੇ ਭਾਵਨਾ ਉਹੀ ਕੰਮ ਕਰ ਰਹੀ ਹੈ ਅਸੀਂ ਅਜੇ ਤੱਕ ਨਹੀਂ ਸਮਝ ਸਕੇ ਸੋ ਜੇ ਕਿਤੇ ਅਸੀਂ ਆਪਣੇ ਇਤਿਹਾਸ ਨੂੰ ਆਪਣੀਆਂ ਪਰੰਪਰਾਵਾਂ ਨੂੰ ਆਪਣੀਆਂ ਕੁਰਬਾਨੀਆਂ ਨੂੰ ਔਰ ਜਿੰਨੀ ਮੈਂ ਕਹਿੰਦਾ ਹੁੰਦਾ ਕਿ ਸਮੁੱਚੇ ਉਸ ਏਸ਼ੀਆਈ ਖਿੱਤੇ ਨੂੰ ਇਸ ਕੌਮ ਦੀ ਦੇਣ ਹੈ ਜੇਕਰ ਉਹਦੇ ਉੱਪਰ ਅਸੀਂ ਬੱਚਿਆਂ ਦੀ ਮਾਨਸਿਕਤਾ ਤੋਂ ਲੈ ਕੇ ਨੌਜਵਾਨਾਂ ਤੱਕ ਆਸਟ੍ਰੇਲੀਆ ਦੀ ਗੱਲ ਹੈ ਮੈਂ ਵਾਪਸ ਆ ਰਿਹਾ ਸੀ ਏਅਰਪੋਰਟ ਦੇ ਉੱਪਰ ਕਿਤਾਬਾਂ ਵਾਲੀਆਂ ਤੁਸੀਂ ਵੀ ਬਹੁਤ ਵਾਰੀ ਬਹੁਤ ਦੇਸ਼ਾਂ 'ਚ ਸਫ਼ਰ ਕਰਦੇ ਹੋ ਮੈਨੂੰ ਅਜੇ ਤੱਕ ਕਿਸੇ ਏਅਰਪੋਰਟ ਦੇ ਉੱਪਰ ਸਿੱਖ ਧਰਮ ਦੇ ਬਾਰੇ ਕੋਈ ਕਿਤਾਬ ਨਹੀਂ ਦਿਸੀ ਜਿੰਨੀਆਂ ਵੀ ਬੁੱਕ ਸ਼ਾਪਸ ਹੁੰਦੀਆਂ ਨੇ ਬਹੁਤ ਕੁਛ ਤੁਹਾਨੂੰ ਮਿਲੇਗਾ ਮੈਂ ਉੱਥੇ ਇੱਕ ਕਿਤਾਬ ਵੇਖੀ ਕਿਤਾਬ ਦਾ ਉੱਪਰ ਪੰਜਾਬ ਦਾ ਨਕਸ਼ਾ ਬਣਿਆ ਸੀ ਬੜੀ ਮੋਟੀ ਕਿਤਾਬ ਸੁਭਾਵਿਕ ਹੈ ਕਿ ਜਿਸ ਖਿੱਤੇ ਦੇ ਨਾਲ ਅਸੀਂ ਜੁੜੇ ਹੁੰਦੇ ਕਿਤਾਬ ਦਾ ਨਾਂ ਸੀ ਦਾ ਜਨਰਲ ਅਤੇ ਨਕਸ਼ਾ ਵੀ ਪੰਜਾਬ ਦਾ ਅੰਗਰੇਜ਼ੀ ਦੇ ਵਿੱਚ ਲਿਖੀ ਕਿਤਾਬ ਮੈਂ ਕਿਤਾਬ ਇੱਕਦਮ ਚੁੱਕੀ
ਅਤੇ ਜਦੋਂ ਮੈਂ ਉਹਦੀ ਪਹਿਲੀ ਇੰਟਰੋਡਕਸ਼ਨ ਹੀ ਪੜ੍ਹੀ, ਪ੍ਰੀਫੇਸ ਪੜ੍ਹਿਆ, ਅਤੇ ਉਹਦੇ 'ਚ ਸੀਗਾ ਕਿ ਇਹ ਕਿਤਾਬ ਉਸ ਜਰਨੈਲ ਦੇ ਬਾਰੇ ਹੈ ਜਿਹੜਾ ਹਿੰਦੁਸਤਾਨ ਦੇ ਵਿੱਚ ਇੱਕ ਛੋਟੇ ਜਿਹੇ ਖਿੱਤੇ 'ਚ ਬੜਾ ਮਹਾਨ ਜਰਨੈਲ ਹੋਇਆ ਹੈ, ਬਾਬਰ ਦਾ ਬੇਟਾ ਹਮਾਂਜੂ। ਉਹ ਹਮਾਂਜੂ ਜਿਹੜਾ ਸ਼ੇਰ ਸ਼ਾਹ ਸੂਰੀ ਦੇ ਕੋਲੋਂ ਹਾਰ ਖਾ ਕੇ ਗੁਰੂ ਅੰਗਦ ਸਾਹਿਬ ਦੇ ਦਰ 'ਤੇ ਆਇਆ, ਉਹਦੇ ਬਾਰੇ ਤਾਂ ਕਿਤਾਬਾਂ ਵਿਸ਼ਵ ਪੱਧਰ 'ਤੇ ਲਿਖੀਆਂ ਜਾ ਰਹੀਆਂ ਨੇ। ਅਤੇ ਅੱਜ ਤੁਸੀਂ ਲੱਭੋ ਕਿਤੇ ਸ਼ਾਮ ਸਿੰਘ ਅਟਾਰੀ, ਬਾਬਾ ਬੰਦਾ ਸਿੰਘ ਬਹਾਦਰ, ਜਨਰਲ ਜ਼ੋਰਾਵਰ ਸਿੰਘ, ਬਾਬਾ ਫੂਲਾ ਸਿੰਘ ਜਾਂ ਹੋਰ ਕਈ ਜਰਨੈਲ ਜਿਹੜੇ ਇਤਿਹਾਸ 'ਚ ਖਿਆਲ ਕਰਿਓ ਖਤਮ ਹੀ ਹੋ ਗਏ ਨੇ। ਜਦੋਂ ਸਿੱਖਾਂ ਨੇ ਲੇਹ ਲਦਾਖ ਨੂੰ ਫਤਿਹ ਕੀਤਾ, ਸਰਦਾਰ ਉੱਤਮ ਸਿੰਘ ਅਤੇ ਨਿਹਾਲ ਸਿੰਘ ਜਿਹੜੇ ਸਭ ਤੋਂ ਪਹਿਲਾਂ ਕਿਲ੍ਹੇ 'ਚ ਵੜਨ ਲੱਗਿਆਂ ਸ਼ਹੀਦ ਹੋਏ ਨੇ, ਸਾਨੂੰ ਉਹਨਾਂ ਦੇ ਨਾਂ ਯਾਦ ਨਹੀਂ। 12,000 ਫੌਜ ਲੈ ਕੇ ਜਨਰਲ ਜ਼ੋਰਾਵਰ ਸਿੰਘ ਨੇ ਤਿੱਬਤ ਤੱਕ ਫਤਿਹ ਕੀਤਾ, 11,000 ਤੋਂ ਉੱਪਰ ਸ਼ਹੀਦ ਹੋਏ, ਕੇਵਲ 300 ਫੌਜੀ ਵਾਪਸ ਆਏ, ਉਹਨਾਂ ਦੀ ਕਿਤੇ ਯਾਦ ਨਹੀਂ ਸਾਡੇ ਕੋਲ। ਸਾਡਾ ਇਤਿਹਾਸ ਤਾਂ ਖਤਮ ਹੁੰਦਾ ਜਾ ਰਿਹਾ, ਅਸੀਂ ਨਹੀਂ ਇਹਦੇ ਬਾਰੇ ਚਿੰਤਨ ਨਹੀਂ ਕਰ ਰਹੇ। ਸੋ ਚਿੰਤਨ ਸ਼ੁਰੂ ਉਦੋਂ ਹੋਣਾ ਹੈ ਜਦੋਂ ਮਾਂ ਦੀ ਗੋਦ ਤੋਂ ਸ਼ੁਰੂ ਹੋਵੇਗਾ, ਚਿੰਤਨ ਜਦੋਂ ਕੌਮਿਕਸ ਦੇ ਰਾਹੀਂ, ਵਿਜ਼ੂਅਲ ਦੇ ਰਾਹੀਂ ਸਾਡੇ ਬੱਚਿਆਂ ਦੀ ਮਾਨਸਿਕਤਾ ਦੇ ਵਿੱਚ ਆਏਗਾ, ਅਤੇ ਜਿੱਦਣ ਇਸ ਕੌਮ ਦੇ ਇਸ ਭਵਿੱਖ ਦੇ ਹੀਰੋ ਹਰੀ ਸਿੰਘ ਨਲੂਆ ਅਤੇ ਜਨਰਲ ਜ਼ੋਰਾਵਰ ਸਿੰਘ ਵਰਗੇ ਅਤੇ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਜਰਨੈਲ ਬਣਨਗੇ, ਫਿਰ ਸਾਡੇ ਇਤਿਹਾਸ ਦੀ, ਮੈਨੂੰ ਲੱਗਦਾ ਕਿ, ਲਿਖਣ ਦੀ ਪ੍ਰਕਿਰਿਆ ਦਾ ਆਰੰਭ ਹੋਵੇਗਾ ਜਦੋਂ ਸਾਨੂੰ ਆਪਣੇ ਵਿਰਸੇ 'ਤੇ ਮਾਣ ਪੈਦਾ ਹੋਵੇਗਾ। ਖਾਲਸਾ ਵਾਹਿਗੁਰੂ। ਮੈਂ ਥੋੜ੍ਹਾ ਜਿਹਾ ਹੋਰ ਪੱਖੋਂ ਆਉਣਾ ਆ ਜੀ। ਦਾਸ ਦੀ ਵਿਚਾਰ ਇਹ ਆ, ਅਸੀਂ ਇੱਥੇ ਤਾਂ ਜੁੜੇ ਹਾਂ ਕਰਕੇ ਸਾਨੂੰ ਗੁਰੂ ਨਾਲ ਪਿਆਰ ਆ, ਜੋ ਸਾਡੀ ਮੁੱਢਲੀ ਗੱਲ ਆ ਗੁਰੂ ਦੀ, ਗੁਰੂ ਸਾਹਿਬ ਦੀ। ਹਾਂਜੀ, ਅਸੀਂ ਹਰੇਕ ਬੰਦਾ ਆਪਾਂ ਸਿੱਖ ਜਾਣ 'ਤੇ ਹਰੇਕ ਦਿਨ ਸੁਣਦੇ ਹਾਂ ਕਿ ਸਾਡੀ ਆਹ ਪ੍ਰੋਬਲਮ ਆ, ਆਹ ਪ੍ਰੋਬਲਮ, ਆਹ ਪ੍ਰੋਬਲਮ। ਚਲੋ ਅੱਜ ਬਹੁਤ ਖਾਸ ਮੁੱਦਾ ਆਇਆ ਕਿ ਸਾਡੀ ਹਿਸਟਰੀ ਵਿਗਾੜੀ ਜਾਂਦੀ ਆ। ਕਦੇ ਕਦੇ ਸੁਣਦੇ ਸਾਡੇ ਸ਼ਹੀਦ ਦੇ ਪਰਿਵਾਰ ਰੁਲਦੇ ਜਾਂਦੇ ਆ, ਕਦੇ ਕਦੇ ਸੁਣਦੇ ਕਿ ਸਾਡੇ ਬੱਚੇ ਪੰਜਾਬ ਵਿੱਚ ਨਸ਼ੇ ਨਾਲ ਜੁੜੇ ਜਾਂਦੇ ਆ, ਗਾਂ ਸਿੱਖੀ ਕਿੱਥੇ ਪੈਦਾ ਹੋ ਗਈ ਪੰਜਾਬ ਵਿੱਚ। ਸਾਡਾ ਮੁੱਢਲਾ ਅਸੂਲ ਆ, ਜਿੱਦਾਂ ਇੱਥੇ ਪੋਲੀਟੀਕਲ ਸਿਸਟਮ ਵਿੱਚ ਆਈ ਸੀ, ਬੈਕ ਟੂ ਬੇਸਿਕਸ, ਹੈ ਨਾ। ਸਾਡੀ ਅਸੀਂ ਗੱਲਾਂ ਤਾਂ ਕਰੀ ਜਾਂਦੇ ਕਿ ਆਹ ਪ੍ਰੋਬਲਮ, ਆਹ ਪ੍ਰੋਬਲਮ, ਆਹ ਪ੍ਰੋਬਲਮ, ਜਿਹੜਾ ਬੇਸਿਕ ਚੀਜ਼ਾਂ ਗੁਰੂ ਸਾਹਿਬ ਨੇ ਸਾਨੂੰ ਦੱਸੀਆਂ, ਉਹਦੇ ਨਾਲ ਤਾਂ ਅਸੀਂ ਕੋਈ ਜੁੜ ਨਹੀਂ ਰਹੇ। ਅਸੀਂ ਕਹਿੰਦੇ ਸੀ ਸਾਰੇ ਸੁੱਤੇ ਪਏ ਹਾਂ, ਆਹ ਹੁੰਦਾ, ਆਹ ਲੁੱਟ ਰਿਹਾ ਬੰਦਾ, ਆਹ ਲੁੱਟ ਰਿਹਾ ਆ, ਆਹ ਲੁੱਟ ਰਿਹਾ। ਅਸੀਂ ਜੇ ਜਾਗੂਗੇ ਗੁਰਬਾਣੀ ਅਨੁਸਾਰ ਜਾਗਣਾ, ਜੇ ਅਸੀਂ ਸਾਰੇ ਤੈਅ ਕਰੀਏ ਕਿ ਗੁਰਬਾਣੀ ਸਾਨੂੰ ਕੀ ਕਹਿੰਦੀ ਆ। ਗੁਰਬਾਣੀ ਕਹਿੰਦੀ, ਜਾਗ ਰੇ ਮਨ ਜਾਗਨ ਹਾਰੇ, ਬਿਨ ਹਰ ਅਵਰ ਨਾ ਆਵਸ ਕਾਮਨਾ, ਝੂਠਾ ਮੋਹ ਮਿੱਥਿਆ ਪਾਸਾਰੇ। ਹਾਂਜੀ, ਅਸੀਂ ਕਹੀ ਜਾਂਦੇ ਕਿ ਆਹ ਪ੍ਰੋਬਲਮ, ਆਹ ਪ੍ਰੋਬਲਮ, ਆਹ ਪ੍ਰੋਬਲਮ, ਜੇ ਅਸੀਂ ਗੁਰਬਾਣੀ ਨਾਲ ਨਹੀਂ ਜੁੜਦੇ, ਜੇ ਅਸੀਂ ਸਾਨੂੰ ਗੁਰਬਾਣੀ ਨੇ ਸਾਨੂੰ ਆਂਸਰ ਦਿੱਤੇ ਆ ਕਿ ਅਸੀਂ ਗੁਰੂ ਸਾਹਿਬ ਦੇ ਇਤਿਹਾਸ ਨਾਲ, ਗੁਰੂ ਸਾਹਿਬ ਦੇ ਨਾਮ ਨਾਲ ਹੀ ਜੁੜਦੇ, ਫਿਰ ਤਾਂ ਹੀ ਇਹ ਪ੍ਰੋਬਲਮਾਂ ਆਉਂਦੀਆਂ ਆ। ਜੇ ਅਸੀਂ ਆਪ ਗੁਰੂ ਸਾਹਿਬ ਨਾਲ ਬਾਣੀ ਨਾਲ ਜੁੜੇ ਹੋ ਗਏ, ਕਿਹੜੀ ਤਾਕਤ ਦੁਨੀਆਂ ਵਿੱਚ ਆ ਕਿ ਸਾਨੂੰ ਸੁੱਤੇ ਪਏ ਨੂੰ ਇੱਦਾਂ ਕੰਮ ਕਰ ਸਕੂਗੀ ਇੱਦਾਂ ਦੇ। ਜੇ ਅਸੀਂ ਆਪ 1,25,000 ਕਰ ਗਏ, ਜਿੱਦਾਂ ਗੁਰੂ ਸਾਹਿਬ ਨੇ ਸਾਨੂੰ ਕਿਹਾ ਕਿ ਪੁੱਤਰ ਬਣੋ, ਜੇ ਅਸੀਂ 1,25,000 ਦੇ ਆਪ ਪੁੱਤਰ ਬਣਾਂਗੇ ਤਾਂ ਸਾਨੂੰ ਕੋਈ ਹੱਥ ਹੀ ਨਹੀਂ ਲਾ ਸਕਦਾ। ਬਾਕੀ ਆਈ ਗੱਲ ਲੀਡਰਸ਼ਿਪ ਦੀ, ਜਿਹੜੀ ਅਸੀਂ ਕਹਿੰਦੇ ਹਾਂ ਕਿ ਗੱਲ ਸਾਨੂੰ ਲੀਡਰਸ਼ਿਪ ਆਹ ਨਹੀਂ ਕਰਦੀ, ਆਹ ਨਹੀਂ ਕਰਦੀ ਲੀਡਰਸ਼ਿਪ, ਆਇਆ ਆਇਆ। ਚਲੋ, ਜੋ ਅਸੀਂ ਦੇਖੀਏ ਇਤਿਹਾਸ ਵਿੱਚ ਸਾਡੇ ਲੀਡਰ ਜੋ ਪੰਥ ਵਿੱਚ ਮੰਨੇ ਪਰਮੰਨੇ ਗੁਰਸਿੱਖ ਆ, ਉਹਨਾਂ ਦੀ ਮੁੱਢਲਾ ਅਸੂਲ ਇਹ ਆ ਗੁਰਬਾਣੀ, ਜਾਂ ਭਵਾਸੀ ਕਰ ਦੀਏ ਬਾਬਾ ਬੰਦਾ ਸਿੰਘ ਬਹਾਦਰ, ਬਾਬਾ ਦੀਪ ਸਿੰਘ ਜੀ, ਜਾਂ ਜੇ ਸਾਡੇ ਸਕੋਲਰ ਆ ਭਾਈ ਵੀਰ ਸਿੰਘ, ਪ੍ਰੋਫੈਸਰ ਸਾਹਿਬ ਸਿੰਘ, ਜਾਂ ਹੋਰ ਸਾਡੇ ਮੰਨੇ ਪਰਮੰਨੇ ਆ, ਉਹ ਦੇਖੀਏ ਉਹਨਾਂ ਦਾ ਅਭਿਆਸ, ਉਹਨਾਂ ਦੀ ਬਾਣੀ, ਉਹਨਾਂ ਦੀ ਕਮਾਈ। ਜਦ ਤੱਕ ਅਸੀਂ ਬਾਣੀ ਅਤੇ ਜਦ ਤੱਕ ਅਸੀਂ ਕਮਾਈ ਤੋਂ ਅਸੀਂ ਵਾਂਝੇ ਹਾਂ, ਇੱਦਾਂ ਦਾ ਅਸੀਂ ਮਾਰਾ ਖਾਈ ਜਾਣੀਆਂ ਆ। ਵੀਠ ਗਏ ਬੈਕ ਟੂ ਬੇਸਿਕਸ, ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਸਾਨੂੰ ਦੱਸਿਆ, ਜੋ ਸਾਨੂੰ ਚਾਹੁੰਦੇ ਸੀ, ਉੱਚੇ ਸੁੱਚੇ ਜੀਵਨ ਵਾਲੇ, ਜੋ ਕਮਾਈ ਵਾਲੇ ਜੀ ਗੁਰਸਿੱਖ ਬਣੋ, ਜੋ ਆਪ ਸਪਿਰਚੁਅਲ ਲੈਵਲ 'ਤੇ ਉੱਤੇ ਹੋਣ ਗੁਰਸਿੱਖ, ਜੇ ਸਪਿਰਚੁਅਲ ਲੈਵਲ 'ਤੇ ਉੱਤੇ ਹੋਣ ਸਿੱਖ ਹੋ ਗਏ, ਤਾਂ ਆਪ ਸਾਡੀ ਦੁਨਿਆਵੀ ਚੀਜ਼ਾਂ ਵੀ ਝੱਟ ਹੋ ਸਕਦੀਆਂ। ਇਹੀ ਬੇਨਤੀ ਹੈ ਕਿ ਸਾਰੇ ਗੁਰਸਿੱਖ ਗੁਰੂ ਬਾਣੀ ਨਾਲ ਜੁੜੀਏ, ਗੁਰੂ ਵਾਲੇ ਸਿੱਖ ਬਣੀਏ, ਆਪਣਾ ਸਪਿਰਚੁਅਲ ਜੀਵਨ ਪਹਿਲਾਂ ਪੈਦਾ ਕਰੀਏ, ਬਾਕੀ ਦੀ ਚੀਜ਼ਾਂ ਆਪਣੇ ਆਪ ਸਾਰੀਆਂ ਹੋਣਗੀਆਂ। ਮੇਰੇ ਕੋਲ ਪੂਰਾ ਵਿਸ਼ਵਾਸ ਆ। ਜੇ ਅਸੀਂ ਦੇਖੀਏ ਹਿਸਟੋਰੀਕਲ ਫਿਗਰਸ ਵਿੱਚ, ਉਹਨਾਂ ਕੋਲ ਇੱਕੋ ਹੀ ਚੀਜ਼ ਸੀ, ਨਾਮ ਬਾਣੀ ਸੀ, ਬਾਕੀ ਦੀ ਗੱਲਾਂ ਆਪਣੇ ਆਪ ਲੀਡਰਸ਼ਿਪ ਨਾਮ ਬਾਣੀ ਦੀ ਆਈ। ਭਾਵੇਂ ਅੱਜ ਅਸੀਂ ਪੰਜਾਬ ਵਿੱਚ ਵੋਟਾਂ ਜਿੰਨੇ ਮਰਜ਼ੀ ਲਈ ਜਾਈਏ, ਉਹਨੂੰ ਕੋਈ ਸੱਚਾ ਸੁੱਚਾ ਲੀਡਰਸ਼ਿਪ ਥੋੜ੍ਹੀ ਕਰਦਾ, ਕਰਕੇ ਉਹਨਾਂ ਕੋਲ ਸੱਚ ਨਹੀਂ। ਜੇ ਸਾਡੇ ਕੋਲ ਨਾਮ ਬਾਣੀ ਆ, ਸੱਚ ਆ, ਆਦ ਸੱਚ, ਜਗਾਦ ਸੱਚ, ਹੈਪੀ ਸੱਚ, ਨਾਨਕ ਹੋਸੀ ਭੀ ਸੱਚ। ਇੰਨੀਆਂ ਬੇਨਤੀਆਂ ਮੇਰੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਵੀ ਨਾਲ ਨਾਲ ਸਵਾਲ ਚੱਲਦੇ ਜਾਣ ਤਾਂ ਠੀਕ ਹੈ।
ਮੇਰਾ ਸਵਾਲ ਤੁਹਾਨੂੰ ਇਹ ਸੀ ਕਿ ਤੁਸੀਂ ਜਿਹਨਾਂ ਦੇ ਨਾਲ ਲਏ ਕਿ ਕਿਸ ਨੂੰ ਇਹ ਕੰਮ ਕਰਨਾ ਚਾਹੀਦਾ ਯਕੀਨ ਇਹ ਕੰਮ ਕਰਨਾ ਕਿ ਜਿਹੜੀ ਹਿਸਟਰੀ ਆਲਰੇਡੀ ਮਿਲਾਪ ਹੋ ਗਈ ਆ ਚਲੋ ਉਹ ਤਾਂ ਬਾਹਰ ਦੇ ਬੰਦੇ ਸੀ ਭਾਵੇਂ ਡਾਕਟਰ ਨਿਸਟਰੰਪ ਹੋਇਆ ਜਿਹਨਾਂ ਆਦਿ ਗ੍ਰੰਥ ਲਿਖਿਆ ਜਿਹੜੇ ਬੰਦਿਆਂ ਨੇ ਸਿੱਖ ਹੁੰਦੇ ਹੋਏ ਆ ਲਵ ਕਸ਼ ਦੀ ਗੱਲ ਕੀਤੀ ਕਿ ਮੈਂ ਹੁਣ ਰੀਸੈਂਟਲੀ ਕਿਤਾਬ ਪੜ੍ਹੀ ਗੋਲਡਨ ਟੈਂਪਲ ਵਾਸਤੇ ਉਹਦੇ ਉੱਪਰ ਸਾਫ਼ ਤੌਰ 'ਤੇ ਲਿਖਿਆ ਕਿ ਰਾਮ ਚੰਦਰ ਨਾਲ ਸਾਡਾ ਲਿੰਕ ਹੈ ਉਹ ਸਿੱਖ ਹੁੰਦੇ ਹੋਏ ਉਹਨਾਂ ਨੂੰ ਕਿਸੇ ਨੇ ਚੈਲੰਜ ਕਰਨਾ ਜਾਂ ਦੱਸਣਾ ਹੈ ਕਿ ਤੁਸੀਂ ਗਲਤ ਲਿਖੀ ਜਾਂਦੇ ਹੋ ਉਹ ਕਿਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਵੇਖੋ ਜਦੋਂ ਤਾਂ ਅਸੀਂ ਆਪਣੇ ਸਿਰ ਤੋਂ ਵੀਰ ਜੀ ਨੇ ਕਿਹਾ ਕਿ ਜੋ ਕੁਛ ਹੋ ਰਿਹਾ ਹੈ ਜਿੱਥੇ ਅਸੀਂ ਹੋਰ ਨੋਨ ਸਿੱਖ ਰਾਈਟਰਸ ਦੀ ਗੱਲ ਕਰਦੇ ਹਾਂ ਜੋ ਸਿੱਖ ਰਾਈਟਰਾਂ ਦੇ ਵੱਲੋਂ ਵੀ ਹੋ ਰਿਹਾ ਉਹਦਾ ਜਵਾਬ ਕਿਹਨਾਂ ਨੇ ਦੇਣਾ ਮੈਨੂੰ ਇੰਝ ਲੱਗਦਾ ਜਦੋਂ ਅਸੀਂ ਆਪਣੀ ਜ਼ਿੰਮੇਵਾਰੀ ਤੋਂ ਭੱਜਣਾ ਹੁੰਦਾ ਕਹਿ ਦਿੰਦੇ ਹਾਂ ਜਵਾਬ ਕਿਹਨਾਂ ਨੇ ਦੇਣਾ ਮੈਂ ਸੋਚਦਾ ਕਿਸੇ ਨੇ ਨਹੀਂ ਦੇਣਾ ਅਸੀਂ ਦੇਣਾ ਹਰ ਸਿੱਖ ਨੇ ਉਸ ਜ਼ਿੰਮੇਵਾਰੀ ਨੂੰ ਮਹਿਸੂਸ ਕਰਨਾ ਹਰ ਸਿੱਖ ਨੇ ਉਸ ਆਪਣੀ ਜ਼ਿੰਮੇਵਾਰੀ ਨੂੰ ਸਮਝਣਾ ਜਿਸ ਤਰ੍ਹਾਂ ਵੀਰ ਜੀ ਨੇ ਬਹੁਤ ਵਧੀਆ ਗੱਲ ਕੀਤੀ ਹੈ ਕਿ ਨਾਮ ਬਾਣੀ ਦੀ ਲੋੜ ਹੈ ਕਿਉਂਕਿ ਮਰਿਆਦਾ ਦੇ ਵਿੱਚ ਇੱਕ ਮਨੁੱਖ ਦੀ ਆਪਣੀ ਸਖਸ਼ੀ ਰਹਿਣੀ ਹੁੰਦੀ ਹੈ ਇੱਕ ਪੰਥਕ ਜੀਵਨ ਹੁੰਦਾ ਹੈ ਸਖਸ਼ੀ ਰਹਿਣੀ ਦੇ ਵਿੱਚ ਆਪਣਾ ਆਤਮਕ ਬਲ ਅਤੇ ਉਹ ਜੁੱਚਾ ਕਰਨ ਦੇ ਵਾਸਤੇ ਸਾਨੂੰ ਨਾਮ ਬਾਣੀ ਨਾਲ ਜੁੜਨਾ ਬਹੁਤ ਜ਼ਰੂਰੀ ਹੁੰਦਾ ਹੈ ਪੰਥਕ ਜਿਹੜੀ ਰਹਿਣੀ ਹੁੰਦੀ ਉਸ ਦੇ ਵਿੱਚ ਤੁਹਾਨੂੰ ਇਤਿਹਾਸ ਦੀਆਂ ਖੋਜਾਂ ਵੀ ਕਰਨੀਆਂ ਪੈਂਦੀਆਂ ਨੇ ਇਤਿਹਾਸਿਕ ਸਥਾਨਾਂ ਦੇ ਉੱਪਰ ਵੀ ਜਾਣਾ ਪੈਂਦਾ ਕਿਉਂਕਿ ਤੁਸੀਂ ਇਤਿਹਾਸ ਦੀ ਲਿਖਣ ਵਿਧੀ ਦਾ ਕੰਮ ਕਰਨਾ ਹੁੰਦਾ ਸੋ ਇਹ ਸਖਸ਼ੀ ਰਹਿਣੀ ਅਤੇ ਸਾਡੀ ਜਿਹੜੀ ਪੰਥਕ ਰਹਿਣੀ ਹੈ ਉਹਨੂੰ ਮਿਲਾ ਕੇ ਹੀ ਜਿਹੜਾ ਸਮੁੱਚਾ ਖਾਲਸਾ ਰੂਪਣ ਨਿਰੂਪਣ ਜਿਹੜਾ ਉਹ ਕੀਤਾ ਜਾ ਸਕਦਾ ਵੀਰ ਜੀ ਬੇਸ਼ੱਕ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਅਸੀਂ ਕਹਿੰਦੇ ਹਾਂ ਕਿ ਸ਼ਾਇਦ ਇਹ ਸਾਡੀਆਂ ਸੰਸਥਾਵਾਂ ਦੀ ਜ਼ਿੰਮੇਵਾਰੀ ਬਣਦੀ ਹੈ ਪਰ ਜਿਹੜੀਆਂ ਸਾਡੀਆਂ ਸੰਸਥਾਵਾਂ ਤੋਂ ਖੁਦ ਹੀ ਪਬਲਿਸ਼ ਹੋ ਰਿਹਾ ਜਿਹੜਾ ਇਤਿਹਾਸ ਹੈ ਉਹਦੇ ਵਿੱਚ ਹੀ ਇਸ ਤਰ੍ਹਾਂ ਦੀਆਂ ਗੱਲਾਂ ਪਬਲਿਸ਼ ਹੋ ਰਹੀਆਂ ਨੇ ਤਾਂ ਮੈਂ ਸੋਚਦਾ ਕਿ ਜਦੋਂ ਸੰਸਥਾਵਾਂ ਆਪਣੀ ਜ਼ਿੰਮੇਵਾਰੀ ਤੋਂ ਕਿਨਾਰਾਕਸ਼ੀ ਕਰ ਜਾਂਦੀਆਂ ਨੇ ਤਾਂ ਸਾਡਾ ਸਾਰੇ ਇੰਡੀਵਿਜੁਅਲ ਦਾ ਫਰਜ਼ ਬਣ ਜਾਂਦਾ ਕਿ ਅਸੀਂ ਔਰਗੇਨਾਈਜ਼ਡ ਹੋ ਕੇ ਅਸੀਂ ਕੀ ਨਹੀਂ ਕਰ ਸਕਦੇ ਇਤਿਹਾਸ ਦੀ ਖੋਜ ਅਸੀਂ ਕਰ ਸਕਦੇ ਹਾਂ ਸਾਡੇ ਕੋਲ ਸਰੋਤ ਨੇ ਸਾਧਨ ਨੇ ਦਿਮਾਗ ਪਰਮਾਤਮਾ ਨੇ ਦਿੱਤਾ ਸਮਾਂ ਅਸੀਂ ਕੱਢ ਸਕਦੇ ਹਾਂ ਖਿਆਲ ਕਰਿਓ ਜਿਸ ਵੇਲੇ ਅਸੀਂ ਤਾਂ ਜਿਸ ਤਰ੍ਹਾਂ ਵੀਰ ਜੀ ਨੇ ਕਿਹਾ ਨਾ ਸਟ੍ਰੈਂਪ ਦੀ ਗੱਲ ਹੈ ਜਾਂ ਜੋ ਵੀ ਬਾਹਰਲੇ ਰਾਈਟਰ ਲਿਖੀ ਜਾਂਦੇ ਨੇ ਅਸੀਂ ਉਹਨੂੰ ਪ੍ਰਵਾਨ ਕਰੀ ਜਾ ਰਹੇ ਹਾਂ ਜਿਸ ਵੇਲੇ ਮਰਾਠਾਸ ਦੀ ਹਿਸਟਰੀ ਬ੍ਰਿਟਿਸ਼ ਨੇ ਲਿਖਣੀ ਸ਼ੁਰੂ ਕੀਤੀ ਤਾਂ ਉੱਥੋਂ ਦੇ ਇੱਕ ਮਰਾਠਾ ਟੀਚਰ ਨੂੰ ਪਤਾ ਲੱਗਾ ਕਿ ਬ੍ਰਿਟਿਸ਼ ਸਾਡਾ ਇਤਿਹਾਸ ਲਿਖ ਰਹੇ ਨੇ ਉਸਨੂੰ ਬੜੀ ਹੀਣਤਾ ਮਹਿਸੂਸ ਹੋਈ ਕਹਿੰਦਾ ਇਤਿਹਾਸ ਸਿਰਜਿਆ ਅਸੀਂ ਹੋਵੇ ਅਤੇ ਲਿਖੇ ਕੋਈ ਹੋਰ ਉਹ ਉਸ ਵੇਲੇ ਖੁਦ ਟੀਚਰ ਸੀਗਾ ਉਸਨੇ ਆਪਣੇ ਸਾਰੇ ਮਰਾਠਾ ਖਾਨਦਾਨ ਦੇ ਟੀਚਰ ਪੜ੍ਹਾਏ ਜਿਨ੍ਹਾਂ ਦਾ ਮਰਾਠਿਆਂ ਦੇ ਨਾਲ ਸੰਬੰਧ ਸੀ ਉਹ ਕਹਿੰਦਾ ਕਿ ਤੁਸੀਂ ਸਾਰੇ ਟੀਚਰ ਹੋ ਇਹਦਾ ਮਤਲਬ ਤੁਹਾਡੇ ਕੋਲ ਰੁਜ਼ਗਾਰ ਹੈ ਤੁਸੀਂ ਸਾਰੇ ਟੀਚਰ ਹੋ ਇਹਦਾ ਮਤਲਬ ਤੁਹਾਨੂੰ ਪੜ੍ਹਨਾ ਵੀ ਆਉਂਦਾ ਤੁਸੀਂ ਸਾਰੇ ਨੌਕਰੀਆਂ ਕਰਦੇ ਹੋ ਇਹਦਾ ਮਤਲਬ ਤੁਹਾਡੇ ਕੋਲ ਸਮਾਂ ਵੀ ਹੈ ਕਹਿੰਦਾ ਜੇ ਤੁਹਾਡੇ ਕੋਲ ਸਮਾਂ ਵੀ ਹੋਵੇ ਸਾਧਨ ਵੀ ਹੋਵੇ ਅਤੇ ਵਿੱਦਿਆ ਵੀ ਹੋਵੇ ਫਿਰ ਵੀ ਤੁਹਾਡਾ ਇਤਿਹਾਸ ਕੋਈ ਲਿਖੇ ਅਤੇ ਕਹਿੰਦਾ ਇਹ ਕੌਮ ਦੇ ਵਾਸਤੇ ਸ਼ਰਮ ਵਾਲੀ ਗੱਲ ਹੈ ਉਹਨਾਂ ਨੇ ਸਾਰੇ ਟੀਚਰ ਇਕੱਠੇ ਕੀਤੇ ਇਤਿਹਾਸ ਦੀ ਲਿਖਣੀ ਸ਼ੁਰੂ ਕੀਤੀ ਅੱਜ ਦੁਨੀਆ ਦੇ ਵਿੱਚ ਇੱਕ ਕੌਮ ਦੀ ਹਿਸਟਰੀ ਦੇ ਉੱਪਰ ਜੇ ਸਭ ਤੋਂ ਵੱਧ ਇਤਿਹਾਸ ਦਾ ਕੰਮ ਹੋਇਆ ਤਾਂ ਮਰਾਠਿਆਂ ਦਾ ਹੋਇਆ ਅੱਜ ਦੁਨੀਆ ਦੀ ਕੋਈ ਸਭ ਤੋਂ ਵੱਡੀ ਫਾਇਰ ਪਰੂਫ ਲਾਇਬ੍ਰੇਰੀ ਹੈ ਤਾਂ ਮਰਾਠਿਆਂ ਦੀ ਆ ਜਿੰਨੀਆਂ ਉਹਨਾਂ ਦੀਆਂ ਕਿਤਾਬਾਂ ਨੇ ਅੱਗ 'ਤੇ ਵੀ ਰੱਖ ਲਓ ਉਹ ਸੜਦੀਆਂ ਨੇ ਜਿਸ ਤਰ੍ਹਾਂ ਸਾਡੀ ਰੈਫਰੈਂਸ ਲਾਇਬ੍ਰੇਰੀ ਦਾ ਨੁਕਸਾਨ ਹੋਇਆ ਉਹਨਾਂ ਦਾ ਨੁਕਸਾਨ ਨਹੀਂ ਹੋ ਸਕਦਾ ਕਦੀ ਨਹੀਂ ਉਹਨਾਂ ਨੇ ਇੰਨਾ ਵੱਡਾ ਸਿਸਟਮ ਤਿਆਰ ਕੀਤਾ ਕਿ ਇੰਡੀਵਿਜੁਅਲਸ ਨੇ ਨੌਜਵਾਨਾਂ ਨੇ ਖੁਦ ਸਮਝਿਆ ਕਿ ਅਸੀਂ ਆਪਣੇ ਇਤਿਹਾਸ ਨੂੰ ਬਚਾਉਣਾ ਅਤੇ ਬਚਣਾ ਵੀ ਉੱਦਣ ਹੈ ਜਿੱਦਣ ਅਸੀਂ ਖੁਦ ਸਮਝਾਂਗੇ ਕਿ ਅਸੀਂ ਆਪਣੇ ਇਤਿਹਾਸ ਨੂੰ ਬਚਾਉਣਾ ਤਾਂ ਇਸ ਕਰਕੇ ਸਾਨੂੰ ਆਪ ਹੀ ਉਪਰਾਲਾ ਕਰਨਾ ਪਵੇਗਾ ਜੇ ਉਹ ਉਡੀਕਦੇ ਰਹੇ ਕੋਈ ਆਵੇਗਾ ਕੋਈ ਕਰੇਗਾ ਕੋਈ ਸੰਸਥਾ ਜਨਮ ਲਵੇਗੀ ਅਤੇ ਮੇਰੇ ਖਿਆਲ ਨਾਲ ਇੰਝ ਨਹੀਂ ਹੋਵੇਗਾ ਇਹ ਸਾਨੂੰ ਸਭ ਨੂੰ ਖੁਦ ਕਰਨਾ ਪੈਣਾ ਔਰ ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਜੇਕਰ ਕਿਸੇ 'ਤੇ ਟੇਕ ਲਾ ਕੇ ਬੈਠੇ ਵੀ ਰਵਾਂਗੇ ਤਾਂ ਮੇਰੇ ਖਿਆਲ ਦੇ ਨਾਲ ਕਿਉਂਕਿ ਜਿਹੜਾ ਕੰਮ ਹੋ ਰਿਹਾ ਉਹ ਕਿਤਾਬਾਂ ਇੰਨੀ ਵੱਡੀ ਗਿਣਤੀ 'ਚ ਆ ਰਹੀਆਂ ਨੇ ਫਿਰ ਉਹਨਾਂ ਦਾ ਕਿਤਾਬਾਂ ਦਾ ਦਾਇਰਾ ਸਾਡੇ ਪਰਿਵਾਰਾਂ ਤੋਂ ਲੈ ਕੇ ਅਤੇ ਵਿੱਦਿਅਕ ਅਦਾਰਿਆਂ ਤੱਕ ਹੈ ਤਾਂ ਉਹਨਾਂ ਸਾਰੇ ਇਤਿਹਾਸ ਨੂੰ ਰੀਰਾਈਟ ਕਰਨਾ ਜਾਂ ਉਹਦਾ ਕ੍ਰਿਟੀਕਲ ਐਨਾਲਿਸਿਸ ਕਰਕੇ ਉਹਦੇ ਵਿੱਚੋਂ ਮਿਲਾਵਟ ਨੂੰ ਕੱਢਣਾ ਉਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਹੀ ਕਿਉਂਕਿ ਸਾਡੇ ਕੋਲ ਅਸੀਂ ਵਿਦੇਸ਼ਾਂ 'ਚ ਬੈਠੇ ਹਾਂ ਟਾਈਮ ਵੀ ਕੱਢ ਸਕਦੇ ਹਾਂ ਸਰੋਤ ਵੀ ਨੇ ਅਤੇ ਵਿੱਦਿਆ ਵੀ ਸਾਨੂੰ ਆਉਂਦੀ ਹੈ ਅਤੇ ਮੇਰੇ ਖਿਆਲ ਦੇ ਨਾਲ ਕਿਸੇ ਦੀ ਉਡੀਕ ਕਰਨ ਦੇ ਨਾਲ ਅਸੀਂ ਖੁਦ ਉਸ ਕੰਮ ਨੂੰ ਆਰੰਭੀਏ ਦੋ ਦੋ ਚਾਰ ਚਾਰ ਦੇ ਗਰੁੱਪਾਂ ਵਿੱਚ ਔਰਗੇਨਾਈਜ਼ਡ ਹੋਈਏ ਇੱਕ ਕਿਤਾਬ ਨੂੰ ਲੈ ਕੇ ਉਹਦੇ 'ਤੇ ਚਰਚਾ ਕੀਤੀ ਜਾਵੇ ਉਹਨੂੰ ਵੇਖਿਆ ਜਾਵੇ ਕਿ ਕਿਹੜੀ ਗੱਲ ਗੁਰਮਤ ਅਨੁਸਾਰੀ ਹੈ ਜਾਂ ਕਿਹੜੀ ਗੱਲ ਗੁਰਮਤ ਅਨੁਸਾਰੀ ਨਹੀਂ ਹੈ ਫਿਰ ਹੋਰ ਵੱਡੇ ਗਰੁੱਪ 'ਚ ਉੱਤੇ ਚਰਚਾ ਕੀਤੀ ਜਾਵੇ ਫਿਰ ਉਸਨੂੰ ਰੀਰਾਈਟ ਕੀਤਾ ਜਾਵੇ ਕੋਈ ਔਖਾ ਕੰਮ ਨਹੀਂ ਹੈ ਪਰ ਕਰਨਾ ਪਵੇਗਾ ਨਹੀਂ ਵੀ ਕਰਾਂਗੇ ਤਾਂ ਮੇਰੇ ਖਿਆਲ ਦੇ ਨਾਲ ਜੋ ਗੁਰੂ ਪਾਤਸ਼ਾਹ ਦਾ ਹੁਕਮ ਹੈ ਕਿ ਜਿਹੜਾ ਸਿੱਖ ਹੈ 1.25 ਲੱਖ ਦੇ ਬਰਾਬਰ ਕੋਈ ਨਾ ਕੋਈ ਇਕੱਲਾ ਵੀਰ ਕਰੀ ਜਾਵੇਗਾ ਜੇ ਅਸੀਂ ਵੀ ਆਪਣੀ ਜ਼ਿੰਮੇਵਾਰੀ ਤੋਂ ਭੱਜਾਂਗੇ ਪਰ ਚੰਗੀ ਗੱਲ ਇਹੀ ਹੈ ਕਿ ਜੇ ਅਸੀਂ ਖੁਦ ਹੀ ਇਸ ਮਾਰਗ ਦੇ ਉੱਪਰ ਤੁਰੀਏ ਅਤੇ ਆਪਣੇ ਇਤਿਹਾਸ ਨੂੰ ਸੰਭਾਲੀਏ ਅਤੇ ਪੁਰਾਤਨ ਸਰੋਤਾਂ ਦੀ ਸੰਭਾਲ ਕਰੀਏ
ਫਰਜ਼ ਬਣਦਾ ਹੈ ਜਿੰਨਾ ਕੁ ਤੁਸੀਂ ਮਤਲਬ ਪੋਜ਼ਿਟਿਵ ਸਮਝਦੇ ਹੋ ਇਹਨਾਂ ਦੇ ਨਾਲ ਰਲ ਕੇ ਇਸ ਗੱਲ ਕੰਮ ਨੂੰ ਜਿਹੜਾ ਅੱਗੇ ਤੋਰਿਆ ਜਾਵੇ ਜੋ ਵੀ ਇਹਨਾਂ ਦੀ ਰਿਸਰਚ ਹਿਸਟੋਰੀਅਨ ਜੋ ਇਹਨਾਂ ਨੇ ਸਾਂਭ ਕਰਨੀ ਹੈ ਉਸ ਫੈਕਟਰਸ ਨੂੰ ਤੁਸੀਂ ਜਿੱਥੇ ਜਿੱਥੇ ਤੱਕ ਵੀ ਸਿੱਖ ਚੈਨਲ ਦੀ ਆਵਾਜ਼ ਜਾ ਰਹੀ ਹੈ ਤਸਵੀਰ ਜਾ ਰਹੀ ਹੈ ਅੱਗੇ ਰਲ ਕੇ ਜੋ ਹੈ ਇਹਨਾਂ ਦੇ ਨਾਲ ਜੋ ਹੈ ਇਸ ਹਿਸਟਰੀ ਨੂੰ ਸਾਂਭਿਆ ਜਾਏ ਅਤੇ ਫਿਊਚਰ ਨੂੰ ਜੋ ਹੈ ਸਾਂਭਿਆ ਜਾਏ ਜਸਟ ਟੂ ਰੀਕੈਪ ਦ ਕੁਐਸਚਨ ਫਰੋਮ ਗੁਰਦੀਪ ਸਿੰਘ ਵਾਜ਼ whilst we have non-Sikh writers writing about Sikhi and distorting the history, what can we do about so-called Sikh writers who are distorting Sikhi? Dr. Sahib has said very much so that he's given an example of the Maratha community where they have knowledge, they have resource, and they have time. They collectively wrote their own history because they were so physically moved, emotionally moved, that whilst we make history, why should another write that history? So they take it upon themselves. Throughout our history, the Sikhs' history, we have made history. So it's up to us to collectively get together and write that history. We have the resource, we have the time, and we have the ability and the knowledge. Not all of us may be teachers and professors, but we can also help in other ways to establish where the history has been written wrongly and challenge those writers and be critical about what we are reading, that this does not really fit in with Sikh history. In fact, it's lies. It's as crudely as that. People are writing lies upon lies upon lies about Sikh history. It is up to us collectively to research, if it's a small contribution that we make here at the Gurdwara. There are discussion groups that go on Friday evenings, that you get together and maybe have a critical view about a particular writing that you've read and discuss it. But like Harkamal Singh has said, Dr. Sahib has said, first and foremost, our focal point must be Gurmat and Gurbani. So whilst I may personally agree with a writer who's written maybe something which isn't right with Sikh history, we shouldn't enforce and impress that on others, but it should be more about, does this fit with Gurbani? Does it fit with Gurmat ideals? If it doesn't, then it can't be right. Dr. Sahib has given another example of the Rayatanami, the code of conduct, by Dissa Singh's code of conduct. In there, the four prints that they've spoken about today, our Sikh history is being distorted. That it's okay to intoxicate yourself. What a load of baloney. We all know that Guru Gobind Singh Ji Maharaj has given us Rayat from Guru Nanak Dev Ji's time. Sikhs are not to be taking any intoxicant whatsoever. But because Punjab is full with intoxication, so the Sikh history, the Sikh youth can be corrupted even more, then obviously we're going to have writers who are going to back that up. This is okay for you guys, carry on. We know it's rubbish, and at the end of the day, we need to challenge that, like Dr. Sahib said. So, Benti, I said, Uncle Ji, you have a mic, give them a question to Dr. Sahib. You all have a question, whether you listen to it, or if you have a question, please ask it, so that you will get ਕੁਛ ਇਹ ਤਾਂ ਪਤਾ ਲੱਗੇ ਡਾਕਟਰ ਸਾਹਿਬ ਨੂੰ ਵੀ ਉਹਨਾਂ ਦਾ ਸੁਣਿਆ ਕੁਛ ਥਾਏ ਪਿਆ ਵੀ ਆਪਾਂ ਕੁਛ ਸੁਣਿਆ ਵੀ ਆ ਕੁਛ ਪਤਾ ਵੀ ਲੱਗਾ ਵੀ ਕੀ ਉਹ ਗੱਲ ਕਰ ਰਹੇ ਨੇ ਸਾਨੂੰ ਚੇਤਾਵਨੀ ਮਿਲੀ ਹੈ ਆਪਾਂ ਚੇਤੰਨ ਹੋਏ ਹਾਂ ਜੋ ਨਹੀਂ ਬਚਨ ਕੀਤੇ ਹਨ ਤਾਂ ਇਸ ਕਰਕੇ ਤਦ ਹੀ ਪਤਾ ਲੱਗਦਾ ਜੇ ਸੰਗਤ ਵਿੱਚੋਂ ਰਿਸਪੋਂਸ ਹੋਵੇ ਜੇ ਵੈਸੇ ਆਪਾਂ ਬੈਠ ਕੇ ਜਾਣਾ ਹੁੰਦਾ ਤਾਂ ਆਪਾਂ ਦਰਬਾਰ ਸਾਹਿਬ ਦੇ ਵਿੱਚ ਇਹੋ ਜਿਹਾ ਪ੍ਰੋਗਰਾਮ ਰੱਖ ਸਕਦੇ ਸੀ ਵੀ ਡਾਕਟਰ ਸਾਹਿਬ ਆਪਣਾ ਲੈਕਚਰ ਦੇ ਜਾਂਦੇ ਤਾਂ ਆਪਾਂ ਚਲੇ ਜਾਂਦੇ ਸੋ ਆਪਣਾ ਸਾਰਿਆਂ ਨੂੰ ਭੈਣਾਂ ਨੂੰ ਮਾਤਾਵਾਂ ਨੂੰ ਇੱਧਰ ਬਜ਼ੁਰਗਾਂ ਨੂੰ ਵੀਰਾਂ ਨੂੰ ਬੇਨਤੀ ਹੈ ਕਿ ਜ਼ਰੂਰ ਸਮੇਂ ਦਾ ਲਾਭ ਉਠਾਓ ਡਾਕਟਰ ਸਾਹਿਬ ਆਪਣੇ ਕੋਲ ਹਨ ਆਪਣੇ ਆਪਣੇ ਵਿਚਾਰ ਦਿਓ ਜਾਂ ਸਵਾਲ ਪੁੱਛੋ ਤਾਂ ਕਿ ਆਪਾਂ ਪੂਰਾ ਲਾਭ ਲੈ ਸਕੀਏ ਸਿੱਖ ਚੈਨਲ ਵਾਲੇ ਵੀ ਰਿਕਾਰਡ ਕਰ ਰਹੇ ਹਨ ਜੋ ਕਿ ਹੋਰ ਵੀ ਬਾਹਰ ਦੇਖ ਰਹੇ ਨੇ ਸੋ ਇੱਥੋਂ ਵੀ ਕੋਈ ਗੱਲ ਕਿਸੇ ਹੋਰ ਨੂੰ ਵੀ ਮਿਲ ਸਕਦੀ ਜਿਹੜਾ ਇੱਥੇ ਨਹੀਂ ਆ ਸਕੇ ਅੱਜ ਸੋ ਅੰਕਲ ਜੀ ਹੁਣੀ ਤੁਸੀਂ ਵਿਚਾਰ ਕਰੋ ਪਹਿਲਾਂ ਸੱਚੇ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਗੁਜ਼ਾਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਆਪਣੀ ਵੱਲੋਂ ਛੋਟੇ ਵੀਰ ਸੁਖਪ੍ਰੀਤ ਸਿੰਘ ਉਦੇਕੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ ਜਿਨ੍ਹਾਂ ਨੇ ਆਪਣੀ ਕੀਮਤੀ ਵਕਤ ਕੱਢ ਕੇ ਸੰਗਤਾਂ 'ਚ ਪਹੁੰਚ ਕੇ ਸੰਗਤਾਂ ਨੂੰ ਜਾਗਰੂਕ ਕੀਤਾ ਅਤੇ ਆਪਣੀ ਸਿੱਖੀ ਨੂੰ ਜੋ ਟਾਲ ਲੱਗ ਰਹੀ ਹੈ ਉਹਦੇ ਬਾਰੇ ਸਾਨੂੰ ਸੁਚੇਤ ਕਰ ਰਹੇ ਹਨ ਦਾਸ ਸਿੱਖ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹੈ ਜਿਨ੍ਹਾਂ ਨੇ ਸਾਰੇ ਪਾਸੇ ਸਭਨਾਂ ਦੇ ਵਿਚਾਰ ਪਹੁੰਚਾ ਰਹੇ ਹਨ ਦਾਸ ਦੇ ਦੋ ਕੁਐਸਚਨ ਹਨ ਇੱਕ ਕੁਐਸਚਨ ਤਾਂ ਇਹ ਹੈ ਕਿ ਸਿੱਖ ਕੌਮ ਅਤੇ ਇਸ ਤਰ੍ਹਾਂ ਬਾਹਰੋਂ ਅਟੈਕ ਕਿਉਂ ਹੋ ਰਹੇ ਹਨ ਕਿਉਂਕਿ ਸਿੱਖ ਕੋਈ ਵੀ ਕਿਸੇ ਦੀ ਕੌਮ 'ਤੇ ਅਟੈਕ ਨਹੀਂ ਕਰਦਾ
हर एक नूं अपनी अपनी कौम दे विच रहना चाहीदा, किसी नूं इस तरह बदली करन नूं कदी नहीं किया। साडे ते क्यों इतने अटैक हो रहे हैं, साडी कौम ते किसी नूं खतरा है? दूजा क्वेश्चन ये है कि जो वैसटर्न कंट्रीज़ के बच्चे हैं ये साडे दायरे तों बाहर जा रहे हैं, उहदे विच साडी अपनी पेरेंट्स की कमी है कि जां कोई होर कमी है जिस कमी नूं असीं अज तक दूर नहीं कर सके? क्योंकि बहुत ज़्यादा बड़ी समस्या है साडे पास, जो साडे बच्चे हैं वो अपने धर्म तो दूर जा रहे हैं। ये दो क्वेश्चन हैं, जे कोई बेनती कर दे तो गलती हो गई तो खीमा का जज कह। वाहेगुरु जी का खालसा, वाहेगुरु जी की फतेह। भाई साहब के दो सवाल ने, पहला सवाल तो यह है कि साडे इतिहास नूं खतरा क्यों? बड़ी पुराने समय की गल है, एक बार सिख एक विद्वान से उन्होंने किसी ने पूछा कि साडे इतिहास नूं खतरा क्यों, तो शब्दों उन्होंने बड़ा वधिया जवाब दिता सी कि रस्ते च पए वट्टियां नूं कदी चोरी का खतरा नहीं हुंदा, चोरी हीरे जवाहरातां दी हुंदी है। जिहड़ा विरसा साडे इतिहास च पिया है, जिहड़ी विलखणता, जां ईवन इत्थों तक कि जिहड़ा ज्ञान गुरु ग्रंथ साहिब महाराज ते जिहड़ी विचारधारा साडे इतिहास दे विच पई है, दुनिया की किसी कौमियत के कोल नहीं। एक गल वक्री है जिथे असी असफल रहे हैं कि जिन्हां लोगों के कोल धर्म की कोई विचारधारा नहीं, कोई धर्म का सिद्धांत नहीं, मर्यादा नहीं, कह सकते हैं कि जिन्हां के कोल छोटिया छोटिया मोमबत्तियां ने अज वह दुनिया के उपर चानण करन नूं तैयार ने, ते जिन्हां के कोल गुरु नानक साहब की विचारधारा का सूरज है उन्होंने घर च हनेरा है। उहदा कारण यह है कि दरअसल असी गुरमत ज्ञान के फलसफे नूं फैलाया ही नहीं। सच जाने मैं बहुत लोगों को मिले जिन्हों नूं साडे धर्म के बारे पता ही नहीं है। गुरु ग्रंथ साहिब महाराज की विचारधारा अज अक्सर तुसी इत्थों दे जिहड़े रह रहे हो जां वीर जिन्हां दे कोल बड़े स्रोत ने, चाहे वह ग्रैविटेशनल थ्यूरी की गल होवे, चाहे लॉ ऑफ एनर्जी होवे, चाहे अटोमिक थ्यूरी की गल होवे, ब्रह्मंडा की गल होवे, बिग बैंग थ्यूरी की गल होवे, द डैथ ऑफ यूनीवर्स की गल होवे, बिग क्रंच थ्यूरी की गल होवे, मैनू अजे तक विज्ञान का कोई सिद्धांत इवें का नहीं लभा जिहड़ा गुरु ग्रंथ साहिब महाराज के विच ना जिसका जिक्र होवे। पर असी लोगों तक लैके कदों गए? असी लोगों नूं दस ही नहीं सके। असी पुराणक कहानियां जां कथावां जरूर स्टेजां दे उपर सुनाईआं ने, पर गुरमत दे कोल जिहड़ा ज्ञान पिया सी उस दी असी खोज नहीं कीती। पर उह लोग खोज कर रहे ने कि जेकर इस धर्म दे उम्मत ने, इस धर्म दे विचारवानां ने इस धर्म दे ज्ञान नूं संसार ते प्रगट कीता तां इस तों वक्खर विलक्खण न्यारा होर कोई धर्म नहीं हो सकता। सो इस करके साडे धर्म की विचारधारा तो वह लोग चिंतनशील ने जां चिंता कर रहे ने जिन्हां नूं इस मनुखता की उस मानववादी ते कल्याणकारी विचारधारा नूं खतरा है जिहड़ी उहनां दी खत्री ब्राह्मण छूत वैश की वंड नूं तोड़ के रख दिंदी है, जिहड़ी उहनां दे मनुखता नूं गुलाम बनाउण वाले सिस्टम के उपर सट मारदी है गुरु नानक साहब की विचारधारा, उस तों खतरा है। दूसरी गल साडे बच्चों ने, जिस तरह मैं पहला भी गल की सी कि बच्चे का पहला जीवन अपने परिवार चो शुरू हुंदा है, उस परिवार तो बाद एक जिम्मेवारी आ जाती है वो विद्यक अदारियां दी। इत्थे साडे धार्मिक विद्यक अदारे नहीं है, तो बच्चों आम अकैडमिक संस्थावां च जाना पैंदा है, पर अकैडमिक संस्थावां दे नाल नाल साडे उन्हां दे धार्मिक संस्थानां दा जिहड़ा भार चुकना सी जां जिम्मेवारी निभाउणी सी, उह साडे गुरद्वारिआं ने निभाउणी सी। पर अफसोस की गल है कि साडे गुरद्वारिआं दे विच जिन्हां वीरां दे कोल प्रचार दा हक या कह सकते हैं कि प्रचार दा साधन है, जां जिहड़े वीर प्रचार करदे ने, उह साडे बच्चिआं दे मन दे शंकावां दी पूर्ति नहीं करदे। जदों धार्मिक तौर ते बच्चे दे शंके निवृत्त नहीं हुंदे तां उह धर्म दी मर्यादा तों दूर जांदा है। शायद साडे च इक बहुत वड्डी घाट रही है कि असीं धर्म नूं अपणे बच्चिआं ते ठोसदे रहे हैं। बच्चा जदों कोई सवाल करदा है तो असीं उस सवाल का जवाब नहीं दिंदे, उसनूं चुप कराउंदे हां। बच्चा हर गल के पिछे अच लॉजिक पालदा है, धर्म की गल के भी चाहता है कि कोई ना कोई मैनूं बुनियादी सिधांत दस्या जाए। जदों साडे कोल अपने कोल चिंतन नहीं हुंदा तां असीं बच्चे नूं चुप कराउंदे हां, बच्चा धर्म की विचारधारा तों दूर जांदा है। सो गल उत्थे आ जांदी है कि जदों साडे चों धार्मिक जीवन जाच मुकदी जा रही है तां बच्चे नूं असीं उस दे समाजिक जीवन नाल संबंधित सवालों के जवाब देण दे विच किनाराकशी करदे हां, बच्चा धर्म तो दूर जाता है। उस तो अगली गल मैं वीर जी की एक गल साझी कर लगा, हो सकता तुसी मेरे उस जवाब के नाल सहमत ना होवो कि जदों कौम के सिद्धांतों के उपर हमले होंदे ने तां जवाब देना भी कोई इन्ना औखा नहीं हुंदा, थोड़ी जी डेडिकेशन समर्पण
ਅਤੇ ਥੋੜ੍ਹਾ ਜਿਹਾ ਧਿਆਨ ਦੇਣ ਦੀ ਅਤੇ ਚਿੰਤਨ ਦੀ ਲੋੜ ਹੁੰਦੀ ਆ। ਮੈਂ 6 ਕਿਤਾਬਾਂ ਲਿਖੀਆਂ ਨੇ, 5 ਕੋਲ ਲੈ ਕੇ ਆਇਆ। ਇਹ ਨਾ ਸਮਝੋ ਕਿ ਮੈਂ ਕਿਤਾਬਾਂ ਵੇਚਣੀਆਂ ਨੇ, ਮੈਂ ਜਸਟ ਤੁਹਾਡੇ ਨਾਲ ਦੱਸਣੀਆਂ ਨੇ, ਮੈਂ ਇਵੇਂ ਦਾ ਵਪਾਰ ਨਹੀਂ ਕਰਦਾ। ਇਸ ਕਰਕੇ ਲੈ ਕੇ ਆਇਆ ਕਿ 1925 ਤੋਂ ਲੈ ਕੇ ਹੁਣ ਤੱਕ RSS ਨੇ ਜਿਹੜੇ ਹਮਲੇ ਕੀਤੇ ਨੇ ਉਹ 81 ਹਮਲੇ ਨੇ ਸਾਡੇ ਧਰਮ ਦੇ ਉੱਪਰ। ਮੈਂ ਉਹਨਾਂ ਦੇ ਜਵਾਬ ਇਸ 'ਚ ਦਿੱਤੇ ਨੇ ਔਰ ਇਸ ਨੂੰ ਇੱਕ ਵੱਖਰਾ ਵਿਸ਼ਾ ਬਣਾ ਦਿੱਤਾ। ਹੁਣ 1980 ਤੋਂ ਬਾਅਦ ਜਿਹੜੇ ਹਮਲੇ ਹੋਏ ਨੇ, ਜੋ ਕਿਤਾਬਾਂ 'ਚ ਹੋਰ ਹੋਏ ਨੇ, ਮੈਂ ਉਸਨੂੰ ਅਗਲੀ ਕਿਤਾਬ ਦਾ ਨਾਂ ਦੇ ਰਿਹਾ, ਝੂਠ ਨਾ ਬੋਲ ਪਾਂਡੇ, ਉਹ ਵੀ ਇਹਦੇ ਤੋਂ ਮੋਟੀ ਕਿਤਾਬ ਬਣ ਗਈ। ਇਸੇ ਤਰ੍ਹਾਂ ਜਿਹੜੀ ਸਿੱਖਾਂ ਦੀ ਬਲੈਕ ਕੈਟਸ ਦੇ ਵੱਲੋਂ ਫਿਜ਼ੀਕਲ ਕਿਲਿੰਗ ਹੋਈ, ਉਹਦੇ ਉੱਪਰ ਮੈਂ ਇੱਕ ਵੱਖਰੇ ਵਿਸ਼ੇ 'ਤੇ ਕੰਮ ਕੀਤਾ। ਸਾਹਿਬਜ਼ਾਦਿਆਂ ਦੇ ਬਾਰੇ ਜਿਹੜੀ ਤੁਹਾਡੇ ਨਾਲ ਗੱਲ ਕੀਤੀ ਸੀ, ਉਹਨਾਂ ਦੇ ਬਾਰੇ ਮੈਂ ਉਸਨੂੰ ਇੱਕ ਵੱਖਰੇ ਸਬਜੈਕਟ ਦੇ ਰੂਪ ਦੇ ਵਿੱਚ ਲਿਆ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇਹਧਾਰੀ ਗੁਰੂਆਂ ਦੇ ਵੱਲੋਂ ਸਿੱਖ ਇਤਿਹਾਸ ਨੂੰ ਜਾਂ ਸਾਡੀ ਮਰਿਆਦਾ ਨੂੰ ਖਤਮ ਕੀਤਾ ਜਾ ਰਿਹਾ, ਉਹਨਾਂ ਸਾਰੇ ਦੇਹਧਾਰੀ ਗੁਰੂਆਂ ਨੂੰ ਮੈਂ ਇੱਕ ਕਿਤਾਬ ਦੇ ਵਿੱਚ ਕੀਤਾ। ਅਤੇ ਜਿਹੜੇ ਸਾਡੇ ਪਰਿਵਾਰ ਦੇ ਵਿੱਚ ਅੱਜ ਬ੍ਰਾਹਮਣਵਾਦੀ ਕਰਮਕਾਂਡ ਜਨਮ ਲੈ ਰਹੇ, ਚਾਹੇ ਸ਼ਰਾਧ ਦੇ ਰੂਪ ਦੇ ਵਿੱਚ, ਚਾਹੇ ਰੱਖੜੀ ਦੇ ਰੂਪ ਦੇ ਵਿੱਚ, ਦੀਵਾਲੀ ਦੇ ਰੂਪ ਵਿੱਚ, ਉਹਨਾਂ ਨੂੰ ਮੈਂ ਇਸ ਕਿਤਾਬ 'ਚ ਲਿਆ ਕਿ ਜੇਕਰ ਅਸੀਂ ਆਪਣੇ ਉੱਪਰ ਹੋ ਰਹੇ ਹਮਲਿਆਂ ਦੀ ਕਲਾਸੀਫਿਕੇਸ਼ਨ ਕਰ ਲੈਂਦੇ, ਉਹਨਾਂ ਦੀ ਵੰਡ ਕਰ ਲੈਂਦੇ ਹਾਂ ਕਿ ਹਮਲੇ ਕਿੱਥੋਂ ਕਿੱਥੋਂ ਹੋ ਰਹੇ ਨੇ, ਅਤੇ ਉਸ ਮਹਾਜ ਦੇ ਉੱਪਰ ਜਵਾਬ ਦੇਣ ਦੇ ਵਾਸਤੇ ਅਸੀਂ ਮਿਆਰੀ ਲਿਖਤਾਂ ਲਿਖ ਸਕਦੇ ਹਾਂ ਔਰ ਆਪਣੇ ਇਤਿਹਾਸ ਨੂੰ, ਆਪਣੀ ਕੌਮੀਅਤ ਨੂੰ ਅਸੀਂ ਉਸ ਮਿਲਗੋਬੇ ਤੋਂ ਬਚਾ ਸਕਦੇ ਹਾਂ। ਅਤੇ ਇਹਦੇ ਵਾਸਤੇ ਇੰਡੀਵਿਜੁਅਲ ਐਫਰਟਸ ਵੀ ਬੜੀਆਂ ਕਾਮਯਾਬ ਹੁੰਦੀਆਂ ਨੇ ਕਿ ਸਾਨੂੰ ਧਰਮ ਦੀ, ਜਿਸ ਤਰ੍ਹਾਂ ਇਕਬਾਲ ਨੇ ਇੱਕ ਗੱਲ ਕਹੀ ਹੈ ਕਿ ਉਹ ਕਾਬੀ ਰੂਹ ਜਾਬੇਦਾਰ ਹੋਤੀ ਹੈ ਨੌਜਵਾਨੀ ਮੇਂ, ਨਜ਼ਰ ਆਤੀ ਹੈ ਉਹਨੂੰ ਕੋ ਆਪਣੀ ਮੰਜ਼ਿਲ ਆਸਮਾਨੋ ਪਰ, ਨਹੀਂ ਤੇਰਾ ਠਿਕਾਨਾ ਕਸਰੇ ਸੁਲਤਾਨੀ ਕੇ ਗੁੰਬਦ ਪਰ, ਤੂੰ ਸ਼ਾਹੀ ਹੈ ਬਸੇਰਾ ਕਰ ਪਹਾੜੋ ਕੀ ਚਟਾਨੋ ਪਰ। ਜੇ ਅਸੀਂ ਸੋਚ ਲਈਏ ਕਿ ਅਸੀਂ ਕਰਨਾ ਹੈ, ਤਾਂ ਮੇਰੇ ਖਿਆਲ ਦੇ ਨਾਲ ਜਿਹੜੀ ਗੁਰੂ ਪਾਤਸ਼ਾਹ ਨੇ ਸਾਨੂੰ ਇੱਕ ਦ੍ਰਿੜਤਾ ਦਾ, ਇੱਕ ਹਾਈ ਸਪਿਰਿਟ ਦੀ ਜਿਹੜੀ ਗੱਲ ਕੀਤੀ ਹੈ ਨਾ ਕਿ ਸਿੱਖ 1.25 ਲੱਖ ਦੇ ਬਰਾਬਰ ਹੈ, ਅਤੇ ਮੇਰੇ ਖਿਆਲ ਦੇ ਨਾਲ ਸਾਡੇ ਵਾਸਤੇ ਇਸ ਕਾਜ਼ ਨੂੰ ਕਰਨਾ ਕੋਈ ਔਖਾ ਨਹੀਂ। ਕੋਈ ਹੋਰ ਸਵਾਲ ਜਾਂ ਕੋਈ ਹੋਰ ਗੱਲ ਤੁਹਾਡੀ ਸੰਗਤ ਦੇ ਵਿੱਚੋਂ? ਫਸਟ ਰੋ ਦੇ ਵਿੱਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਿੱਖ ਚੈਨਲ ਦਾ ਧੰਨਵਾਦ, ਡਾਕਟਰ ਸਾਹਿਬ ਆਪ ਜੀ ਦਾ ਬਹੁਤ ਧੰਨਵਾਦ, ਜੋ ਆਪ ਜੀ ਨੇ ਇੰਨਾ ਮਹਾਨ ਹਾਰਡ ਕੰਮ ਕੀਤਾ ਔਰ ਕਰ ਵੀ ਰਹੇ ਹੋ। ਮੇਰੀ ਸਵਾਲ ਇੱਕ ਥੋੜ੍ਹਾ ਜਿਹਾ ਵੱਖਰਾ, ਜਿੱਦਾਂ ਤੁਸੀਂ ਕਿਹਾ ਇਸ ਗੱਲ ਤੋਂ, ਇਹ ਤਾਂ ਕਾਫੀ ਦਿਨਾਂ ਦਾ ਹੀ, ਵੀ ਜਿਹੜਾ ਆਪਣੇ ਨਾਲ ਤੁਸੀਂ ਇਤਿਹਾਸ ਦੀ ਗੱਲ ਕੀਤੀ, ਵੀ ਇਤਿਹਾਸ ਸਾਡਾ ਵਿਗਾੜਿਆ ਜਾ ਰਿਹਾ, ਪਰ ਵਿਗਾੜਿਆ ਹੀ ਨਹੀਂ ਜਾ ਰਿਹਾ, ਖਤਮ ਵੀ ਕੀਤਾ ਜਾ ਰਿਹਾ। 27 ਸਾਲ ਗੁਰਦੁਆਰਾ ਗਿਆਨ ਗੋਦੜੀ ਸਾਹਿਬ, ਜਿੱਥੇ ਗੁਰੂ ਨਾਨਕ ਸਾਹਿਬ ਦੇ ਚਰਨ ਪਏ ਹੋਣ, ਬਿਲਕੁਲ, ਅਤੇ ਸਾਡਾ ਸਾਰੀ ਜਗ੍ਹਾ ਅਸੀਂ ਸੰਸਾਰ ਵਿੱਚ ਗੁਰਦੁਆਰੇ ਬਣਾਉਂਦੇ ਹਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਨਾਮ 'ਤੇ, ਅਤੇ 27 ਸਾਲ ਸਾਨੂੰ ਗੁਰਦੁਆਰੇ ਦਾ ਪ੍ਰਬੰਧ ਸਾਡਿਆਂ ਦਾ ਉਹ ਪਤਾ ਹੀ ਨਹੀਂ ਲੱਗ ਸਕਿਆ ਕਿ ਸਾਡਾ ਗੁਰਦੁਆਰਾ ਢਾਹ ਦਿੱਤਾ ਗਿਆ, ਅਤੇ ਸਾਡੇ ਕੋਲੋਂ ਹੁਣ ਉਹਦਾ ਸਾਨੂੰ ਪਤਾ ਲੱਗ ਰਿਹਾ। ਅਤੇ ਜਿਹੜਾ ਤੁਸੀਂ ਵਿਚਾਰ ਕੀਤੀ, ਮੈਂ ਉਸ ਨਾਲ ਪੂਰਾ ਸਹਿਮਤ ਹਾਂ, ਬਈ ਗੁਰਦੁਆਰੇ ਅਸੀਂ ਉਸ ਹਿਸਾਬ ਨਾਲ ਬਣਾਈਏ ਜਿੰਨੇ ਸਾਨੂੰ ਰਿਸੋਰਸ ਦੀ ਲੋੜ ਆ, ਜਾਂ ਸਾਡੇ ਬੱਚਿਆਂ ਨੂੰ ਜਿੰਨੀ ਪੜ੍ਹਾਈ ਦੀ ਜਾਂ ਲੈਕਚਰਾਂ ਦੀ ਲੋੜ ਆ, ਸਾਡੇ ਕੋਲ ਉਸ ਤਰ੍ਹਾਂ ਦੇ ਰਿਸੋਰਸ ਹੋਣੇ ਚਾਹੀਦੇ ਆ, ਉੱਧਰ ਜ਼ਿਆਦਾ ਖਰਚ ਕਰੀਏ ਜਾਂ ਉੱਧਰ ਆਪਾਂ ਸਾਰੇ ਰਿਸੋਰਸ ਨੂੰ ਆਪਣਾ ਧਿਆਨ ਉੱਧਰ ਲਾਈਏ। ਅਤੇ ਜਿਹੜਾ ਸਾਡਾ ਪੁਰਾਣਾ ਤਰੀਕਾ ਠੀਕ ਹੈ, ਉਹ ਆਪਾਂ ਕੀਰਤਨ ਕਰਦੇ ਹਾਂ, ਪਾਠ ਕਰਦੇ ਹਾਂ, ਦੀਵਾਨ ਹਾਲ ਵਿੱਚ ਸਜਾਉਂਦੇ ਹਾਂ, ਪਰੰਤੂ ਉਹਦੇ ਨਾਲ ਨਾਲ ਸਾਡਾ ਅੱਜ ਇਹ ਵੀ ਇੱਕ ਕਿਸਮ ਦਾ ਟਰਾਇਲ ਹੀ ਸੀ ਕਿ ਇੱਥੇ ਅਸੀਂ ਕੋਈ ਇਸ ਤਰ੍ਹਾਂ ਦੇਖੀਏ ਕਿ ਸਾਡੇ ਇੱਥੇ ਨੌਜਵਾਨ ਕਾਫੀ ਹੈ, ਕਾਫੀ ਸਮੇਂ ਤੋਂ ਸੇਵਾ ਵੀ ਕਰਦੇ, ਗੁਰੂ ਘਰ ਆਉਂਦੇ ਜਾਂਦੇ ਆ, ਪਰੰਤੂ ਉਹਨਾਂ ਨੂੰ ਇਤਿਹਾਸ ਤੋਂ ਜਾਂ ਜਿਹੜੇ ਸਾਡੇ ਪੂਰੇ ਮਸਲੇ ਆ ਉਹਨਾਂ ਬਾਰੇ ਨਹੀਂ ਪਤਾ ਲੱਗਦਾ ਸੀ। ਸੋ ਇਹਦੇ ਲਈ ਮੈਂ ਬੇਨਤੀ ਕਰਨੀ ਚਾਹੁੰਦਾ ਆਪ ਜੀ ਨੂੰ, ਜਾਂ ਸਾਰੀ ਆਪਾਂ ਸਾਰੇ ਇਸ ਵੇਲੇ ਬਹੁਤ ਦੂਰ ਤੱਕ ਸਾਰੇ ਸੁਣਦੇ ਹਾਂ, ਬਈ ਜੋ ਗੁਰਦੁਆਰਾ ਗਿਆਨ ਗੁਰਜੀ ਸਾਹਿਬ ਸਾਡੇ ਸਾਹਮਣੇ, ਮਤਲਬ 27 ਸਾਲ ਬਾਅਦ ਸਾਨੂੰ ਪਤਾ ਲੱਗਿਆ ਗੁਰੂ ਨਾਨਕ ਸਾਹਿਬ ਦੇ ਚਰਨ ਪਏ ਆ, ਉੱਥੋਂ ਮਹਾਰਾਜ ਨੇ ਗਿਆਨ ਵੀ ਦਿੱਤਾ ਹਿੰਦੂਆਂ ਨੂੰ, ਅਤੇ ਉਹ ਸਾਡੇ ਕੋਲੋਂ ਜੇ ਹੁਣ ਅਸੀਂ ਪਹਿਲਾਂ ਸਾਡੀ ਮਤਲਬ ਇਹ ਪ੍ਰਾਪਤੀ ਹੋਣੀ ਚਾਹੀਦੀ ਹੈ, ਵੀ ਉਹ ਜਿਹੜਾ ਵੀ ਉਹਦੇ ਲਈ ਕੋਈ ਤਰੀਕਾ, ਠੀਕ ਤਰੀਕਾ ਹੋਵੇ ਜਿਹਦੇ ਨਾਲ ਆਪਾਂ ਕੋਈ ਸਾਰੀ ਕੌਮ ਇਕੱਠੀ ਹੋ ਕੇ ਉਹਨੂੰ ਵਿਚਾਰ ਨਾਲ ਆਪਾਂ ਉਹਨੂੰ ਇੰਨਾ ਦੱਸ ਸਕੀਏ ਵੀ ਤੁਸੀਂ ਅੱਗੇ ਤਾਂ ਕਿਤਾਬਾਂ 'ਚ ਸਾਡੇ ਨਾਲ ਕਰਦੇ ਹਾਂ, ਅਤੇ ਹੁਣ ਤੁਸੀਂ ਸਾਡੇ ਨਾਲ ਸਾਹਮਣੇ ਸਾਰਾ ਪ੍ਰਤਾਖੀ ਕਰਤਾ, ਢਾਹ ਹੀ ਦਿੱਤਾ, ਉੱਥੇ ਦੁਕਾਨਾਂ ਬਣਾ ਦਿੱਤੀਆਂ, ਹੋਰ ਇੰਨਾ ਕੁਛ ਹੋ ਰਿਹਾ। ਸੋ ਇਹਦੇ ਵਾਸਤੇ ਸਾਡੇ ਵਿੱਚ ਪੂਰੀ ਅੱਜ ਹਜੇ ਅਵੇਅਰਨੈਸ ਹੈ ਨਹੀਂ, ਮੈਂ ਸੋਚਦਾ ਸੱਚੀ ਸੁੱਤੇ ਪਏ ਅਸੀਂ। ਕੋਈ ਸ਼ੱਕ ਨਹੀਂ ਕਿ ਜਦੋਂ ਕੌਮੀਅਤਾਂ ਦਾ ਸਰੀਰਕ ਤੌਰ 'ਤੇ ਖਾਤਮਾ ਹੁੰਦਾ ਹੈ ਤਾਂ ਉਹਨਾਂ ਦੇ ਧਾਰਮਿਕ ਜਿਹੜੇ ਅਸਥਾਨ ਨੇ ਉਹ ਖਤਮ ਕੀਤੇ ਜਾਂਦੇ ਨੇ, ਉਹੀ ਅਸਥਾਨ ਜਾਂ ਉਹੀ ਲਿਟਰੇਚਰ ਖਤਮ ਹੋ ਰਿਹਾ ਹੈ ਜਿਹੜਾ ਉਹਨਾਂ ਦੀ ਵਿਪਰਵਾਦੀ ਵਿਚਾਰਧਾਰਾ ਨੂੰ ਵੰਗਾਰਦਾ। ਗੁਰਦੁਆਰਾ ਗਿਆਨ ਗੋਦੜੀ ਸਾਹਿਬ ਵਿੱਚ ਗੁਰੂ ਪਾਤਸ਼ਾਹ ਨੇ ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ ਕਿ ਪਿੱਤਰਾਂ ਦੇ ਸ਼ਰਾਧਾਂ ਦੇ ਸੰਬੰਧ ਲਈ ਕੀਤਾ ਜਾ ਰਿਹਾ ਤਰਪਣ ਜਾਂ ਦਿੱਤਾ ਜਾ ਰਿਹਾ ਪਾਣੀ, ਉੱਥੇ ਗੁਰੂ ਪਾਤਸ਼ਾਹ ਨੇ ਉਸ ਗੱਲ ਦੀ ਵਿਰੋਧਤਾ ਕੀਤੀ ਸੀ।
ਅਤੇ ਖਿਆਲ ਇਹ ਕਰਿਓ ਕਿ ਜਦੋਂ ਹਿੰਦੂ ਤੱਕ ਦੇ ਬ੍ਰਾਹਮਣਵਾਦ ਦੇ ਜਾਂ ਵਿਪਰਵਾਦ ਦੇ ਕੇਂਦਰ ਦੇ ਵਿੱਚ ਉਹ ਆਵਾਜ਼ ਉੱਠੀ ਹੋਵੇ ਉਸ ਮਰਕਜ਼ ਦੇ ਵਿੱਚੋਂ ਜਿੱਥੇ ਗੁਰੂ ਪਾਤਸ਼ਾਹ ਨੇ ਉਸ ਸਿਸਟਮ ਨੂੰ ਤੋੜ ਦਿੱਤਾ ਹੋਵੇ ਜਾਂ ਭੰਨ ਦਿੱਤਾ ਹੋਵੇ, ਤਾਂ ਸੁਭਾਵਿਕ ਹੈ ਕਿ ਉਹ ਇਹਨਾਂ ਚੀਜ਼ਾਂ 'ਤੇ ਹਮਲਾ ਕਰਨਗੀਆਂ, ਇਹਨਾਂ ਚੀਜ਼ਾਂ ਦੀ ਆਵਾਜ਼ ਨੂੰ ਖਤਮ ਕਰਨਗੀਆਂ। ਪਰ ਅਸੀਂ ਜਦੋਂ ਕਹਿੰਦੇ ਜਨ ਨਾਨਕ ਬਿਨ ਆਪਾ ਚੀਨੇ ਮਿੱਟੇ ਨਾ ਭਰਮ ਕੀ ਕਾਈ, ਅਸੀਂ ਆਪਾਂ ਚਿੰਤਨ ਕਰੀਏ ਕਿ ਜਿਹੜੇ ਸਾਰੇ ਗੁਰਦੁਆਰੇ ਅੱਜ ਤੱਕ ਕੀ ਸਾਡੇ ਗਿਆਨ ਗੋਦੜੀ ਨਹੀਂ ਸੀ ਬਣ ਚਾਹੀਦੇ? ਜੇਕਰ ਸਾਡੇ ਸਾਰੇ ਗੁਰਧਾਮ ਗਿਆਨ ਗੋਦੜੀ ਬਣ ਜਾਂਦੇ ਅਤੇ ਅਸੀਂ ਧਰਮ ਦੀ ਵਿਚਾਰਧਾਰਾ ਦਾ ਪ੍ਰਕਾਸ਼ ਕਰਦੇ ਅਤੇ ਇਹਨਾਂ ਕਰਮਕਾਂਡਾਂ ਦਾ ਵਿਨਾਸ਼ ਕਰਦੇ, ਤਾਂ ਮੇਰੇ ਖਿਆਲ ਦੇ ਨਾਲ ਕਈ ਗੁਰਦੁਆਰਾ ਗਿਆਨ ਗੋਦੜੀ ਜਿਹੜੇ ਸੀਗੇ ਉਹ ਹੋਣ ਦੇ ਵਿੱਚ ਆ ਜਾਂਦੇ। ਮਤਲਬ ਮੇਰਾ ਕਹਿਣ ਤੋਂ ਭਾਵ ਹੈ ਕਿ ਸਾਡੇ ਜਿਉਂ ਜਿਉਂ ਗੁਰਧਾਮਾਂ ਦੇ ਵਿੱਚੋਂ ਧਰਮ ਦੀ ਨਿਆਰੇਪਣ ਦੀ ਵਿਚਾਰਧਾਰਾ ਖਤਮ ਹੁੰਦੀ ਜਾ ਰਹੀ ਹੈ, ਉਹਨਾਂ ਲੋਕਾਂ ਨੂੰ ਸਾਡੀਆਂ ਸੰਸਥਾਵਾਂ 'ਤੇ ਕਾਬਜ਼ ਹੋਣਾ ਸੌਖਾ ਲੱਗ ਰਿਹਾ। ਸੋ ਇਹ ਬੜੀ ਚੰਗੀ ਗੱਲ ਹੈ, ਕੌਮ ਉਪਰਾਲਾ ਕਰੇ ਅਤੇ ਉਹ ਜਿਹੜੇ ਗੁਰਧਾਮ ਜਿਹੜੇ ਅੱਜ ਸਾਡੀ ਵਿਲੱਖਣ ਵਿਚਾਰਧਾਰਾ ਦੇ ਪ੍ਰਤੀਕ ਸੀ ਉਹ ਸਾਡੇ ਤੋਂ ਖੋਹੇ ਗਏ ਜਾਂ ਉਹਨਾਂ ਨੂੰ ਖਤਮ ਕੀਤਾ ਜਾ ਰਿਹਾ। ਇੱਕ ਦੋ ਨਹੀਂ, ਬਹੁਤ ਖਤਮ ਹੋ ਰਹੇ ਨੇ, ਔਰ ਉਹਨਾਂ ਦੇ ਜਿਹੜੇ ਪ੍ਰਤੀਕਰਮ ਰੂਪ ਦੇ ਵਿੱਚ ਜੋ ਕਿਹੜੀ ਜਿਹੜੀ ਐਸਟੈਬਲਿਸ਼ਮੈਂਟ ਹੋ ਰਹੀ ਹੈ ਪਿੰਡਾਂ ਦੇ ਵਿੱਚ, ਅੱਜ ਪੰਜਾਬ ਦੇ ਵਿੱਚ 12,000 12,500 ਦੇ ਕਰੀਬ ਪਿੰਡ ਹੈ ਅਤੇ ਮੇਰੇ ਖਿਆਲ ਦੇ ਨਾਲ 52,000 ਤੋਂ ਉੱਪਰ ਕਬਰਾਂ ਨੇ ਜਿਹੜੀਆਂ ਪਿੰਡਾਂ 'ਚ ਪੂਜੀਆਂ ਜਾ ਰਹੀਆਂ ਨੇ। ਹਰ ਪਿੰਡ ਦੇ ਵਿੱਚ 3-3, 4-4 ਕਬਰਾਂ ਦੀ ਪੂਜਾ ਹੋ ਰਹੀ ਹੈ, ਮਕਬਰੇ ਬਣ ਰਹੇ ਨੇ ਉੱਥੇ, ਕਈ ਤਰ੍ਹਾਂ ਦੀ ਇਸ ਗੱਲਾਂ ਇਵੇਂ ਦੀਆਂ ਗੱਲਾਂ ਦਾ ਪ੍ਰਚਾਰ ਹੋ ਰਿਹਾ ਜਿਹੜੀਆਂ ਸਾਨੂੰ ਗੁਰਮਤਿ ਵਿਚਾਰਧਾਰਾ ਤੋਂ ਦੂਰ ਲੈ ਕੇ ਜਾਂਦੀਆਂ ਨੇ। ਸੋ ਗੱਲ ਤਾਂ ਇਹ ਸੀ ਕਿ ਸਿੱਖਾਂ ਨੇ ਹਰ ਸੰਸਥਾਨ ਨੂੰ ਗਿਆਨ ਦੀ ਗੋਦੜੀ ਬਣਾਉਣਾ ਸੀ ਅਤੇ ਅੱਜ ਉਸ ਸਿੱਖ ਦੇ ਘਰ ਦੇ ਵਿੱਚ ਗਿਆਨ ਦਾ ਹਨੇਰਾ, ਇਹ ਤਾਂ ਹੀ ਦੂਰ ਹੋਵੇਗਾ। ਗੱਲ ਫਿਰ ਉੱਥੇ ਆ ਜਾਂਦੀ ਹੈ ਕਿ ਜਨ ਨਾਨਕ ਬਿਨ ਆਪਾ ਚੀਨੇ, ਆਪੇ ਦੀ ਖੋਜ ਕਰੀਏ, ਕਿਸੇ ਨੇ ਕੁਛ ਨਹੀਂ ਕਰਨਾ, ਸਾਨੂੰ ਆਪ ਹੀ ਕਰਨਾ ਪੈਣਾ। ਜੇ ਅਸੀਂ ਕਿਸੇ ਮੌਜੂਜ਼ੇ ਦੇ ਇੰਤਜ਼ਾਰ ਦੇ ਵਿੱਚ ਹਾਂ ਵੀ ਕੋਈ ਕਮੇਟੀ ਬਣੇਗੀ, ਕੋਈ ਚੰਗੀ ਕਮੇਟੀ ਆਵੇਗੀ, ਕੱਲ੍ਹ ਨੂੰ ਕੋਈ ਸੰਸਥਾ ਬਣੇਗੀ, ਅਸੀਂ ਨਵੀਂ ਸੰਸਥਾ ਚੁਣਾਂਗੇ, ਉਹ ਇਤਿਹਾਸ ਨੂੰ ਲਿਖੇਗੀ, ਇਸ ਤਰ੍ਹਾਂ ਕਦੀ ਵੀ ਨਹੀਂ ਹੋ ਸਕਦਾ, ਤੁਰਨਾ ਪੈਂਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ